नहीं जाने का। मैं तो जाऊँ। हाँ, इतने जाना और पाकिस्तान छोड़ के वो तो जाना। सत श्रीकाल सर। सर मैंने तुहाडी आवाज नहीं आ रही बिल्कुल भी। सर आवाज नहीं आ रही। सर सत आवाज ऑडिबल नहीं है। मैडम मैं बोलिया नहीं जी अजय कुछ। सारे नु सत श्रीकाल जी। स्क्रीन देख के लगया भी शायद तुसी शुरू करता। हाँ जी
ओके जी, मीटिंग शुरू करते हैं जी वन बाय वन। कुछ अठवीं चंद्रनगर हैगा जी, अपना माइक ऑन करो वन बाय वन, जिन्हों का नाम ले जाना अपना माइक ऑन करो। हाँ जी सर, हाँ जी, हाँ जी सर। सर तुसी डाटा फीड किया है जुलाई का, डिटेल फिल कर ली सर, नंबर ऑफ बेनिफिशियरी तुसी ट्रांसफर नहीं किया इहदा कुकिंग कॉस्ट? सर बैंक च दित्ती हुई है जी लिस्ट, जिवें क्लियर हुंदी है जी ओह इत्थे मैं भर दांगा जी। ठीक है सर, फिलहाल ले इत्थे तुसी जीरो फिल करना सीगा सर, तुसी जीरो फिल नहीं किया। जिन्हां दे ट्रांसफर नहीं होए ये इनकम्प्लीट डाटा हो गया, जदों तुसी जीरो कर दोगे मैनूं ये हो जाऊगा भी डाटा तुहाडा पेंडिंग है, पेंडिंग नहीं हैगा, कंप्लीट हो गया काम होया, जदों तुहाडा ट्रांसफर हो जांदा तुसी इहनूं दुबारा एडिट करना हैगा। फिलहाल ले तुसी इहनूं ठीक है सर, फीड करना सीगा। सारिआं लई सांझा कमेंट हैगा भी जिन्हां ने डाटा फीड किया अयाली खुरद ने भी जदां ये जीरो नहीं फीड किया ये फीड करो। उस तों बाद दूजे नंबर ते आलोवाल हैगा जी प्रेजेंट, आलोवाल वाले सर हैगे जी, हेलो। हाँ जी सर, हाँ जी, हाँ जी जगजीत सिंह जी, हाँ जी सर। सर आप जी ने सिर्फ जुलाई जून तक का डाटा फिल किया, आगे क्यों नहीं फिल किया सर? सर बच्चों के अकाउंट ही नौ बच्चों के सी, हुण असीं 19 बच्चों के खुलवाए आ, हुण भी असीं बैंक च ही आ, डाटा फीड करता है, ट्रांसफर उन्होंने भी पेंडिंग है, तुहानू एनरोलमेंट पता है, बेनिफिशियरी भी तुहानू पता है, तो तुसी उन्हां डाटा दा फीड करो। ठीक है सर, ये अज हर हालत होना चाहिए है। हाँ जी सर, अगस्त तक ताड़ी शीटा आ गईयां, आज शायद सितंबर भी आपां फीड कर दईए, ते जिदा जिदा डाटा हो जांदा उहनूं ओह तुसीं फीड करना हैगा। उस तों बाद एक होर सर, सारे कोल दो बच्चे ऐसे आ जिन्हां दा ना कोई अकाउंट आ, कुछ भी नहीं हैगा, ना आंढी गुआंढी दा अकाउंट आ, ओहदा की करना? सर उहनूं पेंडिंग रखो जी, जदों तक उहनां नूं तुहानूं टाइम पीरियड दित्ता गया उहनां नूं अकाउंट खुलाउण लई कहा जावे, क्योंकि अप्रोक्सीमेटली 4 to 5 महीने हो गए आ, इन्ने टाइम च अकाउंट खुल जाणा चाहीदा सीगा सर उहनां दा। उहनां नूं मोटीवेट करो कि अकाउंट खोलो, सरकार दे पैसे आणे हैगे। प्रवासी मजदूर आ, उह कहिंदे साडा अकाउंट नहीं खुलदा जी, साडे कोई उह बैंक वाले मंगदे पक्का रेजिडेंस, साडे कोल कुछ भी नहीं हैगा, ना आधार ना रेजिडेंस कुछ भी नहीं हैगा, उह कहिंदे। सर उहनां नूं अप्लाई करवाओ, आधार कार्ड अप्लाई करो, 5 महीने दे प्रोसैस च आपां की जवाब देवांगे भी उहनां तों आधार भी नहीं अप्लाई होया, बैंक भी नहीं होया, हुणे ही शुरू करवा लो, एक दो केस होणगे इह तों वधदा नहीं होणगे, बाकियां दा क्लीयर करो। अपना मेन इशू हैगा भी तुसीं डाटा नहीं फीड कीता सर अज दा, जिहड़े इह इशूज हैगे आ इहदा रिटर्न च आपां लै लांगे तुहाडे तों बाद च, जिहड़े जिहड़े रहि गए कुछ 1-2% होणगे, जिद्दां मैनूं एवरेज पता लग रही है सारिआं स्कूलां दी, उह च 1-2% हैगे, कईआं इहदा बिल्कुल भी नहीं हैगा इशू, अप्रोक्सीमेटली सारिआं दा हो रिहा हैगा ट्रांसफर जिहड़े जिहड़े फंड हैगे आ। अयाली खुरद अपना प्लीज़ आ डाटा जिहड़ा बेनीफिशरी नहीं ट्रांसफर होए इह फीड करो जी। अगला बग्गा कलां है जी, बग्गा कलां बोलो जी। हेलो, हाँ जी सर, हाँ जी सर, यही प्रॉब्लम सीगी भी जिहड़े हले ट्रांसफर होया नहीं दित्ती हुई है लिस्ट। चलो सर मैं फिर दस रहे हैं, अगली बार ले भी ठीक है सर, पता लग गया। डाक देखो लास्ट मीटिंग, हाँ जी, हाँ जी, हाँ जी सर, जदों सर मैं लास्ट मीटिंग लई, हाँ जी लास्ट मीटिंग लई सी, ओहदे विच मैं आप जी नूं कहा सीगा भी डाटा फीड करना हैगा, जदि ट्रांसफर होंगे है तो वैल एंड गुड, नहीं तो जीरो फीड करो, क्योंकि तुहाडा हजे काम कंप्लीट नहीं होया, तुसी जदि एनरोलमेंट नहीं भरोंगे, बेनीफिशरी नहीं भरोंगे, तो प्रॉब्लम आएगी। तुसी ये शीट देख सकते हो, ये मेरे को अप्रोक्सीमेटली 61 स्कूल है, सिर्फ प्राइमरी की गल कर रहे हैं हजे मैं, और गिन लो भी 15-17 जने ने डाटा फीड किया, बाकी किसी ने फीड नहीं किया। डाटा तो घट तो घट फीड करो, अज मीटिंग तो बाद विद इन 1 hour डाटा सारे का कंप्लीट हो, मैक्सीम 5 मिनट लगते हैं डाटा फीड करने, जीरो फीड करना है, एनरोलमेंट से बेनीफिशरी फीड करने है। बहादुर के नहीं है मैं लगता। हेलो, हाँ जी मैम, है बहादुर के तो बोल रहे हैं मैम। हाँ जी सर, मैं बोल रही हूँ मैडम, दवाई की तरह मीटिंग कर रहे हैं, प्रॉब्लम थी थोड़ी। ठीक है मैडम, मैंने ये डाटा फीड चाहिए आज हर हालत मीटिंग खत्म होने दे, 1 घंटे जो डाटा कंप्लीट हो गया जी, तो अगली बार ले भी मीटिंग खत्म होने के बाद कर लेना।
हाँ जी ये हर हालत च सारिया का कंप्लीट होया होवे जिन्हों का भी नहीं है एक घंटे के अंदर अंदर ठीक है जी मैं कॉल ना करनी पवे किसी नूं भी डाटा कंप्लीट नहीं है बाड़ेवाल डोगरा पटिया वेट भोलेवाल कदीम सेम इशू डाटा नहीं फीड किया है डाटा फीड करो अगले बौंकर डोगरा चाहड़ छौनी महला चूड़पुर गोविंद नगर गोविंदवाल जैनपुर जसिया जवाहर नगर गर्ल्स कासाबाद खैराबेट कुंदनपुरी आली कुत्तेवाल राइया लाडोवाल लादियां कलां मलकपुर बेट मंज फगुवाल मॉडल ग्राम नवा रजापुर नूरपुर बेट प्रताप सिंह वाला पोस्टल कलोनी रजोवाल तलवाड़ा तरफ काराबारा सिमिट्री रोड और पीएयू हिंदू पुत्री खालसा नेशनल आरएस मॉडल राष्ट्रीय बाल विद्या ते सरगोदा खालसा को एजुकेशन इन्होंने डाटा इन्ने स्कूलों ने हजे फीड नहीं किया मैनू नाम लैन की लोड़ नहीं सी तुहानू एक काम किता होना चाहिए जी ताडा सारिआं दा सिर्फ मीटिंग दे विच एक ताडा भी टाइम वेस्ट हो रहा मेरा भी हो रहा है इस वेले सिर्फ इसलिए भी मैं तुहानू कह रहा भी जो तुहानू लास्ट मीटिंग लई तुसीं डाटा क्यों नहीं फीड किया इन्ने दिनों बाद जस्ट देख लो भी लास्ट मीटिंग तुहाडी मैं जो लई है और अज दे विच किन्ना दिन है गया तुसीं उहनू आराम नाल डाटा फीड कर सकदे सीगे जुलाई अगस्त का फीड करने की कोशिश की पर व्यू ही हुंदा सी ओदे च जदों मैं कुछ फील करना चाहती सी फील नहीं हुंदा सी मैडम दस रहे जी ये भी पॉइंट ते आ रहे हैं पहला केस लॉग इन करन तो बाद व्यू ओनली आ रहा है ते उहदा रीजन है जिहड़ी आई डी तुसी मैनू प्रोवाइड कीती सीगी ओहो आई डी दे थ्रू ही तुसी लॉग इन नहीं किया ये पहला केस है दूजा केस जदों तुसी एक एग्जाम्पल दे रहे हैगा चैक कर लियो हुणी तुहानूं स्क्रीन ते डिस्पले हो जाएगा पहला केस की हैगा तुहाडे सामने स्क्रीन आ रही है एदे उपर लिखे आ रहा है व्यू ओनली ठीक है जी जदों व्यू ओनली लिखा आ रहा है एदा मतलब हैगा है कि तुसी इनू लॉग इन प्रोपर आई डी दे नाल नहीं किया जिहड़ी मैनू आई डी तुसी प्रोवाइड की सी भी साडी आह ईमेल आई डी स्कूल की हैगी है एदे थ्रू ओदे थ्रू तुसी लॉग इन नहीं किया कोई परसनल आई डी अदर दैन दैट तुसी ओदे नाल लॉग इन किया उदों ही व्यू ओनली आएगा पहली गल सैकेंड केस एदे विच ही करना की है साइन इन करना साइड ते ऑप्शन होएगा या जिथे भी तुहानू मोबाइल ते दिसे या कंप्यूटर की स्क्रीन ते दिसे उते साइन इन ते क्लिक करके वह आई डी ना तुसी आई डी पासवर्ड ला के खोल लेना हैगा वह लिंक तुहाडे कोल अज भी प्रोवाइडेड हैगा वह लिंक ते क्लिक करो तुहानू पता लग जाएगा भी किहड़ी आई डी दे थ्रू तुसी मैनू किहड़ी आई डी दित्ती हैगी है वह लिंक हमेशा परमानेंटली वह अवेलेबल रहेगा कभी वह डिलीट नहीं होएगा ਤੁਸੀਂ ਉਹਨੂੰ ਉੱਥੋਂ ਖੋਲ ਕੇ ਲਿੰਕ ਆਪਣਾ ਚੈੱਕ ਕਰ ਸਕਦੇ ਹੋ ਵੀ ਮੈਂ ਕਿਹੜੀ ਈਮੇਲ ਆਈਡੀ ਦਿੱਤੀ ਹੋਈ ਹੈ ਇਹ ਪਹਿਲਾ ਪੁਆਇੰਟ ਹੈ ਜਿਨ੍ਹਾਂ ਦਾ ਵਿਊ ਓਨਲੀ ਆਉਂਦਾ ਸੈਕਿੰਡ ਕੇਸ ਸਕੂਲਾਂ ਨੇ ਕੀ ਕੀਤਾ ਹੈਗਾ ਜਦੋਂ ਇਹ ਡਾਟਾ ਹੁਣ ਅਸੀਂ ਫੀਡ ਕਰਨਾ ਸੀਗਾ ਮੈਂ ਇੱਕ ਐਗਜ਼ਾਮ ਇਹਦੇ ਵਿੱਚ ਲੌਗਇਨ ਕਰਦਾ इतने तुम देख रहे हो पहले केस का इशू ही लिया है जो कह रहे थे भी साढ़े तो डाटा एडिट नहीं हो रहा मैं लॉग इन भी कर लिया हूँ मैं लॉग इन भी कर लिया उपर शेयर का ऑप्शन आ गया लॉग इन करन तो बाद पर मैं इतने डाटा नहीं फीड कर सकता तो मैं क्लिक कर रहा पर मेरे तो डाटा नहीं फीड हो रहा रीजन अगेन व्यू ओनली आ रहा है मतलब कि मैं आई डी गलत भरी हुई है आई डी के नाल इस आई डी के नाल इन्हें नहीं चलना हूँ चलना कि आई डी के नाल मैं इतने जाऊँगा या तो मैं इनू साइन आउट कर दा या एक दूजी आई डी के नाल इनू लॉग इन कर लवा भी जिहड़ी आई डी के उत्ते मैनू परमिशन हैगी है
ਉਹ ਆਈਡੀ ਕਿਹੜੀ ਹੈ ਜਿਹਦੇ ਮੈਨੂੰ ਪਰਮਿਸ਼ਨ ਹੈ ਇੱਕ ਸੈਕਿੰਡ ਮੈਂ ਚੈੱਕ ਕਰ ਲਾਂ ओके ठीक है जी हुण यही आई डी उत्ते मैं परमिशन ग्रांट करती है मैं रीलोड कर लैना हुण तुसीं ध्यान ना देखो ये उत्ते रीलोड करन तो बाद व्यू ओनली का ऑप्शन खत्म हो गया मैंने परमिशन देती इस आई डी तुहानूं ये परमिशन दित्तियां होईयां पहलां ये तुहाडे करन वाला कोई काम नहीं दस रहे हैं हुण इहदे विच की है आपां लास्ट डाटा लै लैंदे हां ठीक है जुलाई की गल हो रही थी ये सपोज आलोवाल प्राइमरी स्कूल आलोवाल है मैं इतने डाटा फीड कर दा देखो मेरे तो हूँ फीड हो गया क्योंकि मैं इन परमिशन दी हुई है इदा ही तुम आई डी से परमिशन तुम जिन्हें प्रोवाइड हैगी लॉग इन कर लेना दूजा केस ए जिन्होंने कहा मेरे तो डाटा नहीं फीड हो रहा उन्होंने की किया सीधा क्योंकि कुकिंग कॉस्ट की जगह से कुक ऑन एरियम जिन्होंने खोल लिया सॉरी फूड ग्रेन खोल लिया हूँ ये की कर रहे हो इतने देखो पहले डाटा फीड हैगा जो डाटा पहले ही फीड है मैं इतने फीड करूंगा उन्हें आ मैसेज दे देना मोस्टली तुहाडे ये एरर आया होगा क्योंकि तुम कुक फूड ग्रेन तो शुरू किया लिखा उपर क्लीयर आ रहा भी यह सैल प्रोटेक्टेड है सैल से डाटा एडिट नहीं कर सकते क्यों नहीं कर सकते क्योंकि यह डाटा पिछली शीट तो आना है पिछली शीट कि है अपनी कुकिंग कॉस्ट वाली इतने मैं 10 फीड किया उन्हें उस हिसाब न 10 फीड करने तो बाद अपने बेनीफिशरी 26 दिन के सपोज सारे ही है तो 26 दिन के 260 हो गए जो मैं 260 फीड कर दूंगा तो इधर अपने आप आ जाएगा देखो फीड मैं करन दी लोड़ नहीं है इतने ये दो इशूज तो इलावा जिन्हों कोई इशू आया हूँ मैं दस सकता है आही दो इशू है मेन जेडे तुम समझ आने चाहिए है व्यू ओनली उदो आंदा जो आई डी गलत हो और जो ये इशू आंदा है भी मेरे तो डाटा इतने नहीं आ वाला लिखा आ जाता है इदा तो मतलब वो सैल से तुम अलाउ परमिशन नहीं है एडिट करन दी डाटा कितों होर आना है तो उन्होंने पहला उत्थे फीड किया जाए क्योंकि रीजन की है मेन क्यों लॉग लाया होया है कि तुसी गलती ना करो जिन्ने बेनीफिशरी कुकिंग कॉस्ट के बनने हैं उन्ने ही आप जी दे फूड ग्रेन दे डिस्ट्रीब्यूशन दे बनने हैगे दोनों पासे डाटा सेम रहेगा ये चेंजेस नहीं हो सकते मैं डाटा डिलीट कर रहा ये जी हूँ क्लीयर हो गया वैल एंड गुड नहीं तुम मैं ये रिगार्डिंग पूछ सकते हो भी मैं ये तो अलावा कोई प्रॉब्लम हैगी है किसी की कोई प्रॉब्लम shellygoyal@gmail.com सर नहीं शैली हाँ जी शैली गोयल 111 हाँ जी @gmail.com ठीक है मैडम एक सेकंड वेट करियो स्कूल केड़ा मैम आप जी दा ठीक है मैडम आप ताड़ी आईडी यही है शैली गोयल 111@gmail.com ठीक है जी हाँ जी सामने मैं लॉग इन करूंगा मैं व्हाट्सएप पे अपना पासवर्ड भेजो जरा ते एक लॉग इन हो जाएगी मैं व्हाट्सएप पे अपना पासवर्ड भेजो बाद चोनू चेंज कर लियो जाए ठीक है सर ठीक हाँ जी मैं ताड़े सामने लॉगिन कर रहे हैं इनू अच्छा जी ते प्रॉब्लम होएगा तो सामने नाल ही शो कर देगा
शैली मैडम प्लीज बी क्विक। सर मैं थोड़ा बाद चो फोन ही कर लूंगी सर, तुसी अपना काम करोगे ठीक है। मैडम मैं प्रॉब्लम सारे ले सांझी दस रहे हैं ना, भी तुसी कह रहे हो लॉगिन नहीं, क्योंकि ये प्रॉब्लम है नहीं, पासवर्ड ही एक शेयर करना है, पासवर्ड मेनू भेज दो मैं लॉगिन करके दिखा देना तुम। अच्छा जी सर एक मिनट, सारे ले सांझी सोल्यूशन हो जाएगा, एक तरह भी इदा लॉगिन हो जाता है, मैं तुहाडे सामने दिखा रहा हूं करके इसे करके। तुहाडे को पासवर्ड हैगा ना मैम इहदा? फिर पेज तो देखो यही है, मेनू डाउटफुल जाएगा पासवर्ड का, बच्चे ही ज्यादा करते होंगे, देखो यही है। ठीक है मैम, आपकी आईडी लॉगिन हो गई? हाँ जी सर। उस तो बाद प्राइमरी की शीट हैगी है, मैं लिंक इतने पेस्ट कर रहे हैं। लो जी मैडम खुल गई है आईडी, ठीक है जी, तुहाडी आईडी खुली है। इस बाकी सारे ले भी एग्जांपल हैगी है, भी वो कह रहे हैं नहीं खुल रही, या तो उन्होंने मोबाइल से गलत आईडी, फिर मैं कह रहा गलत आईडी खोली हुई है, या वो उन्होंने खोलनी नहीं आ रही है, दोनों चो एक इशू हो सकता है। हुण यही आईडी है ना बग्गा केड़ा सी मैडम तुहाडा स्कूल? लादियां सर, लादियां कलां, लादियां कलां। ओके लादियां कलां। ਕਿੰਨੀ ਐਨਰੋਲਮੈਂਟ ਹੈ ਮੈਡਮ? ਸਰ ਐਟ ਪ੍ਰੈਜ਼ੈਂਟ ਦੱਸ ਨਹੀਂ ਹੈਗੀ। 31 ਜੁਲਾਈ ਨੂੰ 55 ਹੈ। 31 ਜੁਲਾਈ ਨੂੰ 55 ਹੈ ਸਰ? 31 ਜੁਲਾਈ ਨੂੰ 55 55 ਹਾਂਜੀ ਸਰ। ਆ ਦੇਖੋ ਮੈਡਮ ਤੁਹਾਡੀ ਆਈਡੀ ਜੋ ਤੁਹਾਡਾ ਹੀ ਡਾਟਾ ਫੀਡ ਕੀਤਾ 55 ਫੀਡ ਹੋ ਗਿਆ ਜੀ। ਠੀਕ ਹੈ ਸਰ, ਠੀਕ ਹੈ। ਇਸ ਤਰ੍ਹਾਂ ਦੀ ਪ੍ਰੋਬਲਮ ਮੈਂ ਤੁਹਾਨੂੰ ਕਲੀਅਰ ਕਰ ਚੁੱਕਾ ਹਾਂ, ਉਦੋਂ ਹੀ ਆਣੀ ਹੈ ਜੋ ਮੈਂ ਪਹਿਲਾਂ ਸਮਝਾ ਚੁੱਕਾ ਹਾਂ। ਆਈਡੀ ਗਲਤ ਹੈ, ਦੂਜੀ ਆਈਡੀ ਤੁਹਾਡੇ ਫੋਨ 'ਚ ਕੋਈ ਐਡੀਸ਼ਨਲ ਲੱਗੀ ਹੋਈ ਹੈ, ਫਿਰ ਵੀ ਜਦੀ ਚਲੋ ਇੱਕ ਹੋਰ ਦੱਸ ਦੇਣਾ, ਜਦੀ ਕਿਸੇ ਨੂੰ ਫਿਰ ਵੀ ਪ੍ਰੋਬਲਮ ਆਉਂਦੀ ਹੈ ਔਰ ਉਹਦੇ ਬੇਸ ਕਰਕੇ ਤੁਸੀਂ ਡਾਟਾ ਨਹੀਂ ਫੀਡ ਕਰਦੇ, ਮੇਰੇ ਕੋਲ ਦਫ਼ਤਰ ਆ ਜਾਓ, ਮੈਂ ਇੱਥੇ ਤੁਹਾਨੂੰ ਪ੍ਰੋਬਲਮ ਦਿਖਾ ਦੂੰਗਾ ਵੀ ਤੁਸੀਂ ਕੀ ਕਰ ਰਹੇ ਹੈਗੇ ਹੋ, ਕਿਉਂਕਿ ਉਹ ਚੀਜ਼ ਮੈਂ ਤੁਹਾਨੂੰ ਰਿਮੋਟਲੀ ਨਹੀਂ ਸਮਝਾ ਸਕਦਾ ਜੋ ਤੁਸੀਂ ਕਰ ਰਹੇ ਹੋ, ਪਰ ਤੁਹਾਨੂੰ ਇੱਥੇ ਮੈਂ ਕਰਕੇ ਦਿਖਾਤਾ ਵੀ ਉਹ ਆਈਡੀ ਮੈਡਮ ਕਹਿ ਰਹੇ ਸੀ ਵੀ ਮੇਰੀ ਨਹੀਂ ਲੌਗਇਨ ਹੋ ਰਹੀ, ਉਹੀ ਆਈਡੀ ਲੌਗਇਨ ਕੀਤੀ ਹੈ, ਪਾਸਵਰਡ ਉਹੀ ਲਾਇਆ ਔਰ ਉਹ ਖੁੱਲ ਗਿਆ ਹੈਗਾ। ਇਸ ਤੋਂ ਇਲਾਵਾ ਕਿਸੇ ਦੀ ਕੋਈ ਪ੍ਰੋਬਲਮ ਹੈਗੀ ਹੈ ਡਾਟਾ ਫੀਡ ਕਰਨ ਦੇ ਰਿਗਾਰਡਿੰਗ, ਉਹ ਮੈਨੂੰ ਕਲੀਅਰ ਕਰੇ, ਉਸ ਤੋਂ ਬਾਅਦ ਅਗਲਾ ਪੁਆਇੰਟ ਲਈਏ। ओके जी अगला पॉइंट है, ओके इस तो बाद अपर प्राइमरी रिगार्डिंग गल एक बार कर ली है, अपर प्राइमरी दे विच की स्टेटस हैगा इस वेले डाटा फीड करन दा? एक स्कूल ने तुहानू मैं फोन इत्थे गल करदे करदे एक चीज दिखा देना, इत्थे हुणी फीड करदे करदे मीटिंग दी जगह ते कोई डाटा फीड करन लग पिया और उन्हें आ 73 शीट फजूल च ही इनसर्ट करती है। देखो पहला मीटिंग देख लो, उस तो बाद यह चीजा करके देखो, यह चीजा प्लीज ना करो, बिच एडिशनल शीट ना करो, मैं बार बार डिलीट करनिया पैंदियां, हुण तक मैं घट तो घट 500 शीटा डिलीट कर चुका है जिहड़ियां अननेसेसरी स्कूलों ने इनसर्ट करती हैं, टाइम वेस्टेज है टोटल। उस तो बाद अपर प्राइमरी चलिए, हाँ देख लो तुसी, हाँ अपर प्राइमरी की मैं शीट खोली है, मैं उन स्कूल का नाम नहीं लूंगा, किन्ने इनसर्ट की मैं वह भी पता है, पर वो काइंडली एक बारी मिस्टेक हो गई ठीक है, दूजी बारी इनिया एक बारी क्लिक कर रहे हो इनिया शीटा करने की लोड़ है, एक बारी मिस्टेक हुई यह मतलब जिन्हें डाटा एंटर किया उन्हें 10 की मैं लगता भी 15 बारी सेम मिस्टेक की है, लगातार अननेसेसरी क्लिक करी गया स्कूल। मैं उन्होंने परसनली कॉल करके बाद कहूँगा भी मैडम इदा का काम ना करो, ये मैं बाद करूँगा। हूँ डिलीट मेन शीट पर आइए, स्टेटस की है अपर प्राइमरी का, अपर प्राइमरी अगस्त का डाटा अप्रोक्सीमेटली प्राइमरी के मुकाबले 50% फिल हो चुका है, उहदे विच एनसीएलपी सारे पेंडिंग है, एडेड स्कूल मोस्टली पेंडिंग है और जिहड़े बाकी स्कूल है उन्होंने आलमोस्ट डाटा
हाई स्कूल हैबोवाल कलां हैगा जी इस वेले मीटिंग दा बोलो जी हाई स्कूल हैबोवाल कलां मिडल स्कूल आलोवाल मिडल स्कूल चाड़ इन्हां च कोई भी अवेलेबल है बोलो जी मिडल स्कूल हुसैनपुरा सर हाजिर सर तो मैं हाजिर हां जी हां जी हां जी सर डाटा क्यों नहीं फीड किया एक मिनट मैडम वेट करियो सर तो सर डाटा नहीं फीड किया जी सर एक्चुअली ओ तुहानू दस्या सीगा बेनती कीती सीगी भी ओ मैडम वाली ट्रेजेडी हुई हुई है ओके ठीक है सर ठीक है सर पर फिर भी हां जी एडिशनल किसी नु देखना एक एक चीज हां जी नहीं नहीं ओ चलो जरूर तुहाडी गल सिर मत अपने ਉਹਨੂੰ ਬੈਂਕ ਕੋਲ ਲੈ ਜਾਓ ਔਰ ਬੈਂਕ ਨੂੰ ਕੋ ਵੀ ਇਹ ਕਾਗਜ਼ ਦੇ ਥੱਲੇ ਲਿਖ ਦੇਵੇ ਸਾਨੂੰ ਵੀ ਕੱਲਾ ਕੱਲਾ ਚੈੱਕ ਲੈ ਕੇ ਆਇਆ ਜਾਵੇ ਠੀਕ ਹੈ ਇਹ ਇਹੀ ਆਪਸ਼ਨ ਹੈ ਐਕਚੁਅਲੀ ਉਹ ਹੋਰ ਬੈਂਕਾਂ ਤੋਂ ਕਨਫਰਮ ਕਰਨ ਲੱਗ ਜਾਂਦੇ ਆ ਹੋਰ ਬੈਂਕਾਂ ਤੋਂ ਬਾਕੀ ਬੈਂਕ ਵੀ ਕਹਿੰਦੇ ਕਿ ਸਾਡੇ ਕੋਲੇ ਆਪ ਕੋਈ ਹਦਾਇਤ ਨਹੀਂ ਹੈਗੀ ਇਸ ਤਰ੍ਹਾਂ ਦੀ ਤੇ ਇਸ ਕਰਕੇ ਨਾ ਇਹਦਾ ਕੋਈ ਪਲੀਜ਼ ਜੇ ਕਿਸੇ ਹੋਰ ਨੇ ਵੀ ਟ੍ਰਾਂਸਫਰ ਕੀਤੇ ਆ ਤਾਂ ਹੋਰ ਸਾਰੇ ਜਣੇ ਆਪਾਂ ਮੀਟਿੰਗ ਦੇ ਵਿੱਚ ਹੀ ਹੈਗੇ ਆ ਜੇ ਕਿਸੇ ਹੋਰ ਨੇ ਟ੍ਰਾਂਸਫਰ ਕੀਤੇ ਤਾਂ ਸਾਨੂੰ ਸੋਲੂਸ਼ਨ ਜ਼ਰੂਰ ਇਹਦਾ ਕੋਈ ਦੱਸੋ ਕਿਉਂਕਿ ਮੈਂ ਦੋ ਤਿੰਨ ਗੇੜੇ ਉੱਥੇ ਮਾਰਤੇ ਆ ਜੀ ਤੇ ਐਪਲੀਕੇਸ਼ਨ ਵੀ ਲਿਖ ਕੇ ਗਿਆ ਮੈਂ ਦੱਸਦਾ ਸਰ ਤੁਸੀਂ ਲਿਸਟ ਪ੍ਰੋਵਾਈਡ ਕਰਦੇ ਹੋ ਕੀ ਕਰਦੇ ਹੋ ਉਹਨਾਂ ਨੂੰ ਲਿਸਟ ਪ੍ਰੋਵਾਈਡ ਕਰੀਏ ਜੀ ਨਾਲ ਐਪਲੀਕੇਸ਼ਨ ਲਿਖ ਕੇ ਲੈ ਕੇ ਜਾਈਦੀ ਆ ਵੀ ਹਾਂ ਇਹ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਜਿਹੜਾ ਹੈਗਾ ਵੀ ਸਾਨੂੰ ਆਇਆ ਹੋਇਆ ਟ੍ਰਾਂਸਫਰ ਕਰਨ ਵਾਸਤੇ ਓਕੇ ਤੇ ਉਹ ਇਹ ਗੱਲ ਕਹਿੰਦੇ ਅੱਗੋਂ ਉਹ ਕਹਿੰਦੇ ਵੀ ਓਬੀਸੀ ਵਾਲੇ ਤਾਂ ਅਸੀਂ ਕਰ ਦਿੰਨੇ ਆ ਇੱਕ ਮਿੰਟ ਸਰ ਇੱਕ ਸੈਕਿੰਡ ਵੇਟ ਕਰੋ ਸਰ ਤੁਸੀਂ ਜੀ ਜੀ ਤੁਹਾਡਾ ਓਬੀਸੀ ਬੈਂਕ ਆ ਮੈਨੂੰ ਲੱਗਦਾ ਹਾਂ ਜੀ ਬਿਲਕੁਲ ਜੀ ਬਿਲਕੁਲ ਠੀਕ ਹੈ ਤੁਸੀਂ ਐਸਬੀਆਈ ਔਰ ਓਬੀਸੀ ਦੀਆਂ ਲਿਸਟਾਂ ਸੇਮ ਬਣਾਉਂਦੇ ਹੋ ਨਹੀਂ ਜੀ ਓਬੀਸੀ ਦੀਆਂ ਅਲੱਗ ਠੀਕ ਹੈ ਜੀ ਜਿਹੜੇ ਬਾਕੀ ਬੈਂਕ ਨੇ ਜਿਹੜੇ ਉਹ ਸਾਡੇ ਸਾਰੇ ਬੱਚਿਆਂ ਦੀ ਤਕਰੀਬਨ ਅਲੱਗ ਅਲੱਗ ਹੈ ਕਿਸੇ ਦਾ ਇੰਡੀਅਨ ਬੈਂਕ ਹੈ ਕਿਸੇ ਦਾ ਬੜੌਦਾ ਹੈਗਾ ਕਿਸੇ ਦਾ ਕੋਈ ਹੈ ਉਹਨਾਂ ਸਾਰਿਆਂ ਦੀ ਇੱਕ ਲਿਸਟ ਈਵਨ ਕਿ ਮੈਂ ਪੀਐਨਬੀ ਵੀ ਹੁਣ ਮਰਜ ਹੋ ਗਿਆ ਪੀਐਨਬੀ ਨੂੰ ਵੀ ਨਾਲ ਹੀ ਓਬੀਸੀ ਦੇ ਲੈ ਕੇ ਗਿਆ ਸੀ ਉਹ ਕਹਿੰਦੇ ਪੀਐਨਬੀ ਦੀ ਵੀ ਵਿੱਚੋਂ ਕੱਢ ਦਿਓ ਚਲੋ ਮੈਂ ਪੀਐਨਬੀ ਦੇ ਵੀ ਨਹੀਂ ਕਰਨੇ ਹਜੇ ਸੋਲੂਸ਼ਨ ਦੀ ਗੱਲ ਕਰਦੇ ਹਾਂ ਸਰ ਹਾਂਜੀ ਦੇਖੋ ਸਰ ਲਿਸਟਾਂ ਬਣਾਓ ਬੈਂਕ ਜ਼ਰੂਰ ਇਹ ਕਹਿੰਦੇ ਹੈਗੇ ਵੀ ਸਾਨੂੰ ਲੰਬੀ ਲਿਸਟ ਨਹੀਂ ਚਾਹੀਦੀ ਹੈਗੀ ਬੈਂਕ ਨਾਲ ਇਸ ਤਰ੍ਹਾਂ ਤਾਲਮੇਲ ਆਪਾਂ ਬਣਾਉਣਾ ਹੈਗਾ ਕਿ ਬੈਂਕ ਨੂੰ ਲਿਸਟਾਂ ਦੇ ਦੇਣੀ ਹੈ ਉਹਨਾਂ ਤੋਂ ਉਸ ਲਿਸਟ ਦੀ ਰਿਸੀਵਿੰਗ ਲੈ ਲੈਣੀ ਹੈ ਉਸ ਡੇਟ ਦੀ ਉਹਨਾਂ ਨੂੰ ਇਹ ਕਹਿ ਦਿਓ ਸਰ ਤੁਹਾਨੂੰ ਜਦੋਂ ਪੋਸੀਬਲ ਹੈਗਾ ਉਦੋਂ ਟ੍ਰਾਂਸਫਰ ਕਰੋ ਠੀਕ ਹੈ ਆਪਣੇ ਕੋਲ ਡੇਟ ਦੀ ਜਦੋਂ ਰਿਸੀਵਿੰਗ ਆ ਗਈ ਡੇਟ ਸਰ ਇੱਕ ਮਿੰਟ ਜਦੋਂ ਤੁਹਾਨੂੰ ਅੱਜ ਦੀ ਡੇਟ 'ਚ ਰਿਸੀਵਿੰਗ ਆ ਗਈ ਤੁਸੀਂ ਆਪਣੇ ਵੱਲੋਂ ਕੰਮ ਕਰ ਚੁੱਕੇ ਹੋ ਬੈਂਕ ਨਹੀਂ ਕਰਦਾ ਉਹ ਬੈਂਕ ਡਿਫਾਲਟਰ ਹੈ ਸਰ ਉਹਦੇ ਵਿੱਚ ਤੁਸੀਂ ਨਹੀਂ ਡਿਫਾਲਟਰ ਹੋ ਦੂਜਿਆਂ ਲਈ ਵੀ ਟਾਈਮ ਚਾਹੀਦਾ ਇੱਕ ਹਫਤਾ ਲੈ ਲੋ ਬਿਲਕੁਲ ਨੀ ਸਰ ਤੁਹਾਨੂੰ ਯਾਦ ਹੋਣਾ ਮੈਂ ਜਦੋਂ ਸਾਰੇ ਸਕੂਲਾਂ ਨੂੰ ਕਿਹਾ ਸੀ ਨੈਟ ਬੈਂਕਿੰਗ ਲੈ ਲੋ ਉਹਦਾ ਹੁਣ ਤੁਹਾਨੂੰ ਬਹੁਤ ਫਾਇਦਾ ਹੋਣਾ ਸੀਗਾ ਪਰ ਟ੍ਰਾਂਜੈਕਸ਼ਨ ਨਹੀਂ ਸੀਗਾ ਸਰ ਉਹ ਵਿਊਇੰਗ ਰਾਈਟ ਸੀਗੇ ਉਹਦੇ ਨਾਲ ਤੁਹਾਨੂੰ ਕੀ ਫਾਇਦਾ ਹਾਂਜੀ ਸਰ ਹੈਲੋ ਹਾਂਜੀ ਸਰ ਜੀ ਸਰ ਵਿਊਇੰਗ ਰਾਈਟਸ ਹੈਗੇ ਟ੍ਰਾਂਜੈਕਸ਼ਨ ਆਪਾਂ ਲੈ ਸਕਦੇ ਆ ਜੀ ਨਹੀਂ ਲੈ ਸਕਦੇ ਸਰ ਬਿਲਕੁਲ ਅਲਾਉਡ ਨਹੀਂ ਹੈ ਟ੍ਰਾਂਜੈਕਸ਼ਨ ਵਿਊਇੰਗ ਰਾਈਟ ਹੀ ਰੱਖਣੇ ਆ ਸਰ ਆਪਾਂ ਉਹ ਇਹਦੇ ਲਈ ਆ ਵੀ ਤੁਹਾਨੂੰ ਪਤਾ ਲੱਗ ਜਾਂਦਾ ਕਿਹੜੇ ਫੰਡ ਪੈਸੇ ਵਾਪਸ ਆ ਗਏ ਕਿਹੜੇ ਟ੍ਰਾਂਸਫਰ ਹੋ ਗਏ ਜਿਹੜਾ ਮੋਸਟਲੀ ਤੁਹਾਨੂੰ ਜਿਹੜੇ ਲਾਸਟ ਫੰਡ ਪ੍ਰਾਪਤ ਹੋਏ ਆ ਮੈਂ 21 ਤਰੀਕ ਨੂੰ ਦਿੱਤੇ ਸੀ ਬੈਂਕ ਨੂੰ ਔਰ ਉਹ ਜਾ ਕੇ ਅਗਲੇ ਮਹੀਨੇ ਹੁਣੀ ਥੋੜੇ ਦਿਨ ਪਹਿਲਾਂ ਤੁਹਾਨੂੰ ਟ੍ਰਾਂਸਫਰ ਹੋਏ ਆ ਮੈਨੂੰ ਲੱਗਦਾ 5 ਜਾਂ 10 ਦਿਨ ਹੋਏ ਆ ਉਹ ਇੰਨਾ ਟਾਈਮ ਉਹਨਾਂ ਤੋਂ ਲੱਗ ਗਿਆ ਕਿਉਂਕਿ ਸਟਾਫ ਮੈਂਬਰ ਉਹਨਾਂ ਕੋਲ ਵੀ ਨਹੀਂ ਹੈਗੇ ਠੀਕ ਹੈ ਸਰ ਮੈਂ ਫਿਰ ਕਹਿ ਰਿਹਾ ਰਿਸੀਵਿੰਗ ਜ਼ਰੂਰ ਲਓ ਰਿਸੀਵਿੰਗ ਤੇ ਉੱਤੇ ਡੇਟ ਜ਼ਰੂਰ ਪਵਾ ਲਓ ਕਿਉਂਕਿ ਉਹਦੇ ਨਾਲ ਤੁਸੀਂ ਸੇਫ ਹੋ ਜਾਂਦੇ ਹੋ ਵੀ ਤੁਸੀਂ ਕੰਮ ਪਹਿਲਾਂ ਕਰ ਚੁੱਕੇ ਹੈਗੇ ਓਕੇ ਠੀਕ ਹੈ ਜੀ ਨੈਕਸਟ ਕੁਐਸਚਨ ਲਈਏ ਜੀ
ਨੈਕਸਟ ਮੈਮ ਕੋ ਬੋਲ ਰਹੇ ਹਾਂ ਜੀ ਸਕੂਲ ਬੋਲਿਓ ਸਰ ਪਟਿਆਲੇ ਤੋਂ ਬੋਲ ਰਹੀ ਹਾਂ ਸਰ ਹਾਂ ਜੀ ਮੈਮ ਸਰ ਐਫਪੀਆਈ ਵਾਲੇ ਐਕਸਲ ਸ਼ੀਟ ਹੀ ਮੰਗਦੇ ਆ ਉਹ ਦੂਸਰੀ ਸ਼ੀਟ ਲੈਂਦੇ ਨਹੀਂ ਉਹ ਕਹਿੰਦੇ ਨੇ ਐਕਸਲ ਵਿੱਚ ਹੀ ਬਣਾ ਕੇ ਦਿਓ ਸਾਨੂੰ ਸਰ ਉਹ ਸਾਰੇ ਮੈਂ ਦੱਸਦਾ ਮੈਡਮ ਤੁਸੀਂ ਪ੍ਰਪੇਅਰ ਬਾਈ ਹੈਂਡ ਕੀਤਾ ਕਿ ਕੰਪਿਊਟਰ ਤੇ ਪ੍ਰਪੇਅਰ ਕੀਤੀ ਹੈ ਨਹੀਂ ਸਰ ਐਕਸਲ ਬਣਵਾ ਕੇ ਦਿੱਤੀਆਂ ਕੈਫੇ ਤੇ ਜਾ ਜਾ ਕੇ ਓਕੇ ਮੈਂ ਤੁਹਾਨੂੰ ਦੱਸਦਾ ਮੈਡਮ ਇਹਦਾ ਸਾਨੂੰ ਤੇ ਆਂਦੀ ਨਹੀਂ ਸੀ ਐਕਸਲ ਬਣਾਣੀ ਸਰ ਸਾਡੇ ਬੱਚੇ ਵੀ ਜ਼ਿਆਦਾ ਹਰ ਕਲਾਸ ਵਿੱਚ 60-70 ਸਟੂਡੈਂਟ ਹੈ ਤੇ ਸਰ ਸਭ ਨੇ ਫਿਰ ਆਪਣੀ ਆਪਣੀ ਕਲਾਸ ਦੇ ਅਸੀਂ ਲੋਕਾਂ ਨੇ ਜਾ ਕੇ ਬਣਵਾਈਆਂ ਚਲੋ ਮੈਂ ਦੱਸਦਾ ਮੈਡਮ ਦੇਖੋ ਟਾਈਪਿੰਗ ਤਾਂ ਆਪਾਂ ਸਾਰੇ ਕਰ ਸਕਦੇ ਸੀਗੇ ਤੁਸੀਂ ਇਹ ਇਸ਼ੂ ਮੇਰੇ ਨਾਲ ਡਿਸਕਸ ਕਰਦੇ ਤਾਂ ਮੈਂ ਤੁਹਾਨੂੰ ਇਧਰੋਂ ਸ਼ੀਟ ਭੇਜ ਦੇਣੀ ਸੀਗੀ ਕਿ ਮੈਡਮ ਇਹਦੇ ਵਿੱਚ ਆਪਣੇ ਬੱਚੇ ਦਾ ਨਾਮ ਪਾਓ ਖਾਤਾ ਨੰਬਰ ਪਾਓ ਤੇ ਤੁਹਾਨੂੰ ਇੱਧਰ ਸ਼ੀਟ ਐਕਸਲ ਦੀ ਮਿਲ ਸਕਦੀ ਸੀਗੀ ਤੁਸੀਂ ਕੈਫੇ ਤੇ ਗਏ ਉਦੋਂ ਪਹਿਲਾਂ ਮੇਰੇ ਨਾਲ ਡਿਸਕਸ ਜ਼ਰੂਰ ਕਰਿਆ ਕਰੋ ਮੈਂ ਫਿਰ ਸਾਰਿਆਂ ਨੂੰ ਬੇਨਤੀ ਕਰਦਾ ਦੇਖੋ ਜਦੋਂ ਇਸ਼ੂ ਆਉਂਦਾ ਮੇਰੇ ਨਾਲ ਗੱਲ ਕਰੋ ਜਦ ਮੈਂ ਤੁਹਾਡਾ ਫੋਨ ਚੱਕ ਰਿਹਾ ਤੇ ਤੁਹਾਨੂੰ ਇਹ ਹੈਗਾ ਕਿ ਤੁਸੀਂ ਕਾਲ ਕਰਕੇ ਪ੍ਰੋਬਲਮ ਦੱਸੋ ਸਰ ਆਹ ਪ੍ਰੋਬਲਮ ਆ ਰਹੀ ਹੈ ਮੈਂ ਗਾਈਡ ਕਰਦਾ ਸ਼ੀਟਾਂ ਕੰਪਿਊਟਰ ਤੇ ਖੋਲ ਕੇ ਆਪਣਾ ਡਾਟਾ ਫੀਡ ਕਰਕੇ ਤਾਂ ਉਹਨਾਂ ਨੂੰ ਫਾਰਵਰਡ ਕਰ ਦਿਓ ਕੈਫੇ ਤੇ ਜਾ ਕੇ ਪੈਸੇ ਸਰ ਹੁਣ ਸੈਂਡ ਕਰ ਦਿਓ ਹੁਣ ਸੈਂਡ ਕਰ ਦਿਓ ਓਕੇ ਜੀ ਸਰ ਮਤਲਬ ਐਕਸਲ ਦੀ ਸ਼ੀਟ ਜਿਹੜੀ ਤੁਸੀਂ ਬਣਾ ਕੇ ਭੇਜੋ ਉਹਦੇ ਅੰਦਰ ਹੈਂਡ ਰਿਟਨ ਅਸੀਂ ਬਲੈਕ ਪੈਨ ਨਾਲ ਲਿਖ ਕੇ ਉਹਨਾਂ ਨੂੰ ਦੇ ਸਕਦੇ ਹਾਂ ਨਹੀਂ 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 ਫਿਰ ਸਮਝੋ ਇਹ ਐਕਸਲ ਦੀ ਸ਼ੀਟ ਉਹਨਾਂ ਨੂੰ ਸੌਫਟ ਕਾਪੀ ਹੀ ਚਾਹੀਦੀ ਹੈ ਉਹ ਹਾਰਡ ਕਾਪੀ ਮੈਂ ਐਗਜ਼ਾਮਪਲ ਮੈਂ ਇਹ ਵਿੱਚ ਲੈ ਲੈਣਾ ਪੁਆਇੰਟ ਸਰ ਤੁਹਾਡਾ ਮਤਲਬ ਅਸੀਂ ਫੀਲ ਆਪਣੇ ਆਪ ਕਰੀਏ ਟਾਈਪਿੰਗ ਆਪਣੇ ਆਪ ਕਰੀਏ ਉਹਦੇ ਅੰਦਰ ਬਿਲਕੁਲ ਮੈਂ 1 ਮਿੰਟ ਵੇਟ ਕਰਿਓ ਦੂਸਰੀ ਗੱਲ ਪਲੀਜ਼ ਪਲੀਜ਼ ਵੇਟ ਸਾਰੇ ਸਕੂਲਸ ਨਹੀਂ ਪਾ ਦਿਓ ਜੀ ਲਿਸਟ ਪਲੀਜ਼ ਵੇਟ ਕਰਿਓ ਜੀ ਮੈਂ ਸੁਣ ਲਿਆ ਮੈਂ ਪੁਆਇੰਟ ਲਿਖ ਵੀ ਰਿਹਾ ਇੱਕ ਪੁਆਇੰਟ ਨਵਾਂ ਆ ਗਿਆ ਮੈਨੂੰ ਉਸ ਹਿਸਾਬ ਨਾਲ ਗਾਈਡ ਵੀ ਕਰਨਾ ਪੈਣਾ 1 ਸੈਕਿੰਡ ਵੇਟ ਕਰੋ ਮੈਂ ਪੁੱਛਣਾ ਸੀ ਹੁਣ ਪਹਿਲਾਂ ਤੇਰੇ ਕੋਲ ਆ ਗਈ ਸਭ ਕੁਝ ਸਕਦਾ ਪਲੀਜ਼ ਬਾਕੀ ਮਾਈਕ ਬੰਦ ਰੱਖੋ ਮੈਂ ਤੁਹਾਨੂੰ ਸ਼ੀਟ ਤੇ ਜਾ ਰਿਹਾ ਹੈਗਾ ਵੇਟ ਕਰਿਓ ਓਕੇ ਜੀ ਦੇਖੋ ਆਹ ਸ਼ੀਟ ਹੈਗੀ ਹੈ ਐਕਸਲ ਦੀ ਜਿਹੜੀ ਆਪ ਜੀ ਨੂੰ ਆਣੀ ਹੈ ਠੀਕ ਹੈ ਜੀ ਜਿਹੜੀ ਖੁੱਲ ਰਹੀ ਹੈ ਇਸ ਵੇਲੇ ਸਕੂਲ ਤੇ ਆਉਂਦੇ ਨੇ ਇੱਕ ਪੁਆਇੰਟ ਮੇਰੇ ਦਿਮਾਗ 'ਚ ਹੋਰ ਆਇਆ ਵੀ ਜਦੀ ਮੀਟਿੰਗ ਓਵਰ ਹੋ ਜਾਂਦੀ ਹੈ ਕੋਈ 40 ਮਿੰਟ ਦੀ ਲਿਮਿਟ ਹੁੰਦੀ ਹੈ ਤਾਂ ਪਲੀਜ਼ ਰੀਜੁਆਇਨ ਕਰ ਜਿਓ ਔਰ ਨਾਲੋ ਨਾਲ ਕਰਿਓ ਤਾਂ ਕਿ ਮੈਂ ਪਰਮਿਸ਼ਨ ਦਿੰਦੇ ਨੇ ਉਹ 5-10 ਮਿੰਟ ਫਿਰ ਨਿਕਲ ਜਾਂਦੇ ਆ ਠੀਕ ਹੈ ਜੀ ਰੀਜੁਆਇਨ ਹੋ ਜਾਓ ਆਹ ਸਾਹਮਣੇ ਦੇਖੋ ਜੀ ਤੁਹਾਡੇ ਸਾਹਮਣੇ ਮੈਂ ਐਕਸਲ ਦੀ ਸ਼ੀਟ ਖੋਲੀ ਹੈ ਇਹਦੇ ਵਿੱਚ ਤੁਹਾਡਾ ਸਕੂਲ ਜਿਹੜਾ ਬੈਂਕ ਹੈ ਉਹਦਾ ਨਾਮ ਇੱਥੇ ਠੀਕ ਹੈ ਜੀ ਉਸ ਤੋਂ ਬਾਅਦ ਜੋ ਪੱਤਰ ਨੰਬਰ ਆਪ ਜੀ ਨੇ ਲਾਉਣਾ ਹੈ ਮਿਤੀ ਉਸ ਤੋਂ ਬਾਅਦ ਆਹ ਡਿਟੇਲ ਪੜ੍ਹ ਲਿਓ ਸੇਮ ਦੀ ਦੇਖੋ ਕਈ ਸਕੂਲ ਬਿਨਾਂ ਪੜ੍ਹੇ ਕੰਮ ਕਰਦੇ ਆ ਬੜੀ ਮਾੜੀ ਗੱਲ ਹੈ ਇਹਨੂੰ ਪੜ੍ਹ ਕੇ ਜਿੱਥੇ ਜਿੱਥੇ ਐਡਿਟ ਕਰਨ ਦੀ ਲੋੜ ਆ ਉੱਥੇ ਐਡਿਟ ਕਰਨਾ ਹੈ ਤੁਸੀਂ ਐਗਜ਼ਾਮਪਲ ਆਹ ਲਾਈਨ ਐਡਿਟ ਹੋਣੀ ਹੈ ਮੈਂ ਮਾਰਕ ਕਰ ਰਿਹਾ ਇੱਥੇ ਤੁਹਾਡਾ ਖਾਤਾ ਨੰਬਰ ਐਡਿਟ ਹੋਣਾ ਫਿਰ ਇੱਥੇ ਵਿੱਚ ਵੀ ਖਾਤਾ ਨੰਬਰ ਐਡਿਟ ਹੋਣਾ ਇਹਦੇ ਵਿੱਚ ਤੁਸੀਂ ਚੈੱਕ ਨੰਬਰ ਭਰਨਾ ਜਿਹੜਾ ਉਹਨਾਂ ਨੂੰ ਭਰ ਕੇ ਦੇ ਰਹੇ ਹੋ ਇਹ ਸ਼ੀਟ ਦੇ ਵਿੱਚ ਧਿਆਨ ਦਿਓ ਹੁਣ ਤੁਹਾਨੂੰ ਮੈਂ ਜਿਹੜੀ ਸ਼ੀਟ ਭੇਜਣੀ ਹੈ ਆਹ ਪੂਰੀ ਸ਼ੀਟ ਹੈ ਤੁਸੀਂ ਇੱਕ ਗੌਰ ਕਰ ਰਹੇ ਹੋ ਇਹਦੇ ਵਿੱਚ SBI ਮੇਰਾ SBI ਬੈਂਕ ਹੈ ਠੀਕ ਹੈ ਜਿਹੜਾ ਮੇਰਾ ਮੇਨ ਬੈਂਕ ਹੈ ਜਿਸ ਚੋਂ ਮੈਂ ਟ੍ਰਾਂਸਫਰ ਕਰਨੇ ਆ ਉਹਦੇ ਵਿੱਚ ਮੈਂ SBI ਨੂੰ ਕੋਈ IFC ਕੋਡ ਨਹੀਂ ਦਿੱਤਾ ਹੋਇਆ ਅਦਰ ਬੈਂਕਸ ਨੂੰ ਸਾਰਿਆਂ ਨੂੰ IFC ਕੋਡ ਲੱਗੇ ਹੋਏ ਆ ਪਹਿਲਾਂ ਇੱਕ ਸ਼ੀਟ ਇੱਦਾਂ ਤਿਆਰ ਕਰ ਲਓ ਤੁਹਾਡੇ ਇਸ ਸਾਈਡ ਜਿੱਥੇ ਮੈਂ ਸਕੂਲ ਨੇਮ ਲਿਖੇ ਆ ਇੱਥੇ ਬੱਚਿਆਂ ਦੇ ਨਾਮ ਆ ਜਾਣਗੇ ਤੁਹਾਡੇ ਪੂਰੇ ਠੀਕ ਹੈ ਜੀ ਪਹਿਲਾ ਕੇਸ ਸਰ ਇੱਕ ਚੀਜ਼ ਬੋਲਾਂ ਹਾਂਜੀ ਬੋਲੋ ਜੀ ਬੋਲੋ ਜਲਦੀ ਸਰ ਪਤਾ ਇਹਦੇ ਅੰਦਰ ਸਾਨੂੰ ਹੋਰ ਵੀ ਕਾਲਮ ਚਾਹੀਦੇ ਆ ਕਿਉਂਕਿ ਸਰ ਕਈ ਬੱਚਿਆਂ ਦੇ ਸੈਲਫ ਦੇ ਅਕਾਊਂਟ ਹੈ ਕਈਆਂ ਦੇ ਪੇਰੈਂਟਸ ਦੇ ਅਕਾਊਂਟ ਹੈ ਸਰ ਅਸੀਂ ਉਹਨਾਂ ਦੇ ਪੇਰੈਂਟਸ ਦੇ ਅਕਾਊਂਟ ਹੋਲਡਰ ਦਾ ਨਾਮ ਪਾਉਂਦੇ ਆ ਫਿਰ ਸਰ ਬੱਚੇ ਨਾਲ ਉਹਦਾ ਰਿਲੇਸ਼ਨ ਪਾਉਂਦੇ ਆ ਫਿਰ ਅਕਾਊਂਟ ਨੰਬਰ ਫਿਰ IFSC ਕੋਡ ਫਿਰ ਉਹਨਾਂ ਦਾ ਜਿਹੜਾ ਬੰਦਾ ਅਮਾਊਂਟ ਹੈ ਹਰ ਬੱਚੇ ਦਾ ਸਰ ਕਿਉਂਕਿ ਡਿਫਰੈਂਟ ਡਿਫਰੈਂਟ ਆ ਰਿਹਾ ਹੈ ਓਕੇ ਮਤਲਬ ਐਡਮਿਸ਼ਨ ਦੇ ਹਿਸਾਬ ਨਾਲ ਸਰ ਇੱਕ ਸੈਕਿੰਡ ਦਿਓ ਮੈਂ ਤੁਹਾਡੇ ਹਿਸਾਬ ਨਾਲ ਇਹਨੂੰ ਦੁਬਾਰਾ ਅਪਡੇਟ ਕਰ ਲੈਣਾ ਇੱਥੋਂ ਹੀ ਇੱਕ ਸੈਕਿੰਡ ਦਿਓ ਠੀਕ ਹੈ ਜੀ ਤੁਸੀਂ ਕਿਹਾ ਮੈਨੂੰ ਇੱਕ ਕਾਲਮ ਚਾਹੀਦਾ ਆ ਪਹਿਲੇ ਨੰਬਰ ਤੇ ਬੱਚੇ ਦਾ ਨਾਮ ਮੈਡਮ ਹਾਂ ਸਰ ਬੱਚੇ ਦਾ ਨਾਮ ਪਹਿਲੇ ਓਕੇ ਜੀ ਸਟੂਡੈਂਟ ਨੇਮ ਆ ਗਿਆ ਜੀ ਇੱਥੇ STUDENT ਸਟੂਡੈਂਟ ਨੇਮ ਫਿਰ ਸਰ ਅਕਾਊਂਟ ਹੋਲਡਰਸ ਨੇਮ ਅਕਾਊਂਟ ਹੋਲਡਰ ਨੇਮ ਹੋ ਗਿਆ ਜੀ ਅਗਲਾ ਬੋਲੋ ਜੀ ਰਿਲੇਸ਼ਨ ਸਰ ਫਿਰ ਰਿਲੇਸ਼ਨ ਵਿਦ ਚਾਈਲਡ ਰਿਲੇਸ਼ਨ ਸਰ ਰਿਲੇਸ਼ਨ ਵਿਦ ਫਾਦਰ ਦਾ ਹੈ ਮਦਰ ਦਾ ਹੈ ਕਿਦਾ ਸਟੂਡੈਂਟ ਰਿਲੇਸ਼ਨ ਵਿਦ ਚਾਈਲਡ ਜਾਂ ਸਟੂਡੈਂਟ ਕਰਦਾ
स्टूडेंट कर दो सर। ठीक है, रिलेशन विद स्टूडेंट हो गया, तीन हो गया जी कॉलम। आगे दसो फिर सर, बैंक का नाम, बैंक का नाम, आईएफएससी कोड ते अमाउंट टू बी पेड। अच्छा, बैंक, बैंक का नाम मांग रही है। ओके, इथे मैं आ गया जी, बैंक नेम, बैंक नेम हो गया जी, बैंक अकाउंट हो गया, आईएफएससी कोड हो गया ते अमाउंट हो गई। आईएफएससी कोड सर। हां जी सर। जगजीत। हां जी सर। लो जी मैडम, ए फॉर्मेट अकाउंट नंबर, बैंक का नाम ते आईएफएससी कोड। आ जेड़ा फॉर्मेट जी सर। हां जी प्लीज सर, दसो सर। ਬੈਂਕ ਦਾ ਨਾਮ ਮੰਗਦੇ ਨਹੀਂ ਲੋਡੂ ਵਾਲੇ, ਬੈਂਕ ਤੋਂ ਨਾਮ ਤੋਂ ਬਿਨਾ ਵੀ ਚੱਲ ਜਾਂਦਾ। ਹਾਂ ਮੈਂ ਆਈਐਫਐਸਸੀ ਕੋਡ ਹੀ ਮੈਂ ਮੈਡਮ ਦੱਸ ਰਿਹਾ, ਉਹਨਾਂ ਨੇ ਬੋਲਿਆ ਮੈਂ ਤਾਂ ਐਡ ਕਰਤਾ। ਮੈਡਮ ਬੈਂਕ ਦੇ ਨਾਮ ਦੀ ਲੋੜ ਨਹੀਂ, ਉਹਨਾਂ ਨੂੰ ਲੋੜ ਨਹੀਂ ਹੈਗੀ ਬੈਂਕ ਦਾ ਨਾਮ ਟ੍ਰਾਂਸਫਰ ਕਰਨ ਲੱਗੇ, ਲੋੜ ਨਹੀਂ ਹੁੰਦੀ ਕਿਉਂਕਿ ਆਈਐਫਐਸਸੀ ਦੇ ਅਕਾਊਂਟ ਨੰਬਰ ਮੇਨ ਹੁੰਦਾ। ਪਰ ਮੈਂ ਫਿਰ ਵੀ ਉਹ ਪਾਤਾ ਜੀ, ਤਾਂ ਲੋੜ ਨਹੀਂ ਹੈਗੀ, ਬਾਕੀ ਤੁਹਾਨੂੰ ਦੱਸ ਰਿਹਾ ਇਹਦੀ ਲੋੜ ਨਹੀਂ। ਇੱਕ ਤੁਹਾਡਾ, ਦੇਖੋ ਮੈਂ ਇਹਨੂੰ ਡਿਲੀਟ ਕਰ ਦਿੰਦਾ, ਇੱਕ ਮਿੰਟ ਵੇਟ ਕਰਿਓ ਪਲੀਜ਼। ਦੇਖੋ ਮੈਂ ਇਹਨੂੰ ਡਿਲੀਟ ਕਰਤਾ ਹੈਗਾ, ਜਿਹੜਾ ਹੁਣ ਫਾਰਮੈਟ ਤਿਆਰ ਹੋਇਆ ਹੈ ਤੁਹਾਡੇ ਸਾਹਮਣੇ ਹੈਗਾ। ਇਹ ਯਾਰ ਇਹਦੇ ਵਿੱਚ ਲੋੜ ਮੁਤਾਬਕ ਤੁਸੀਂ ਐਡਿਟ ਕਰ ਸਕਦੇ ਹੈਗੇ ਹੋ, ਠੀਕ ਹੈ। ਇੱਥੇ ਬੱਚਿਆਂ ਦਾ ਨਾਮ ਆਜੂਗਾ, ਮੈਂ ਡਿਲੀਟ ਕਰ ਰਿਹਾ ਇੱਧਰ ਸਾਈਡ ਦੇ। ਇੱਥੇ ਅਕਾਊਂਟ ਹੋਲਡਰ ਦਾ ਨਾਮ ਆ ਗਿਆ, ਇੱਥੇ ਰਿਲੇਸ਼ਨ ਆ ਗਿਆ, ਅਕਾਊਂਟ ਨੰਬਰ ਔਰ ਇਹ ਸਾਰੀ ਚੀਜ਼ਾਂ। ਮੈਂ ਤੁਹਾਨੂੰ ਇਹ ਇੱਥੋਂ ਸਾਰਾ ਡਾਟਾ ਡਿਲੀਟ ਕਰ ਰਿਹਾ, ਇਹੀ ਫਾਰਵਰਡ ਕਰ ਦਿੰਦਾ। ਹੁਣ ਧਿਆਨ ਰੱਖਿਓ, ਵੇਟ ਕਰਿਓ ਇੱਕ ਸੈਕਿੰਡ, ਅਮਾਊਂਟ ਦਾ ਕਾਲਮ ਐਡ ਕਰ ਦੇਣਾ ਜੀ। ਲਾਸਟ ਦੇ ਵਿੱਚ ਹੈਗਾ ਜੀ ਅਮਾਊਂਟ। ਲੋ ਜੀ ਹੁਣ ਤੁਹਾਡੇ ਸਾਹਮਣੇ ਹੈਗਾ, ਮੈਂ ਇੱਥੇ ਐਸ ਬੀ ਆਈ ਤੇ ਨੋਨ ਐਸ ਬੀ ਆਈ ਲਿਖਿਆ ਹੋਇਆ, ਠੀਕ ਹੈ ਜੀ। ਇਹੀ ਫਾਰਮੈਟ ਤੁਹਾਨੂੰ ਆ ਜਾਏਗਾ। ਜਿਹੜਾ ਇਹਦੇ ਵਿੱਚ ਚੇਂਜ ਕਰਾਉਣਾ ਚਾਹੁੰਦੇ ਹੋ ਮੈਨੂੰ ਹੁਣੇ ਦੱਸ ਦਿਓ, ਤਾਂ ਕਿ ਤੁਹਾਨੂੰ ਉਹਦੇ ਉੱਤੇ ਜ਼ਿਆਦਾ ਟਾਈਮ ਨਾ ਲਾਉਣਾ ਪਵੇ ਔਰ ਤੁਹਾਡਾ ਕੰਮ ਅੱਗੇ ਹੋ ਸਕੇ। ਸਰ ਐਕਚੁਅਲੀ ਅਸੀਂ ਐਸੇ ਅਕੋਰਡਿੰਗ ਬਣਵਾਇਆ ਹੈ। ਹਾਂ ਚਲੋ, ਸਾਰਿਆਂ ਨੂੰ ਹੈਲਪ ਹੋ ਜਾਏਗੀ ਇਹਦੇ ਨਾਲ। ਜਿੱਦਾਂ ਮੈਂ ਇੱਥੇ ਐਸ ਬੀ ਆਈ ਤੇ ਨੋਨ ਐਸ ਬੀ ਆਈ, ਹੁਣ ਜਿਹੜੇ ਓ ਬੀ ਸੀ ਵਾਲੇ ਹੋ ਇੱਥੇ ਓ ਬੀ ਸੀ ਤੇ ਨੋਨ ਓ ਬੀ ਸੀ ਲਿਖ ਸਕਦੇ ਆ, ਠੀਕ ਹੈ ਜੀ। ਉਸ ਤੋਂ ਬਾਅਦ ਇੱਥੇ ਚੈੱਕ ਨੰਬਰ ਮੈਂ ਡਿਲੀਟ ਕਰ ਦਿੰਦਾ, ਤੁਸੀਂ ਆਪੇ ਫੀਡ ਕਰਨਾ। ਪੱਤਰ ਨੰਬਰ, ਡੇਟ, ਆਹ ਸਾਰਾ ਡਿਲੀਟ ਕਰਤਾ ਹੈਗਾ। ਧਿਆਨ ਰੱਖਿਓ, ਇੱਕ ਤੁਹਾਡਾ ਆਪਣੇ ਬੈਂਕ ਦੀ ਲਿਸਟ ਹੋਣੀ ਹੈ, ਇੱਕ ਅਦਰ ਦੈਨ ਤੁਹਾਡਾ ਬੈਂਕ, ਉਹਨੂੰ ਐਸ ਬੀ ਆਈ ਤੇ ਨੋਨ ਐਸ ਬੀ ਆਈ ਚ ਮੈਂ ਬਾਈਫਿਕੇਟ ਕਰਤਾ ਹੈ। ਔਰ ਇਹ ਲਿਸਟਾਂ ਦੋ ਹੋ ਗਈਆਂ, ਜਿਹਦੀ ਇਹਦੇ ਵਿੱਚ ਤੁਸੀਂ ਕੁਝ ਹੋਰ ਐਡ ਕਰਨਾ ਤੇ ਮੈਨੂੰ ਹੁਣੇ ਦੱਸ ਦਿਓ। ਇਹੀ ਸ਼ੀਟ ਆਣੀ ਹੈ, ਇਹਦੇ ਵਿੱਚ ਜਿਹੜੀ ਚੀਜ਼ਾਂ ਮੈਂ ਰੈੱਡ ਮਾਰਕ ਕਰ ਰਿਹਾ ਹੈਗਾ ਉਹ ਆਪ ਜੀ ਨੇ ਚੇਂਜ ਕਰਨੀਆਂ ਹੈਗੀਆਂ। ਅਕਾਊਂਟ ਨੰਬਰ ਹੋ ਗਿਆ ਮੇਨਲੀ, ਜਿਹਦੇ ਵਿੱਚੋਂ ਪੈਸੇ ਜਾਣੇ ਹੈਗੇ ਆ, ਠੀਕ ਹੈ ਜੀ। ਔਰ ਉਸ ਤੋਂ ਬਾਅਦ ਆਹ ਵੀ ਤੁਸੀਂ ਚੇਂਜ ਕਰਨਾ ਹੈਗਾ। ਠੀਕ ਹੈ ਜੀ, ਆਹ ਵੀ ਹੋ ਗਿਆ, ਵਿੱਚੋਂ ਈ ਟ੍ਰਾਂਸਫਰ ਕੀਤੀ ਜਾਵੇ। ਆਹ ਹੈਡਿੰਗ ਜੋ ਵੀ ਤੁਸੀਂ ਚੇਂਜ ਕਰਨਾ ਚਾਹੁੰਦੇ ਹੋ। ਓਕੇ ਜੀ, ਇਸ ਤੋਂ ਬਾਅਦ ਇਹ ਸਿਰਫ 15 ਜਣਿਆਂ ਦੀ ਲਿਸਟ ਹੈਗੀ ਹੈ, ਧਿਆਨ ਰੱਖਿਓ। ਇਹ 15 ਜਣਿਆਂ ਦੀ ਕਾਲਮ ਆਪ ਜੀ ਨੂੰ ਐਡ ਕਰਨੇ ਆਉਂਦੇ ਹੋਣੇ ਤੇ ਰਾਈਟ ਕਲਿੱਕ ਕਰਕੇ ਇਨਸਰਟ ਕਾਲਮ ਕਰੀ ਚੱਲੇ ਅੱਗੇ ਤੋਂ ਅੱਗੇ, ਠੀਕ ਹੈ। ਤੇ ਉਹ ਅੱਗੇ ਤੋਂ ਅੱਗੇ ਇਨਸਰਟ ਹੋਈ ਚੱਲਣਗੇ ਤੁਹਾਡੇ ਕਾਮਨ, ਉਹ ਤੁਸੀਂ ਆਪਣੇ ਆਪ ਕਰ ਸਕਦੇ ਹੋ, ਇਹ ਕੋਈ ਬਹੁਤ ਲੰਬਾ ਕੰਮ ਨਹੀਂ ਹੈ। ਜੇ ਕੋਈ ਡਾਊਟ ਹੋਇਆ ਮੈਨੂੰ ਕਲੀਅਰ ਕਰ ਲਿਓ ਫੋਨ ਤੇ। ਤੇ ਸਰ ਜੀ, ਸਾਨੂੰ ਤਾਂ ਬੈਂਕ ਵੱਲੋਂ ਲਿਸਟ ਆਈ, ਉਹਨਾਂ ਨੇ ਤਿੰਨੇ ਕਾਲਮ ਦਿੱਤੇ ਹੀ ਨਹੀਂ ਹੈ। ਵਧੀਆ ਗੱਲ ਹੈ, ਜਿਨ੍ਹਾਂ ਨੇ ਮੈਨੂੰ ਕੁਐਸਚਨ ਰੱਖਿਆ ਮੈਂ ਉਹਨਾਂ ਲਈ ਬਣਾਈ ਹੈ ਜੀ। ਤੁਹਾਡਾ ਕੰਮ ਉਹ ਤੋਂ ਬਗੈਰ ਹੋ ਰਿਹਾ ਤਾਂ ਤੁਸੀਂ ਉੱਦਾਂ ਕਰ ਸਕਦੇ ਹੋ, ਇਹ ਕੋਈ ਇਹ ਨਹੀਂ ਹੈ ਵੀ ਮੈਂ ਤੁਹਾਨੂੰ ਕਿਹਾ ਇੱਦਾਂ ਹੀ ਕੰਮ ਕਰਨਾ, ਇਹ ਉਹਨਾਂ ਲਈ ਹੈ ਜਿਹਨਾਂ ਨੂੰ ਟ੍ਰਾਂਸਫਰ ਕਰਨ 'ਚ ਕੋਈ ਇਸ਼ੂ ਆ ਰਿਹਾ ਹੈਗਾ, ਤਾਂ ਉਹਨਾਂ ਨੂੰ ਮੈਂ ਲਿਸਟਾਂ ਦੋ ਬਣਾਤੀਆਂ ਹੈਗੀਆਂ, ਠੀਕ ਹੈ। ਉਹ ਤੁਹਾਨੂੰ ਹੁਣੀ ਵਟਸਐਪ 'ਤੇ ਵੀ ਪਾ ਦੂੰਗਾ, ਇਹਦੇ ਵਿੱਚ ਤੁਸੀਂ ਲੋੜ ਮੁਤਾਬਕ ਆਪਣੇ ਹਿਸਾਬ ਨਾਲ ਐਡਿਟ ਕਰ ਸਕਦੇ ਹੋ, ਠੀਕ ਹੈ ਜੀ। ਸਰ ਜੇ ਹੋ ਸਕਦਾ ਹੈ ਤਾਂ ਇੱਕ, ਹਾਂਜੀ ਸਰ, ਹਾਂਜੀ ਬੋਲੋ ਜੀ। ਸਰ ਸਰ ਇੱਕ ਸਰ ਇਹ ਪੁੱਛਣਾ ਹੈ ਕਿ ਜਿਵੇਂ ਹੁਣ ਅਸੀਂ ਬੈਂਕ ਤੋਂ ਰਿਸੀਵਿੰਗ ਲੈ ਲਈ ਸਰ, ਅਸੀਂ ਐਕਸਲ ਸ਼ੀਟ ਦੇ ਆਏ ਆ, ਉੱਥੇ ਐਕਸਲ ਸ਼ੀਟ ਦੇ ਕੇ, ਪਰ ਸਰ ਹੁਣ ਉਹ ਟ੍ਰਾਂਸਫਰ ਹੋਣ ਨੂੰ ਟਾਈਮ ਲੱਗੇਗਾ, ਜਿਵੇਂ ਤੁਸੀਂ ਕਿਹਾ ਵੀ ਰਿਸੀਵਿੰਗ ਲੈ ਲਈ ਬੈਂਕ ਤੋਂ, ਪਰ ਅਸੀਂ ਸਰ ਡੇਟਾ ਦੇ ਤਾਂ ਤੱਕ ਫੀਡ ਨਹੀਂ ਕਰ ਸਕਦੇ ਨਾ, ਅਨਟਿਲਸ ਉਹ ਤਾਂ ਟ੍ਰਾਂਸਫਰ ਮਤਲਬ ਵਿਡਰਾ ਹੋ ਜਾਣ ਪੈਸੇ। ਬਿਲਕੁਲ, ਉਹ ਤੋਂ ਬਾਅਦ ਹੀ ਤੁਸੀਂ ਫੀਡ ਕਰਨਾ, ਉਦੋਂ ਤੱਕ ਤੁਹਾਡਾ ਡਾਟਾ ਉਹਦੇ ਸ਼ੀਟ ਦੇ ਵਿੱਚ ਜ਼ੀਰੋ ਰਹਿਣਾ ਹੈ ਜੀ। ਓਕੇ ਸਰ। ਸਰ ਇੱਕ ਗੱਲ ਹੋਰ ਦੱਸਣਾ ਪਲੀਜ਼, ਅਸੀਂ ਨਾ ਜਿਸ ਤਰ੍ਹਾਂ ਦੇ ਕੇ ਆਏ ਬੈਂਕ ਵਿੱਚ ਐਸ ਬੀ ਆਈ ਤੇ ਅਦਰ ਬੈਂਕ ਦੀ ਮਤਲਬ ਦੇ ਆਏ, ਉਹ ਕੁਛ ਬੱਚਿਆਂ ਦੇ ਪੈਸੇ ਉਸ ਅਕਾਊਂਟ ਚ ਵਾਪਸ ਆ ਗਏ, ਤਾਂ
हां जी बिल्कुल बिल्कुल जी, पिछला जिहड़ा पेंडिंग है वो तुसी डिटेल रखी होएगी ना, ठीक है, वो डिटेल रखो जिहड़े बच्चे नूं जिहड़े जदों जिहड़ा ट्रांसफर जिहड़ी अमाउंट हो रही है इन्नी अमाउंट कादी है साइड ते नोट दे दो उहदे, ठीक है जी। ए शीट मैं तुहानूं मीटिंग तो बाद फॉरवर्ड कर दिंदा ते तुसी लोड मुताबक इहनूं जिहड़ा एडिट करना कर सकदे हो। अगला पॉइंट लईए हेलो लेट हो जाएगा दोनों लिस्ट अलग अलग बनाओ टाइम नहीं तो उन्होंने बाइफिकेट करने दे टाइम लगता है ताइयों रौला पाउंदे लिस्टां तुहानू फॉरवर्ड करती हां असीं दुबारा अगले काम ते आईए। मैं चाहड़ तक हो गया सीगा मलकपुर बेट हैगा जी। हेलो वेट करो मैम मलकपुर बेट। हाँ जी मैम मैडम मैं मलकपुर बेट हैगा जी। हाँ जी सर एवरीवन जी प्राइमरी नहीं मिडल जी। ओके जी मिडल मलकपुर बेट मलकपुर बेट दे रिलेटेड कलस्टर केड़ा जी। मलकपुर बेट दे नाल रिलेटेड कलस्टर नूरपुर बेट है जी। नूरपुर बेट हैगा जी। हाँ जी हाँ जी हाँ जी सर सर ये स्कूल नू काइंडली तुसी कॉल करके कंफर्म करो इन्हां दा डाटा हर वारी लेट हुंदा है सर्टिफिकेट दफ्तर आओ लैके शाम तक सारे दे अपलोड किदां हो गए मैनूं यह हैरानी हुंदी है जब तुहानूं सत अठ मैसेज लाने तों बाद तुसीं अपलोड नहीं कर रहे और जिदन मैं कहा भी दफ्तर आके अपलोड करो शाम तक सारे ने अपलोड करते किहड़ा तरीका हैगा काम करन दा मैनूं दसो लादियां कला ने हजे तक डाटा नहीं फीड किया प्राइमरी स्कूल लादियां कला ने नहीं फीड किया हिंदू पुत्री ने नहीं किया पोस्टल कलोनी ने नहीं किया और ये तो बग्गा कलां गौरसियां जैनपुर खैराबेट रजापुर इस समझ लो भी ये तो मैं चुप ही हो गया हूँ कहना मैं लोड़ ही नहीं इन्हों भी इन फीड करो मैं लिख के भेजता भी आ स्कूल मैं नॉन कोऑपरेटिव है ये डाटा फीड नहीं करते टाइम सिर मैडम इतने मैं लगता है शीट झूठ झूठ बोलती पी है सर मैंने तुसी बाद चो सर जेडी रिवाइज जी पाई सी ओदे च साडा नाम पाया ही नहींगा मैडम शीट खोल के देख कह रहे हो ना कुक नहीं मैडम आईएफए टैबलेट स्क्रीन ते देखो मैं की खोलया होया ठीक है ए झूठ नहीं हैगा ਤੁਹਾਡੇ ਸਾਹਮਣੇ ਆ ਉਸ ਤੋਂ ਬਾਅਦ ਕਲਗੀਧਰਾ ਐਡਿਡ ਸਕੂਲ ਦੇ ਵਿੱਚੋਂ ਦੋ ਤਿੰਨ ਜਣਾਂ ਨੇ ਫੀਡ ਕੀਤਾ ਬਾਕੀ ਇਹ ਵੀ ਰਹਿ ਗਏ ਇਹ ਤੁਸੀਂ ਜਸਟ ਗੈਸ ਕਰੋ ਵੀ ਰੋਜ਼ ਡਾਕ ਆਂਦੀ ਹੈ ਔਰ ਮੈਂ ਰੋਜ਼ 97 ਸਕੂਲ ਤੁਹਾਡੇ ਸਾਹਮਣੇ ਸ਼ੋ ਹੋ ਰਹੇ ਆ ਔਰ ਜਿਹੜੀ 97 ਜੋ 10 ਵੀ ਨਹੀਂ ਕਰਦਾ ਕੰਮ ਤੇ ਮੈਨੂੰ 10 ਨੂੰ ਕਾਲ ਲਾਣੀ ਪੈ ਰਹੀ ਹੈ ਇਹ ਕਰੋ ਔਰ ਉਸ ਤੋਂ ਬਾਅਦ ਵੀ ਨਹੀਂ ਕੰਪਲੀਟ ਹੋ ਰਿਹਾ ਇਹ ਤਰੀਕਾ ਨਹੀਂ ਹੈਗਾ ਕੰਮ ਕਰਨ ਦਾ ਬੇਨਤੀ ਕਰ ਰਹੇ ਆ ਤੁਹਾਨੂੰ ਬਾਰ ਬਾਰ ਵੀ ਪਲੀਜ਼ ਕੋਆਪਰੇਟ ਕਰੋ ਤੁਹਾਨੂੰ ਕੰਮ ਜ਼ਿਆਦਾ ਹੈ ਤਾਂ ਇੱਧਰ ਵੀ ਕੰਮ ਓਨਾ ਹੀ ਜ਼ਿਆਦਾ ਹੈਗਾ ਉਹਨੂੰ ਤੁਹਾਨੂੰ ਸੌਖਾ ਕਰਕੇ ਜਿਹੜੀ ਆ ਸ਼ੀਟ ਪਾਈ ਜਾ ਰਹੀ ਹੈ ਇਹਦੇ ਉੱਤੇ 100 ਚੀਜ਼ਾਂ ਕਰਨੀਆਂ ਪੈਂਦੀਆਂ ਪਹਿਲਾਂ ਫਿਲਟਰ ਲਾਣੇ ਪੈਂਦੇ ਆ ਸਕਿਉਰਿਟੀ ਲਾਣੀ ਪੈਂਦੀ ਆ ਵੀ ਦੂਜੇ ਦਾ ਡਾਟਾ ਇਹਨਾਂ ਡਿਲੀਟ ਕਰ ਦਿਓ ਤੇ ਕਾਇੰਡਲੀ
ਇਹਨੂੰ ਟਾਈਮ ਤੇ ਅਗਲੀ ਵਾਰ ਕੋਈ ਵੀ ਚੀਜ਼ ਆਉਂਦੀ ਹੈ ਮੈਨੂੰ ਸਮਝ ਨਹੀਂ ਆਉਂਦਾ ਵੀ ਇਹਨੂੰ ਫੀਡ ਕਰਨ 'ਚ ਕਿੰਨਾ ਟਾਈਮ ਲੱਗਾ ਯੈਸ ਲਿਖਣ 'ਚ ਕਿੰਨਾ ਟਾਈਮ ਲੱਗਦਾ ਹੈ ਅਤੇ ਯੂਟੀਲਾਈਜ਼ ਲਿਖਣ 'ਚ ਕਿੰਨਾ ਟਾਈਮ ਲੱਗਦਾ ਮੈਨੂੰ ਇਹ ਦੱਸ ਦਿਓ ਜਦਕਿ ਇਹਨੂੰ ਭਰਨ ਦੇ ਵਿੱਚ ਹੀ 3-4 ਦਿਨ ਲਾਤੇ ਕਈ ਜਾਣਿਆਂ ਨੇ ਔਰ ਕਈਆਂ ਨੇ ਹਜੇ ਵੀ ਨਹੀਂ ਫੀਡ ਕੀਤਾ ਅਗਲੀ ਵਾਰ ਲਈ ਪਲੀਜ਼ ਕੀ ਇਹ ਦੱਸਣ ਦੀ ਲੋੜ ਹੈਗੀ ਹੈ ਚੀਜ਼ ਮੈਨੂੰ ਖੁਦ ਦੱਸੋ ਤੁਸੀਂ ਪਲੀਜ਼ ਸਪੋਰਟ ਕਰੋ ਨਾਲ ਚੱਲੋ ਬਾਕੀ ਜਗ੍ਹਾ ਵੀ ਕੰਮ ਕਰਨਾ ਤਾਂ ਨਾਲ ਇਹਨੂੰ ਯੈਸ ਨੋ ਲਿਖਣ 'ਚ ਤੁਹਾਨੂੰ ਈਜ਼ੀ ਤੋਂ ਈਜ਼ੀ ਸ਼ੀਟ ਭੇਜਦਾ ਵੀ ਜਿੰਨੀ ਜਲਦੀ ਹੋ ਸਕੇ ਕੰਮ ਉਹ ਕਰ ਦਿਉ ਇਹਦਾ ਆਹ ਦੇਖ ਲਓ ਤੁਹਾਡੇ ਸਾਹਮਣੇ ਜੇ ਤਾਂ ਮੈਂ ਕਹਿਣਾ ਹੀ ਬੰਦ ਕਰਤਾ ਵੀ ਹੁਣ ਮੈਂ ਬਸ ਹੋ ਗਈ ਮੇਰੀ ਕਹਿਣ ਦੇ ਵੀ IFLT ਟੈਬਲੇਟ ਦੀ ਰਿਪੋਰਟ ਨਹੀਂ ਆਪਣੇ ਕੋਲ ਪੂਰੀ ਨਹੀਂ ਹੋਈ ਤਾਂ ਮੈਂ ਛੱਡ ਹੀ ਦਿੱਤੀ ਲਿਖ ਕੇ ਭੇਜਤਾ ਵੀ ਨਹੀਂ ਇਹ ਨਹੀਂ ਕਰ ਸਕਦੇ ਆਪਣੇ ਕਈਆਂ ਨੇ ਬਹੁਤ ਵਧੀਆ ਲਿਖਿਆ ਹੈਗਾ ਹੁਣ ਇੱਥੇ ਇੱਕ ਸ਼ੀਟ 'ਚ ਮੈਂ ਤੁਹਾਨੂੰ ਦਿਖਾਉਂਦਾ ਮੈਂ ਉੱਪਰ ਲਿਖਿਆ ਇਫ ਯੈਸ ਯੂਟੀਲਾਈਜ਼ਡ ਭਰੋ ਜਾਂ ਐਟ ਸਕੂਲ ਭਰੋ ਹੁਣ ਇੱਥੇ ਗੌਰ ਕਰਿਓ ਆਹ ਸਕੂਲ ਲਿਖ ਰਿਹਾ ਹੈ ਪ੍ਰਾਇਮਰੀ ਸਕੂਲ ਚੂੜਪੁਰ ਯੈਸ ਇੱਥੇ ਵੀ ਲਿਖੀ ਜਾ ਰਿਹਾ ਤੇ ਯੈਸ ਇੱਥੇ ਵੀ ਲਿਖੀ ਜਾ ਰਿਹਾ ਹੁਣ ਮੈਂ ਕੀ ਮਤਲਬ ਸਮਝਾਂ ਯੈਸ ਉਹ ਯੂਟੀਲਾਈਜ਼ਡ ਹੈ ਯੈਸ ਐਟ ਸਕੂਲ ਹੈ ਪੜ੍ਹਤਾ ਲਓ ਭਾਈ ਉੱਪਰ ਫੀਲਡ ਉਹ ਲੱਗਾ ਹੋਇਆ ਫਰੀਜ਼ ਹੋਈ ਹੋਈ ਹੈ ਸ਼ੀਟ ਤੁਹਾਨੂੰ ਦਿਸ ਰਹੀ ਹੈ ਉੱਪਰ ਵੀ ਉੱਪਰ ਕੀ ਭਰਨਾ ਯੈਸ ਯੈਸ ਆਹ ਦੇਖੋ ਯੈਸ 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 ਕਿੰਨੇ ਸਕੂਲ ਹੈਗੇ ਜਿਹਨਾਂ ਨੇ ਵਿੱਚ ਯੈਸ ਯੈਸ ਹੀ ਭਰਿਆ ਹੈਗਾ ਆਹ ਦੇਖੋ ਕਾਇੰਡਲੀ ਪੜ੍ਹ ਕੇ ਕਰੋ ਸਾਰੇ ਪੜ੍ਹੇ ਲਿਖੇ ਹੈਗੇ ਆ ਆਪਾਂ ਤਾਂ ਉਹਨੂੰ ਫੀਡ ਕਰਨ ਲੱਗੇ ਤਾਂ ਘੱਟ ਤੋਂ ਘੱਟ ਯੈਸ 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 ਨਾ ਭਰੋ ਆਹ ਕੁੰਦਨਪੁਰੀ ਲਾਡੋਵਾਲ ਸੈਂਟਰ ਦਾ ਜਿੰਨੇ ਸਕੂਲ ਆ ਸਾਰਿਆਂ ਨੇ ਯੈਸ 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 ਕਾਪੀ ਪੇਸਟ ਮਾਰ ਰਹੇ ਸੀ ਆਪਾਂ ਠੀਕ ਹੈ ਕਾਇੰਡਲੀ ਪੜ੍ਹੋ ਯੂਟੀਲਾਈਜ਼ ਦੀ ਜਗ੍ਹਾ ਯੂਟੀਲਾਈਜ਼ ਤਾਂ ਐਟ ਸਕੂਲ ਪੜ੍ਹ ਕੇ ਕਰੋ ਮੈਂ ਫਿਰ ਕਹਿ ਰਿਹਾ ਹੈਗਾ ਜਿਹੜੀ ਪੜ੍ਹ ਕੇ ਨਹੀਂ ਕਰੋਗੇ ਤਾਂ ਫਿਰ ਕਿੰਨੀ ਕੁ ਵਾਰੀ ਕਹੂੰਗਾ ਇਹਦੇ ਵਿੱਚ ਹੀ ਤੁਸੀਂ ਦੇਖ ਲਓ ਡਾਟਾ 'ਤੇ ਫੀਡ ਕਰਨਾ ਇੱਥੇ ਟੈਸਟਿੰਗ ਹੋ ਰਹੀ ਹੈ 29-30-25-25 ਸ਼ੀਟਾਂ ਹੀ ਐਡ ਕੀਤੀਆਂ ਹੋਈਆਂ ਕਿੰਨੀਆਂ ਕੱਲ੍ਹ ਇੱਦਾਂ ਦੇ ਕੰਮ ਨਾ ਕਰੋ ਇੱਧਰ ਬੈਠਾ ਮੈਂ ਵੀ ਫਰਸਟ੍ਰੇਟਡ ਹੋ ਜਾਣਾ ਜਦੋਂ ਮੈਂ ਸ਼ੀਟਾਂ ਮੈਂ ਕੋਈ ਪ੍ਰੋਡਕਟਿਵ ਕੰਮ ਕਰਨਾ ਹੁੰਦਾ ਤਾਂ ਮੈਂ ਸ਼ੀਟਾਂ ਡਿਲੀਟ ਕਰਨ ਲੱਗਾ ਹੁੰਦਾ ਉਸ ਤੋਂ ਬਾਅਦ ਅੱਗੇ ਆਈਏ ਅਪਰ ਪ੍ਰਾਇਮਰੀ ਦੇ ਮਲਕਪੁਰ ਬੇਟ ਤੱਕ ਚਲੇ ਗਏ ਸੀਗੇ ਇਆਲੀ ਖੁਰਦ ਕਾਇੰਡਲੀ ਇਹਦਾ ਸਕੂਲ ਵੱਡੇ ਆ ਵਧੀਆ ਕੰਮ ਕਰਨ ਵਾਲੇ ਆ ਡਾਟਾ ਕਾਇੰਡਲੀ ਟਾਈਮ ਸਿਰ ਫੀਡ ਕਰਿਆ ਕਰੋ ਭਾਰਤਨਗਰ ਵਧੀਆ ਕੰਮ ਕਰਦਾ ਉਹਨੇ ਵੀ ਨਹੀਂ ਫੀਡ ਕੀਤਾ ਹੋਇਆ ਅਜੇ ਡਾਟਾ ਫੀਡ ਕਰੋ ਜਿਹੜਾ ਫੀਡ ਹੋ ਸਕਦਾ ਪੋਸੀਬਲ ਸੀਗਾ ਇਹਦੇ ਵਿੱਚ ਇਨਰੋਲਮੈਂਟ ਤੁਹਾਨੂੰ ਪਤਾ ਹੈ ਬੈਨੀਫਿਸ਼ਰੀ ਪਤਾ ਹੈ ਜਿਹੜੇ ਟ੍ਰਾਂਸਫਰ ਨਹੀਂ ਹੋਏ ਉਹਨਾਂ ਨੂੰ ਦੇਖੋ ਬਾਕੀਆਂ ਨੇ ਜ਼ੀਰੋ ਫੀਡ ਕੀਤਾ ਤੁਸੀਂ ਵੀ ਫੀਡ ਕਰ ਸਕਦੇ ਸੀਗੇ ਕਾਸਾਬਾਦ ਕੁੰਦਨਪੁਰੀ ਲਾਡੋਵਾਲ PAU ਔਰ ਏਡਿਡ ਅਤੇ NCERT ਸਾਰੇ ਪੈਂਡਿੰਗ ਆ ਇੱਥੇ ਧਿਆਨ ਰੱਖੋ ਹੁਣ ਤੋਂ ਬਾਅਦ ਮੈਂ ਸਕੂਲ ਨੂੰ ਕਾਲ ਨਹੀਂ ਕਰਨੀ ਰਿਲੇਟਡ ਜਿਹੜਾ ਕਲੱਸਟਰ ਹੈਗਾ ਉਹਦੀ ਜ਼ਿੰਮੇਵਾਰੀ ਹੈ ਫੋਨ ਕਰਕੇ ਉਹਨੂੰ ਪੂਰਾ ਕਰਾਵੇ ਕਿਉਂਕਿ ਮੇਰੇ ਕੋਲ ਟੋਟਲ 14 ਕਲੱਸਟਰ ਹੈਗੇ ਆ ਇਨਕਲੂਡਿੰਗ ਪ੍ਰਾਇਮਰੀ ਐਂਡ ਅਪਰ ਪ੍ਰਾਇਮਰੀ ਮੈਂ 14 ਨੂੰ ਡੀਲ ਕਰਨਾ ਤੁਸੀਂ ਅੱਗੇ 7 ਨੂੰ ਡੀਲ ਕਰਨਾ 8 ਹੋਣਗੇ ਕਿਸੇ ਕੋਲ ਹੱਦ 9 ਹੋਣਗੇ ਅਤੇ ਇਸ ਕਰਕੇ ਕਿਰਪਾ ਕਰਕੇ ਉਹਨਾਂ ਨੂੰ ਤੁਸੀਂ ਅੱਗੇ ਗਾਈਡ ਕਰਕੇ ਕੰਮ ਪੂਰਾ ਕਰਵਾਉਣਾ ਸ਼ੀਟ ਖੋਲ ਕੇ ਦੇਖ ਲਓ ਕਿਹੜੇ ਕਿਹੜੇ ਰਹਿੰਦੇ ਹੈਗੇ ਉਹਨਾਂ ਨੂੰ 1 ਦਿਨ ਹੱਦ 2 ਦਿਨ ਤੀਜਾ ਦਿਨ ਨਹੀਂ ਪੈਣ ਦੇਣਾ ਹੈਗਾ ਡਾਟਾ ਜਿਹੜਾ ਫੀਡ ਹੁੰਦਾ ਉਹਨੂੰ ਕਰਵਾਓ ਉਸ ਤੋਂ ਬਾਅਦ ਇੱਕ ਹੋਰ ਇਸ਼ੂ ਹੈ ਇੱਕ ਪ੍ਰੋਬਲਮ ਜਿਹੜੀ ਬਹੁਤ ਸਾਰੇ ਸਕੂਲਾਂ ਨੂੰ ਹੈਗੀ ਹੈ ਮੇਰੇ ਹਿਸਾਬ ਨਾਲ ਮੈਨੂੰ ਕਾਲ ਵੀ ਕਾਫੀ ਜਾਣਿਆਂ ਦੀ ਆਈ ਹੈ ਜਦੋਂ ਲੈਟਰ ਇਹਨਾਂ ਨੇ ਹੈੱਡ ਆਫਿਸ ਫਾਰਵਰਡ ਕੀਤੀ ਸੀਗੀ ਬੇਨਤੀ ਹੈਗੀ ਆ ਸਰਕਾਰੀ ਪ੍ਰਾਇਮਰੀ ਸਕੂਲ ਫਾਜ਼ਿਲਕਾ 1 ਵੱਲੋਂ ਵਿਦਿਆਰਥੀਆਂ ਦੇ ਖਾਤੇ ਵਿੱਚ ਕੁਕਿੰਗ ਕੋਸਟ ਟ੍ਰਾਂਸਫਰ ਕਰਨ ਲਈ ਚੈੱਕ ਦਿੱਤਾ ਤਾਂ ਸਟੇਟ ਬੈਂਕ ਆਫ ਇੰਡੀਆ ਵੱਲੋਂ ਦੂਜੇ ਬੈਂਕਾਂ ਦੇ ਖਾਤਿਆਂ ਵਿੱਚ NFT ਕਰਨ ਲੱਗੇ ਇਹ ਫਲਾਣੀ ਇੰਨੀ ਅਮਾਊਂਟ ਦੀ ਕਟੌਤੀ ਕਰ ਲਈ ਗਈ ਇਸ ਸੰਬੰਧੀ ਕਾਰਵਾਈ ਲਈ ਅਗਵਾਈ ਦਿੱਤੀ ਜਾਵੇ ਇਹ ਪ੍ਰੋਬਲਮ ਹੈਗੀ ਹੈ ਨਾ ਤੁਹਾਡੇ ਨਾਲ ਕਈ ਸਕੂਲਾਂ ਦੇ ਵਿੱਚ ਹੈਗੀ ਹੈ ਮੇਰੇ ਹਿਸਾਬ ਨਾਲ ਠੀਕ ਹੈ ਇਹਦਾ ਹੱਲ ਕੀ ਦਿੱਤਾ ਉਹਨਾਂ ਨੇ ਹੱਲ ਪੜਿਓ ਉਹ ਕਹਿੰਦੇ ਆ ਸਕੂਲ ਲੈਵਲ ਤੇ ਕੀ ਕਰਨਾ ਹੈ ਰਾਈਟ ਏ ਲੈਟਰ ਟੂ ਜਿਹੜਾ ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕਾ ਸੇਮ ਉਹੀ ਹੈ ਰਾਈਟ ਏ ਲੈਟਰ ਟੂ ਯੂਅਰ ਬੈਂਕ ਫਾਰ ਰਿਵਰਸਲ ਆਫ ਚਾਰਜਿਸ ਬਿਕੋਜ਼ ਇਟ ਇਜ਼ ਏ ਗੌਰਮੈਂਟ ਅਕਾਊਂਟ ਟਾਕ ਟੂ ਦਾ ਮੈਨੇਜਰ ਫੋਰ ਕਲੈਰੀਫਿਕੇਸ਼ਨ ਵੀ ਇਹਦੀ ਕਲੈਰੀਫਿਕੇਸ਼ਨ ਦਿੱਤੀ ਜਾਵੇ ਵੀ ਕਿਉਂ ਕੱਟੇ ਗਏ ਵੀ ਚਾਰਜਿਸ ਕਿਉਂ ਲਾਏ ਆ ਫਰੋਮ ਇਸ ਅਕਾਊਂਟ ਦੇ ਵਿੱਚ ਠੀਕ ਹੈ ਜਦੀ ਉਹ ਨਹੀਂ ਰਿਸਪੋਂਡ ਕਰਦਾ ਬੈਂਕ ਮੈਨੇਜਰ ਵੀ ਉਸਦਾ ਉਹਨਾਂ ਨੇ ਅੱਗੇ ਕੀ ਲਿਖਤਾ ਇਫ ਪ੍ਰੋਬਲਮ ਪਰਜਿਸਟ ਟਾਕ ਟੂ ਦਾ ਲੀਡ ਬੈਂਕ ਆਫ ਯੂਅਰ ਏਰੀਆ ਇਹਨੂੰ ਕਲੀਅਰ ਕਰ ਲਓ ਲੀਡ ਬੈਂਕ ਦਾ ਮਤਲਬ ਕੀ ਹੈਗਾ ਜਦੀ ਤੁਹਾਡਾ SBI ਬੈਂਕ ਹੈ ਤਾਂ ਲੁਧਿਆਣੇ ਦੇ ਵਿੱਚ ਲੀਡ ਬੈਂਕ ਆਪਣਾ ਫਵਾਰਾ ਚੌਂਕ ਹੈਗਾ ਜਦੀ OBC ਹੈਗਾ ਤਾਂ ਉਹਦਾ ਵੀ ਲੀਡ ਬੈਂਕ ਕਿਤੇ ਨਾ ਕਿਤੇ ਹੋਏਗਾ ਆਨਲਾਈਨ ਚੈੱਕ ਕਰ ਲਿਓ ਜਿੱਥੇ ਵੀ ਤੁਹਾਨੂੰ ਮਿਲਦਾ ਹੈ ਉੱਥੇ ਜਾ ਕੇ ਕੰਟੈਕਟ ਕਰਕੇ
अपना ये मर्डर सॉल्व करवाना है क्योंकि उन्होंने लिख के दिता हुआ है वो बैंक ही तुहानू हरास कर रहा है उस वेले ते ओदी ले आह चीजां तुसी रिटर्न च कर लियो फिर वो कह रहा है राइट ए लैटर मैं फिर कह रहा है वर्बल गल मैनू दस दियो जदों मैं कहना भी मैनू रिटर्न भेजो मैनू अज तक किसी का रिटर्न नहीं आया ओदा यही हल है तुसी अपने लैवल ते मैनू उन्होंने कहा भी तुसी अपने ते गल नहीं लैनी ये स्कूल का काम है स्कूल ने लैटर और यही चीजा मैं तुहानू पहला कह रहा भी जदी बैंक कोई भी कटौती लाता हैगा तो वह तुसी लैटर लेके रिफंड करा लेनी हैगी है नहीं करता तो अगला स्टैप उन्होंने दसता है भी लीड बैंक ना गल करनी हैगी लीड बैंक ने नालों नाल कॉल करके उन्होंने पूछ लेना रिफंड करा सरकारी खाते से कोई चार्जिस नहीं लगने है ध्यान रखे जाए इस चीज़ का ये क्लीयर हो जाना चाहिए तुहानू सारियां नू भी किदा ये रिगार्डिंग एक मिनट मैम रिगार्डिंग किदा ये सोल्यूशन करना है हाँ जी मैम अगे दसो जी प्रॉब्लम बोलो हाँ जी सर आज मैं ना एप्लीकेशन देन गई सी आई रिवर्सल वास्ते ही ओके जी ते सर ओ कहंदे फिर जे तुसी ए रिवर्सल लेनी है तो जेड़ा इंटरेस्ट तो अनु क्रेडिट हुंदा सी वो भी रिवर्स कर लेने हैं ठीक है मैडम तुसी ए गल्ला वर्बल कीती ना उना नाल हाँ जी सर मैं पॉइंट रिपीट कर गया उना नु को साडू कागज दे उते ए वर्ड लिख के दे दो लिख सकते हैं उन्होंने लिखना नहीं मैडम उन्होंने क्योंकि जदि लिख बैठते हैं उन्होंने जॉब से गल आ जानी है सीधी कभी लिख के नहीं देंगे तुम एग्जाम्पल एक एग्जाम्पल लेना सारे सांझे तौर पर दसदा है साडा खाता साडे खाते के चार्जिस लगते थे तुम इतने तक ला लो भी बैंक ना गल करके चैकबुक इशू कर ना चार्जिस होंगे 285 रुपए शायद ना बैंक ने वह लैटर आने बाद रिफंड करते हैं जबकि चैकबुक के अज तक रिफंड नहीं हुए थे अज की रेट से मेरे बैंक वालों एक भी चार्जिस नहीं लाए जाते एक गल करन दा तरीका कई बैंक नहीं करते प्रोपरली मैनेजर बहुत वधिया साडे बैंक वाला उन्हें गल करके दो दिन ले उपर गल की वो सोल्व करता कई बैंक मैनेजर नहीं होणगे इदां दे तंग करनगे उहदे लई लीड बैंक का ऑप्शन है एक तुहानू जदि कोई रिसीविंग नहीं लैंदा मैं पहला भी तुहानू सारयां नू दस्सिया जदि बैंक तुहाडे तो कोई रिसीविंग नहीं दिंदा या नहीं दिंदा उहनू रजिस्टर्ड पोस्ट ना एक ते दूजे ना रिमाइंडर पहला रजिस्टर्ड उहनू भेज दो लैटर और हफ्ते बाद जदि जवाब नहीं आंदा ਉਹਨੂੰ ਆਪਣੀ ਇੱਕ ਰਜਿਸਟਰੀ ਭੇਜ ਦਿਓ ਨਹੀਂ ਹੈ ਉਹ ਤੋਂ ਬਾਅਦ ਤੁਸੀਂ ਸੇਫ ਹੋ ਆਹ ਕੰਮ ਕਰਨ ਲਈ ਔਰ ਉਹ ਤੋਂ ਬਾਅਦ ਲੀਡ ਬੈਂਕ ਨੂੰ ਇੱਕ ਲੈਟਰ ਜਾਂ ਉਹਨਾਂ ਨੂੰ ਮਿਲ ਲਓ ਜਾ ਕੇ ਜਾਂ ਉਹਨਾਂ ਨੂੰ ਇੱਕ ਲੈਟਰ ਲਿਖ ਦਿਓ ਆਪਣੇ ਔਨਲਾਈਨ ਚੈੱਕ ਕਰਕੇ ਉਹ ਕਾਰਵਾਈ ਹੋ ਜੂਗੀ ਪਰ ਇਹ ਕੀ ਹੈ ਇਹਦੇ ਲਈ ਟਾਈਮ ਲੱਗਦਾ ਹੈਗਾ ਆਪਣਾ ਤੁਹਾਨੂੰ ਅੱਧਾ ਘੰਟਾ ਘੰਟਾ ਦੇਣਾ ਪੈਣਾ ਜਦੋਂ ਇਹ ਇਸ਼ੂ ਆਏਗਾ ਇੱਕ ਵਾਰੀ ਸੋਲਵ ਹੋ ਗਿਆ ਮੈਨੂੰ ਅੱਜ ਮੈਨੂੰ ਹੁਣ ਪ੍ਰੋਬਲਮ ਨਹੀਂ ਆਉਂਦੀ ਕਿਉਂਕਿ ਮੇਰੇ ਚਾਰਜਿਸ ਲੱਗਦੇ ਨਹੀਂ ਇੱਕ ਵਾਰੀ ਤਾਂ ਐਫਰਟ ਕਰਨੇ ਪੈਣੇ ਆ ਅਤੇ ਇਹ ਤਾਂ ਮੈਟਰ ਸੋਲਵ ਹੋ ਜਾਣਾ ਹੈਗਾ ਕੋਈ ਇੱਕ ਬੈਂਕ ਸੀਗਾ ਇੱਕ ਸਕੂਲ ਸੀਗਾ ਉਹਨੇ ਮੈਨੂੰ ਦੱਸਿਆ ਬੈਂਕ ਨੇ ਉਹ ਦੋ ਕਰ ਕਰਕੇ ਪਤਾ ਨਹੀਂ 6,000-7,000 ਰੁਪਇਆ ਉਹਨਾਂ ਦਾ ਬਣਾਤਾ ਸਕੂਲ ਵੀ ਵੱਡਾ ਸੀਗਾ ਉਹ ਹੁਣ 6,000-7,000 ਆਪਾਂ ਜਿਹੜੀ ਆਪਾਂ ਉਹਤੇ ਕਾਰਵਾਈ ਨਾ ਕੀਤੀ ਤਾਂ ਉਹ ਸਾਨੂੰ ਕੋਲੋਂ ਜਮ੍ਹਾਂ ਕਰਾਉਣ ਵਾਲੀ ਗੱਲ ਹੋ ਜਾਣੀ ਹੈ ਜੇ ਆਪਾਂ ਲੈਟਰ ਦੇ ਕੱਢਿਆ ਹੋਊਗਾ ਰਿਮਾਈਂਡਰ ਕੱਢੇ ਹੋਣਗੇ ਬੈਂਕ ਨੂੰ ਅਤੇ ਆਪਾਂ ਆਪਣੇ ਵੱਲੋਂ ਸੇਫ ਹਾਂ ਵੀ ਬੈਂਕ ਨੂੰ ਪੁੱਛੋ ਜੀ ਹੁਣ ਸਾਡੇ ਵੱਲੋਂ ਆਪਾਂ ਲਿਖਤੀ ਲਿਆ ਹੋਇਆ ਠੀਕ ਹੈ ਜੀ ਇਹ ਪੁਆਇੰਟ ਹੁਣ ਤੁਹਾਨੂੰ ਕਲੀਅਰ ਹੋ ਗਿਆ ਹੋਏਗਾ ਵੀ ਜਿਹੜੀ ਮੈਨੂੰ ਕਾਲ ਕਰਦੇ ਹੋ ਤਾਂ ਆਹ ਜਵਾਬ ਹੈੱਡ ਆਫਿਸ ਵੱਲੋਂ ਆਇਆ ਹੋਇਆ ਗੁਰਮੁਖ ਸਰ ਹੈਗੇ ਆ ਜਿਹੜੇ ਚੰਡੀਗੜ੍ਹ ਮਿਡ ਡੇ ਮੀਲ ਦੇ ਹੈੱਡ ਹੈਗੇ ਉੱਥੇ ਇਹ ਮੈਟਰ ਦੇ ਵਿੱਚ ਉਹਨਾਂ ਨੇ ਹੀ ਇਹ ਆਪਣੇ ਨਾਜ਼ਮਾ ਮੈਡਮ ਨੂੰ ਇਹ ਜਵਾਬ ਦਿੱਤਾ ਹੈਗਾ ਠੀਕ ਹੈ ਜੀ ਇਹਦੇ ਰਿਗਾਰਡਿੰਗ ਕਿਸੇ ਨੂੰ ਕੋਈ ਪ੍ਰੋਬਲਮ ਹੈਗੀ ਤਾਂ ਮੈਨੂੰ ਕੋ ਹੁਣੇ ਪੁੱਛ ਲਵੇ ਅਤੇ ਨਹੀਂ ਤਾਂ ਅਗਲੇ ਟੌਪਿਕ 'ਤੇ ਚੱਲੀਏ ਉਸ ਤੋਂ ਬਾਅਦ ਅਗਲਾ ਪੁਆਇੰਟ ਕੋਈ ਕੁਐਸਚਨ ਨਹੀਂ ਹੈਗਾ ਪ੍ਰਾਇਮਰੀ ਕਲਸਟਰ ਹੋਣ ਜਾਂ ਅਪਰ ਪ੍ਰਾਇਮਰੀ ਕਲਸਟਰ ਹੋਣ ਉਹਨਾਂ ਨੇ ਇਹ ਸ਼ੀਟ ਖੋਲ੍ਹ ਕੇ ਇਹ 'ਤੇ ਧਿਆਨ ਰੱਖਣਾ ਹੈਗਾ ਵੀ ਉਹਨਾਂ ਦਾ ਕਿਹੜਾ ਸਕੂਲ ਡਾਟਾ ਫੀਡ ਨਹੀਂ ਕਰ ਰਿਹਾ ਜਾਂ ਅਪਡੇਟ ਨਹੀਂ ਕਰ ਰਿਹਾ ਇੱਥੇ ਇੱਕ ਐਗਜ਼ਾਮਪਲ ਲੈਣੀ ਹੈ ਇੱਥੇ ਪ੍ਰਾਇਮਰੀ ਸਕੂਲ ਬੱਗਾ ਕਲਾਂ ਹੈਗਾ ਜੀ ਬੱਗਾ ਕਲਾਂ
हेलो हां जी सर जी सर सर तानू शीट दिख रही होनी है आप जी ने जून महीने दे विच 840 बेनिफिशियरी शो किए हैं ठीक है जी तुसी 840 दे 40 नू अनाज डिस्ट्रीब्यूट करता ठीक है जी सर हां जी ठीक है सर करता ना जी ये ठीक है हां जी हां जी सर फिर उन्होंने जीरो अनाज किदा वंडदा तुसी ਇਹ ਸਰ ਅੱਗੇ ਪੈਂਡਿੰਗ ਆ ਭਰਨ ਵਾਲਾ ਹੈਗਾ ਜੀ ਸਰ ਮੈਨੂੰ ਸਮਝ ਨਹੀਂ ਆਇਆ 840 ਨੂੰ ਤੁਸੀਂ ਅਨਾਜ ਵੰਡਿਆ ਜਾਂ ਤਾਂ ਤੁਸੀਂ 840 ਫੇਕ ਡਾਟਾ ਪਾਤਾ ਵੀ ਮੇਰਾ ਕੰਮ ਪੂਰਾ ਹੋ ਗਿਆ ਬਾਅਦ ਦੇਖੀ ਜਾਊਗਾ ਹੁਣ ਇਹ ਜੀਰੋ ਤੁਹਾਡਾ ਜਿਹੜੀ 840 ਨੂੰ ਤੁਸੀਂ ਵੰਡਿਆ ਸੀਗਾ ਤਾਂ ਤੁਹਾਨੂੰ ਅਨਾਜ ਵੀ ਪਤਾ ਹੋਣਾ ਨਾ ਵੀ ਇੰਨਾ ਨਾ ਵੰਡਿਆ ਤੁਸੀਂ ਨਾਲੋਂ ਨਾਲ ਕਿਉਂ ਨੀ ਫੀਡ ਕੀਤਾ ਇਹ ਆਪਣੇ ਆਪ ਨੀ ਸੀ ਹੁੰਦਾ ਸਰ ਇਹ ਆਪਣੇ ਆਪ ਹੀ ਹੁੰਦਾ ਹੈਗਾ ਪਰ ਸਕੂਲਾਂ ਵੱਲੋਂ ਹੀ ਇਹ ਕਿਹਾ ਗਿਆ ਸੀਗਾ ਵੀ ਇਹ ਡਿਫਰ ਕਰਦਾ ਹੈ ਬੱਚਿਆਂ ਕਰਕੇ ਠੀਕ ਹੈ ਜੀ ਹਾਂ ਜੀ ਸਰ ਪਹਿਲਾਂ ਆਪਣੇ ਆਪ ਹੋਇਆ ਸੀ ਬਾਅਦ ਜੀਰੋ ਹੋ ਗਿਆ ਦੇਖਿਆ ਨਹੀਂ ਉਸ ਤੋਂ ਬਾਅਦ ਹੁਣ ਕਰ ਦਿੰਦੇ ਆ ਇਹਨੂੰ ਦੁਬਾਰਾ ਮੈਂ ਦੱਸ ਦਿੰਦਾ ਸਰ ਇਹ ਆਪਣੇ ਆਪ ਕਿਉਂ ਨਹੀਂ ਹੋਇਆ ਕਿਉਂਕਿ ਤੁਸੀਂ ਫਾਰਮੂਲੇ ਦੇ ਵਿੱਚ 0-0 ਫੀਡ ਕਰਤਾ ਜਿਨ੍ਹਾਂ ਨੇ ਫਾਰਮੂਲਾ ਨਹੀਂ ਛੇੜਿਆ ਉਹ ਥੱਲੜੀ ਵਾਲਾ ਹੀ ਕਾਲਮ ਦੇਖ ਲਓ ਬੱਗਾ ਕਲਾਂ ਦਾ ਉਹਨਾਂ ਦੇ ਡਾਟਾ ਆਇਆ ਹੋਇਆ ਜਿਨ੍ਹਾਂ ਦੇ ਫਾਰਮੂਲੇ ਲੱਗੇ ਉਹ ਫਾਰਮੂਲੇ ਦੇ ਹਿਸਾਬ ਨਾਲ ਆ ਗਿਆ ਹੋਇਆ ਜਾਂ ਤੁਸੀਂ ਸਰ ਸਿੰਪਲ ਜੀ ਗੱਲ ਹੈ ਆਪਣੇ ਆਪ ਆਇਆ ਨਹੀਂ ਚਲੋ ਨਹੀਂ ਆਇਆ ਆਪਣੇ ਆਪ ਤੁਹਾਡੇ ਕੋਲ ਆਪਸ਼ਨ ਦਿੱਤਾ ਹੋਇਆ ਤੁਸੀਂ ਫੀਡ ਤਾਂ ਕਰਨਾ ਹੀ ਤੁਹਾਡੇ ਸਾਹਮਣੇ ਤੁਸੀਂ ਦੇਖਦੇ ਹੀ ਨਹੀਂ ਇਹਦਾ ਮਤਲਬ ਵੀ 840 ਭਰਿਆ ਤੇ ਬੱਚੇ ਦਾ ਅਨਾਜ ਕਿੰਨਾ ਕਿੰਨਾ ਹੋਇਆ ਉਹ ਦੇਖਣਾ ਸੀ ਤੁਸੀਂ ਇਹ ਪਲੀਜ਼ ਚੈੱਕ ਕਰੋ ਸਰ ਇਕੱਲਾ ਫੀਡ ਕਰਨ ਦਾ ਕੰਮ ਨਹੀਂ ਹੈਗਾ ਫੀਡ ਕਰਤਾ ਤੇ ਉਹ ਵੀ ਇਨਕੰਪਲੀਟ ਡਾਟਾ ਰਹਿਣ ਤਾਂ ਤੁਸੀਂ ਚੈੱਕ ਕਰਨਾ ਇਹ ਅੱਜ ਇਹਨੂੰ ਕੰਪਲੀਟ ਕਰਿਓ ਬਾਕੀ ਸਕੂਲਸ ਵੀ ਸਾਰੀਆਂ ਸ਼ੀਟਾਂ ਚੈੱਕ ਕਰ ਲਓ ਆਪਣੀਆਂ ਆਪਣੀਆਂ ਕਿਤੇ ਗਲਤੀ ਨਾ ਹੋਵੇ ਮੈਂ ਹੁਣ ਸਾਰੀ ਪੂਰਾ ਪੁਆਇੰਟ ਸਾਰਿਆਂ ਦੀਆਂ ਗਲਤੀਆਂ ਸ਼ੋਅ ਕਰ ਰਿਹਾ ਵੀ ਕਿੰਨੇ ਕਿੰਨੇ ਕੀ ਗਲਤੀ ਕੀਤੀ ਹੋਈ ਹੈ ਤੋਂ ਬਾਅਦ ਹੈ अपना स्कूल सिमेट्री रोड पहली तो पांचवी हैगा इस वेले सिमेट्री रोड पहली तो पांचवी हाँ जी सर हाँ जी मैम मैडम तुसी डाटा चेक कर रहे होने हैं भी प्लीज आ जेड़े मार्किंग कर रहे हैं ना स्क्रीन ते कोई बच्चे ने मोबाइल फड़ाया होना वो प्लीज हटाओ उन्हें ਆ ਸਕਰੀਨ ਤੇ ਫਾਲਤੂ ਚ ਨਾ ਕਰੋ ਬੱਚੇ ਨੂੰ ਮੋਬਾਈਲ ਨਾ ਫੜਾਓ ਮੀਟਿੰਗ ਅਟੈਂਡ ਕਰੋ ਬਾਅਦ ਚ ਫਿਰ ਕੁਐਸਚਨ ਨਹੀਂ ਤੁਹਾਡੇ ਕਲੀਅਰ ਹੁੰਦੇ ਹਾਂਜੀ ਸਰ ਹਾਂਜੀ ਮੈਮ ਮੈਡਮ ਇਹਦੇ ਵਿੱਚ ਤੁਸੀਂ ਆਪਣੀ ਸ਼ੀਟ ਨੂੰ ਚੈੱਕ ਕੀਤਾ ਐਂਡ ਦੇ ਵਿੱਚ ਤੁਹਾਡੇ ਅਨਾਜ ਦੀ ਵੰਡ 0.9925 ਆ ਰਹੀ ਹੈ ਨਹੀਂ ਸਰ ਇੱਥੇ ਨਹੀਂ ਮੈਂ ਦੇਖਿਆ ਸੀ ਪਲੀਜ਼ ਇਹ ਚੈੱਕ ਕਰਨਾ ਹੈ ਤੁਸੀਂ ਵੀ ਚੈੱਕ ਕਰਨਾ ਹੈ ਬਾਕੀ ਸਾਰੇ ਸਕੂਲਾਂ ਨੇ ਵੀ ਇਹ ਚੈੱਕ ਕਰਨਾ ਹੈ ਫੀਡ ਕਰਨ ਤੋਂ ਬਾਅਦ ਵੀ ਐਂਡ ਦੇ ਵਿੱਚ ਅਨਾਜ 0.1 ਆ ਰਿਹਾ 100 ਗ੍ਰਾਮ ਆ ਰਿਹਾ ਪ੍ਰਾਇਮਰੀ ਲੈ ਅਪਰ ਪ੍ਰਾਇਮਰੀ ਲੈ 0.15 ਆਣਾ ਚਾਹੀਦਾ ਤੁਸੀਂ ਇਹ ਡਾਟਾ ਅੱਜ ਠੀਕ ਕਰਨਾ ਹੈਗਾ ਸਰ ਕਰੈਕਸ਼ਨ ਕੀ ਹੈ ਉਹ ਸਮਝਾ ਦਿਓ ਇਹ ਦੱਸ ਦੇਣਾ ਓਕੇ ਦੱਸ ਰਿਹਾ ਮੈਮ ਜਾਂ ਤਾਂ ਤੁਹਾਡਾ ਬੈਨੀਫੀਸ਼ਰੀ ਗਲਤ ਹੈ ਜਾਂ ਜਿਹੜਾ ਬੈਨੀਫੀਸ਼ਰੀ ਨੂੰ ਅਨਾਜ ਵੰਡਿਆ ਉਹ ਗਲਤ ਹੈ ਅੱਛਾ ਜੀ ਠੀਕ ਹੈ ਜੀ ਇਹਦੇ ਵਿੱਚ ਤੁਸੀਂ ਮੇਰੇ ਹਿਸਾਬ ਨਾਲ ਦੇਖੋ ਇੱਥੇ 2412 ਤੁਸੀਂ ਅਨਾਜ 2412 ਬੱਚਿਆਂ ਨੂੰ ਵੰਡਿਆ ਜਿੰਨਾ ਅਨਾਜ ਤੁਸੀਂ ਪਾਇਆ ਠੀਕ ਹੈ ਜੀ ਇਹ ਚੈੱਕ ਕਰਕੇ ਇਹਨੂੰ ਸਹੀ ਕਰਨਾ ਹੈਗਾ ਨੋਟ ਕਰ ਲਓ ਜੀ ਇਹਨੂੰ ਠੀਕ ਹੈ ਉਸ ਤੋਂ ਬਾਅਦ ਅਗਲਾ ਸਕੂਲ ਸਰ ਸਾਡੀ ਵੀ ਇਹੀ ਪ੍ਰੋਬਲਮ ਹੈ ਸਕੂਲ ਬੋਲੋ ਮੈਮ ਤੇ ਮੀਨਾ ਬੋਲੋ ਮੈਡਮ ਹਿੰਦੂ ਪੁੱਤਰੀ ਪਾਠਸ਼ਾਲਾ ਕਿਹੜੇ ਮਹੀਨੇ ਚ ਇਸ਼ੂ ਹੈ ਸਾਡਾ ਸਰ ਉਸ ਦਿਨ ਤੁਹਾਨੂੰ ਰਿੰਗ ਕੀਤੀ ਸੀ ਨਾ ਸਾਡਾ ਮਾਰਚ ਦਾ ਤਾਂ ਠੀਕ ਹੋ ਗਿਆ ਅਸੀਂ ਕੀਤਾ ਅਪ੍ਰੈਲ ਦਾ ਵੀ ਠੀਕ ਹੋ ਗਿਆ ਤੇ ਮਈ ਦਾ ਪਿਛਲਾ ਨਹੀਂ ਠੀਕ ਹੋ ਰਿਹਾ ਉਹ ਪਤਾ ਨਹੀਂ ਕਿਉਂ ਨਹੀਂ ਹੋ ਰਿਹਾ ਕਿਉਂਕਿ ਅਸੀਂ ਤਾਂ ਹੀ ਨੈਕਸਟ ਨਹੀਂ ਫੀਡ ਕੀਤਾ ਕਿ ਪਹਿਲਾਂ ਪਿਛਲੀ ਕਰੈਕਸ਼ਨ ਹੋ ਜਾਵੇ ਮੈਨੂੰ ਦਿਸ ਗਿਆ ਮੈਡਮ ਮੈਂ ਹੁਣੇ ਸ਼ੋਅ ਕਰ ਰਿਹਾ 1 ਸੈਕਿੰਡ ਦਿਓ ਹੋਲਡ ਕਰਿਓ 1 ਸੈਕਿੰਡ ਵੇਟ ਕਰਿਓ ਹਾਂਜੀ ਹੈਲੋ ਹਾਂਜੀ ਹਾਂਜੀ ਸਰ ਦੇਖੋ ਜੀ ਮੈਮ ਸਟੈਪ ਬਾਏ ਸਟੈਪ ਤੁਹਾਡੇ ਤੇ ਵੀ ਆਣਾ ਪਹਿਲਾਂ ਇਥੋਂ ਸ਼ੀਟ ਤੋਂ ਦੇਖ ਲਈਏ
आलोवाल ने उही गलती की जी बग्गा कलां दी सीगी उन्होंने बच्चों की गिनती आ देखो जी आलोवाल वाले सर जी बेनीफिशरी आप जी ने पाते है अनाज उन्होंने वंडिया नहीं है आलोवाल वाले सर रंजीत सर है हो हाँ सर आ चेक करो अपना 16 अप्रैल तो 30 अप्रैल का डाटा चेक करो ये बेनीफिशरी ऐड करते हैं पर अनाज नहीं ऐड किया जीरो आ रहा एंड दे विच बिल्कुल अनाज नहीं वंडिया जो वंडता है तो उसे फिगर नहीं पाई है सर मैं रंजीत बोला रंजीत सर हाँ रंजीत सर आलोवाल वाले ओके ठीक है जिहड़ा कंसर्न इहदे नाल नोट कर लवे जिहड़ा भी कंसर्न कलस्टर है इहदे नाल प्राइमरी स्कूल आलोवाल दे नाल ਉਹ ਨੋਟ ਕਰ ਲਵੇ ਵੀ ਇਹਨਾਂ ਦਾ 16 to 30 April ਦੇ ਵਿੱਚ ਡਾਟਾ ਗਲਤ ਹੈ ਉਹਨੂੰ ਨੋਟ ਕਰਾ ਦਿੱਤਾ ਜਾਵੇ ਮੀਟਿੰਗ ਦੇ ਵਿੱਚ ਕਾਇੰਡਲੀ ਛੱਡ ਕੇ ਨਾ ਜਾਇਆ ਕਰੋ ਮੀਟਿੰਗ ਪੂਰੀ ਥੋੜ੍ਹੀ ਨਾ ਹੋਈ ਹੈ ਅਜੇ ਅਗਲਾ ਸਕੂਲ ਹੈਗਾ ਜੀ ਬੌਂਕਰ ਡੋਗਰਾ ਆਪਣਾ ਡਾਟਾ ਫਿਲ ਕਰੋ ਜੀ ਇੱਥੇ ਜ਼ੀਰੋ ਹੈ ਤਾਂ 00 ਫਿਲ ਕਰੋ ਬਲੈਂਕ ਨਹੀਂ ਛੱਡਣਾ ਹੈਗਾ ਕੋਈ ਵੀ ਸੈੱਲ ਅੱਗੇ ਆਈਏ ਮਲਕਪੁਰ ਵੇਟ मैडम आप जी ने अनाज ज्यादा वंडिया है इनू चेक करो 16 अप्रैल तो 30 अप्रैल ताड़ी स्क्रीन ते शो हो रहा है 922 नोट कर लो जी इनू दोबारा ना मेनू दसना पवे 922 बच्चों का अनाज तुसी देना सी और तुसी अप्रोक्सीमेटली 992 बच्चों का देता है फीडिंग दे विच गलती है बेनीफिशरी जां अनाज दे विच इसे तरह अगला स्कूल है पोस्टल कलोनी टोटल बेनीफिशरी 1335 है और अनाज ज्यादा घट दिता या बेनीफिशरी गलत भरे हुए है नोट कर लिया जाए मैं जेडे स्कूल बोल रहे हैं जी नहीं बोलते तो नोट उन्होंने कलस्टर जरूर कर लें हाँ जी सर नोट कर लिया हाँ जी ठीक है सर ठीक है जी अगला स्कूल है तलवाड़ा हाँ जी सर तलवाड़ा स्कूल मैडम 1320 बच्चे है तुसी राइस 70.4 भरे है और वीट तुसी नेगेटिव कितना बच्चों तो वापस ले लिया अनाज नहीं सर नेगेटिव नहीं वापस तो नहीं लिया पिछला सर माइनस का होना सर ये नहीं नहीं मैडम इथे दा डिस्ट्रीब्यूशन नेगेटिव थोड़ा होंदी है अच्छा जी ठीक है सर माइनस फिर नहीं लिखती सॉरी गलती ना लिखा गया होना कोई गल नहीं तुसी इनू चेक करया करो खुद एंड च जेडी तुहाडा नहीं आ रहा ते इनू तुसी एक ठीक करना हैगा ठीक है जी नेगेटिव नहीं आना चाहिए टाइपिंग च गलती है तुहाडी अगला स्कूल सुमित्री रोड पहली तो पांचवी इन्हां दा फिर दोबारा डाटा गलत है ये भी चेक करन सुमित्री रोड पहली तो पांचवी 16 अप्रैल तो 30 अप्रैल उस तो बाद हिंदू पुत्री पाठशाला हाँ जी मैम हाँ जी देखो मैडम जी तुसी अनाज बच्चों नूं नैगेटिव च वंडी जांदे हो अनाज नैगेटिव थोड़ा वंडिया जांदा है तो बच्चों तो लैण लग पे तुसी आपां देना है उन्होंने ਨਹੀਂ ਸਰ ਉਦੋਂ ਹੈ ਨਹੀਂ ਸੀ ਨਾ ਤਾਂ ਫਿਰ ਉਦੋਂ ਦਾ ਹੀ ਆ ਮੈਂ ਵੰਡ ਥੋੜੀ ਨਾ ਨੈਗੇਟਿਵ ਹੁੰਦੀ ਆ ਤੇ ਖੁਦ ਸੋਚੋ ਵੰਡ ਨੈਗੇਟਿਵ ਉਹਨੇ ਆਪਣੇ ਆਪ ਐਂਡ ਚ ਕਲੋਜ਼ਿੰਗ ਬੈਲੈਂਸ ਨੈਗੇਟਿਵ ਹੋਊਗਾ ਤੁਹਾਡਾ ਵੰਡ ਥੋੜਾ ਨਾ ਨੈਗੇਟਿਵ ਹੋ ਜਾਊਗੀ ਇਹਨੂੰ ਸਹੀ ਕਰੋ ਹਾਂ ਇੱਥੇ ਹੀ ਮਤਲਬ ਪ੍ਰੋਬਲਮ ਆਈ ਸੀ ਚਲੋ ਇਹ ਵਾਲਾ ਡਾਟਾ ਤਾਂ ਮੈਨੂੰ ਦੇਸ ਹੀ ਰਿਹਾ ਵੀ ਤੁਸੀਂ ਗਲਤੀ ਮੈਂ ਇਹਨੂੰ ਰੈਕਟੀਫਾਈ ਕਰ ਦਿੰਦਾ ਹੈਗਾ ਇੱਥੇ ਤੇ ਅਗਲੀ ਵਾਰ ਤੋਂ ਪਲੀਜ਼ ਧਿਆਨ ਨਾਲ ਫਿਲ ਕਰਿਓ ਤੁਹਾਡਾ ਡਾਟਾ ਹੁਣ ਸਹੀ ਹੋ ਗਿਆ ਸਿਰਫ ਮਾਈਨਸ ਲਾਇਆ ਹੋਇਆ ਸੀ ਤੁਸੀਂ ਅੱਗੇ ਠੀਕ ਹੈ ਜੀ ਠੀਕ ਹੈ ਅਗਲਾ ਸਕੂਲ ਆਪਾਂ ਹੁਣ ਮਹੀਨਾ ਕਰ ਰਹੇ ਹਾਂ 1 ਮਈ ਤੋਂ 14 ਮਈ ਹੈਲੋ ਜਗਜੀਤ ਸਰ ਇੱਕ ਗੱਲ ਪੁੱਛਣੀ ਸੀਗੀ ਹਾਂਜੀ ਮੈਮ ਜੀ ਬੋਲੋ ਜੀ ਮੈਮ ਸਰ ਦੇਖੋ ਜਿਹੜਾ ਹੁਣ ਜਿਵੇਂ ਜਿਹੜਾ ਦੋਨੋਂ ਕਣਕ ਚਾਵਲ ਦੋਨੋਂ ਮਾਈਨਸ ਆ ਸਾਡੇ ਕੋਲ ਹੁਣ ਹੈ ਨਹੀਂਗੇ ਫਿਰ ਆਪਾਂ ਤਾਂ ਵੰਡਾਂਗੇ ਨਹੀਂ ਕਿਉਂਕਿ ਸਾਡੇ ਕੋਲ ਅਨਾਜ ਤਾਂ ਹੈ ਹੀ ਨਹੀਂਗਾ ਹੁਣ ਕਿਹੜੇ ਮਹੀਨੇ ਦੀ ਗੱਲ ਕਰ ਰਹੇ ਹੋ ਸਰ ਮੈਂ ਅੱਗੇ ਗੱਲ ਕਰਦੀ ਪਈ ਹਾਂ ਜੁਲਾਈ ਅਗਸਤ ਦੀ ਜੁਲਾਈ ਅਗਸਤ ਦੀ ਜੁਲਾਈ ਵਿੱਚ ਮੇਰੇ ਕੋਲ ਹਾਂਜੀ ਅਨਾਜ ਆ ਗਿਆ ਨਾ ਮੈਡਮ ਜੁਲਾਈ ਦੇ ਵਿੱਚ ਸਰ ਉਹ ਵੀ ਖਤਮ ਹੋ ਗਿਆ ਹੁਣ ਤੁਸੀਂ ਜਦੋਂ ਮੇਰਾ ਆਈਆਰੀ ਦਾ ਚੈੱਕ ਕਰੋਗੇ ਨਾ ਉੱਥੇ ਮੈਨੂੰ ਦੱਸਿਓ ਮਤਲਬ ਕਿ ਵੀ ਮੇਰਾ ਮਾਈਨਸ ਚਾ ਦੋ ਨਾ ਜੀ ਮੈਨੂੰ ਪੁਆਇੰਟ ਆਊਟ ਕਰਿਓ ਮੈਂ ਉੱਥੇ ਦੇਖ ਲਾਂਗਾ ਠੀਕ ਹੈ ਜਦੋਂ ਜਿਹੜਾ ਪੇਜ ਆਊਗਾ ਉੱਥੇ ਮੈਨੂੰ ਕੁਐਸਚਨ ਪਲੀਜ਼ ਅਰਾਈਜ਼ ਕਰੋ ਵਿੱਚ ਫਿਰ ਰੁਕ ਜਾਂਦਾ ਕੰਮ ਠੀਕ ਹੈ ਜੀ ਮਲਕਪੁਰ ਵੇਟ ਓਕੇ ਸਰ ਓਕੇ ਮਲਕਪੁਰ ਵੇਟ ਆਪਣਾ ਡਾਟਾ 1 ਮਈ ਤੋਂ 14 ਮਈ ਦਾ ਠੀਕ ਕਰੋ ਜੀ ਗਲਤ ਹੈ ਉਸ ਤੋਂ ਬਾਅਦ ਸਮਿਟਰੀ ਰੋਡ ਫਿਰ ਗਲਤ ਹੈ ਜੀ ਪਲੀਜ਼ ਚੈੱਕ ਕਰੋ ਹਿੰਦੂ ਪੁੱਤਰੀ ਨੇ ਫਿਰ ਡਾਟਾ ਗਲਤ ਭਰਿਆ ਮੈਡਮ ਹੁਣ ਤੁਸੀਂ ਆਪਣੇ ਆਪ ਨੈਗੇਟਿਵ ਹਟਾਉਣਾ ਜੀ ਇਹਨਾਂ ਸ਼ੀਟਾਂ ਦੇ ਵਿੱਚ ਅੱਛਾ ਜੀ ਠੀਕ ਹੈ ਜੀ
उस तो बाद अगला शीट है अपनी 15 मई तो 31 मई दे विच बाकी सारे का ठीक है। हिंदू पुत्री का नैगेटिव चाहे प्लीज चेक कर लेना नैगेटिव हटाना इन्होंने बाकी ठीक है ओके जिन्हों का आह हजे भी डी आई वी चलो एंड च लिना पॉइंट पॉइंट ओके ओके तलवाड़े का डाटा गलत है जी 1 जून तो 30 जून का वह चेक कर तलवाड़े वाले मैडम है जी हाँ जी सर हाँ जी हाँ जी मैम ता एक डाटा गलत है एक मैडम आप जी ने इतने कुछ कमेंट दिते हुए है भी भरिया 84.860 है ते कमेंट दे विच -47.260 है इहदा मतलब की है जी सर ये मैं तुहाडे कोल आके क्लीयर करूंगी सर मैनू थोड़ा जा डाउट है इहदे विच उस टाइम मैनू क्लीयर नहीं सी मैं कमेंट्स दे गई सी सर नाल ठीक है हां जी मैं आके सर ठीक है वधिया कमेंट दिते है पर ये ध्यान रखियो भी मैं कमेंट दे बेस ते कदी जवाब नहीं दित्ता इहदे विच पॉसिबल नहीं हैगा भी कल्ले कल्ले पॉइंट ठीक है तुसीं नोट कर लो इत्थे देता वैलेंट को सर लास्ट तक हां जी मैं लास्ट तक कमेंट्स दिते हुए हैं सॉरी सर मैं कमेंट दिते मैनू नॉलेज नहीं सी उस टाइम मैडम कोई गल नहीं मैं कहा भी तुसीं जदी मेरे तो कोई जवाब इहदे उत्ते चाहिदा तां इह दित्ता नहीं जाणा कमेंट दिते आ वैलेंट गुड फ्यूचर दे विच रहणगे तुसीं मैनू अगे भी पुछ सकदे हो रिगार्डिंग ठीक है अपना एंडला बैलेंस सही करो मैडम अनाज गलत वंडिया जां बच्चियां दी बेनिफिशियरी गलत सर इह फिर सारीयां शीट्स दे विच ही प्रॉब्लम होएगी लास्ट तक तो मैं तुहाडे कोल आके सर क्लियर कर दांगी हां जी ओह कर लांगे मैम बेनिफिशियरी गलत है इस महीने दे विच जां अनाज दी वंड इस महीने पर्टिकुलर च 1 जून तो 30 जून चेक करना है तुसी ठीक है जी थोड़ा बहुत ही फर्क है ठीक है ठीक है तो बाद उस तो बाद जुलाई शुरू करन तो पहला मैं बैक जा रहे हैं दोबारा तो एक मिनट सॉरी अपर प्राइमरी रह गया अपर प्राइमरी चाहिए ओके जी अपर प्राइमरी दे विच सरगोदा खालसा गर्ल्स सीनियर सेकेंडरी स्कूल हैगा जी ओके जी जिहड़ा कंसर्न कलस्टर हैगा इहदे नाल दा वो प्लीज नोट कर लवे इन्हां ने जिहड़ा अनाज वंडिया है वह पर बच्चा 1 किलो 350 ग्राम के हिसाब नाल बनता हैगा ये प्लीज चैक करन इन्हां ने बच्चे घट है अनाज ज़्यादा पाता हैगा तो ये डाटा सही करन ये पहली ही गलती है अजे मार्च के विच ही ये गलत हैगे है तो 23 तो 31 मार्च के विच ये डाटा इन्हां ने सही करना है बाकी सारे अपर प्राइमरी का डाटा ठीक है जी उस तो बाद 1 अप्रैल तो 15 अप्रैल दे विच आईए मैडम मीटिंग ले रहा सी एक सेकंड हाँ हाँ जी इस दे विच 1 तो 15 अप्रैल इस दे विच मिडल स्कूल लादियां खुर दा डाटा गलत है वो प्लीज चेक कर लवे कंसर्न कलस्टर भी नोट कर ले ठीक करवाना है लादियां खुरद मिडल स्कूल उस तो बाद बाकी आलमोस्ट सही है जी 16 अप्रैल तो 30 अप्रैल दे विच लादियां खुर्द फिर गलत है जी और बाकी ठीक है
उस तो बाद 1 मई तो 14 मई च लादियां खुरद फिर गलत है। एक NCLP 18 भी गलत है डाटा। अनाज थोड़ा जा ज्यादा दिता उन्होंने 15 आना चाहिए भी 0.16 दिता हुआ है। एक कंसर्न कलस्टर ये भी नोट करे NCLP 18 तो NCLP 18 खुद च भी नोट करे भी इन्होंने यह अनाज की वंड गलत पाई हुई है। 1 मई तो 14 मई उस तो बाद 15 मई तो 31 मई च मिडल स्कूल आलोवाल का गलत है। मिडल स्कूल हुसैनपुरे का गलत है। उस तो बाद अगला 1 जून तो 30 जून दे विच इस दे विच ठीक भरिया हुआ डाटा। बैक टू प्राइमरी स्कूल्स तेई तो 31 मार्च तक आलमोस्ट सारे ने अनाज वंडिया। उस तो बाद 1 तो 15 अप्रैल का भी आलमोस्ट सारे ने वंडिया ठीक है जी। इस दे विच शो होने लग पिया भी ये स्कूलों ने अनाज नहीं वंडिया। बाड़ेवाल डोगरा भोलेवाल कदीम बौंकल डोगरा ते छौनी महला। उस तो बाद जसियां ते सीनियर सेकेंडरी PAU पहली तो पांचवी इन्होंने हजे तक अनाज एक बच्चे नू भी नहीं वंडिया ये शो हो रहा है। ए स्कूल नोट कर लेन भी ओह अपना डाटा अज हर हालत इतने फीड किया हो एरर नहीं आना चाहिए। DIV जो लेके आ रहा है ये डाटा फीड हो संबंधित कलस्टर ध्यान रखन भी बार बार मैन ना कहना पवे भी नोट करो नालों नाल नोट करी जान। मैनू लगता है भी कुछ स्कूल एंड च अटेंडेंस लवेंगे पता लग जाएगा किड़े किड़े इस वेले अवेलेबल नहीं है। उस तो बाद अगला अपना मई का डाटा आह जिन्हों के DIV आ रहा फिर नाम लवान स्कूलों के इन्होंने डाटा अजे तक फीड नहीं किया है। आलोवाल वाले सर जी नाम लिखिए यार आलोवाल। हेलो हाँ जी सर प्राइमरी मिडल प्राइमरी जी प्राइमरी सर तुसी डाटा नहीं फीड कर रहे इतना पिछला पेंडिंग डाटा पिया हुआ आप जी का हो जाएगा आज हो जाएगा। ओके जी आज हो जाना चाहिए सर पूरा आगे तक। अगला स्कूल हैगा जी बाड़ेवाल डोगरा प्राइमरी स्कूल बाड़ेवाल डोगरा जी। हेलो हाँ जी जी हेलो सर सत श्री अकाल। हाँ जी मैम तुसी डाटा नहीं फीड किया हुआ अप्रैल महीने तो ही पेंडिंग जा रहा है मैम तुहाडा बच्चों नु अनाज नहीं वंडिया। हाँ जी सर मैनू ना नहीं सर इथों मिलिया अनाज मैनू हुणे मिलिया थोड़े दिन ही होए आ ते हुण मैं जाके वंडांगी नेक्स्ट वीक मंडे। ओके पर रिकॉर्ड मुताबिक ता तुहाडे कोल अनाज पहला ही पेंडिंग पिया होया हैगा। नहीं सर मेरे को ने, ओ सीगा नेगेटिव सी नेगेटिव सी मेरे को अनाज हुण प्राप्त होया। हां जी सर अनाज हुण प्राप्त होया इस क्वार्टर 24 नु वेट करियो मैम ਤੁਹਾਡਾ ਹੈਗਾ ਬਾੜੇਵਾਲ ਡੋਗਰਾ ਠੀਕ ਹੈ ਮੈਡਮ ਤੁਹਾਡਾ ਨੈਗੇਟਿਵ ਸੀਗਾ ਰਾਈ ਸੀਗੇ ਤੁਹਾਡੇ ਕੋਲ ਕੱਲੇ ਥੋੜੇ ਸੀ ਉਹ ਵੀ। ਚਲੋ ਮੈਡਮ ਇਹਨੂੰ ਕਲੀਅਰ ਕਰੋ ਉਹ ਵੀ ਥੋੜੇ ਸੀ ਕਿਉਂ ਠੀਕ ਹੈ ਜੀ ਇਹਨੂੰ ਮੈਡਮ ਕਲੀਅਰ ਕਰੋ ਓਕੇ ਜੀ ਤੇ ਇਹਦੇ ਵਿੱਚ ਡਾਟਾ ਫੀਡ ਕਰਨਾ ਸ਼ੁਰੂ ਕਰੋ ਜਿੰਨਾ ਜਲਦੀ ਤੋਂ ਜਲਦੀ ਮੈਨੂੰ ਕਲੀਅਰ ਚਾਹੀਦਾ ਹੈਗਾ ਠੀਕ ਹੈ ਜੀ ਠੀਕ ਹੈ ਸਰ ਬਸ ਮੈਂ ਉਹ ਮਤਲਬ ਜਦੋਂ ਵੰਡ ਦੂੰਗੀ ਤੇ ਉਸ ਨਾਲ ਹੀ ਮੈਂ ਤੇ ਫੀਡ ਕਰ ਦੂੰਗੀ ਠੀਕ ਹੈ ਜੀ ਮੈਡਮ। ਉਸ ਤੋਂ ਬਾਅਦ ਅਗਲਾ ਸਕੂਲ ਹੈ ਭੋਲੇਵਾਲ ਕਦੀਮ ਪੋਲੇਵਾਲ ਕਦੀਮ। ਹਾਂਜੀ ਸਰ ਕੀ ਕਰ ਸਤਿ ਸ਼੍ਰੀ ਅਕਾਲ ਸਰ ਜੀ ਸਤਿ ਸ਼੍ਰੀ ਅਕਾਲ ਮੈਮ ਜੀ। ਮੈਡਮ ਤੁਸੀਂ ਡਾਟਾ ਕਿਉਂ ਨਹੀਂ ਫੀਡ ਕੀਤਾ ਜੀ ਅਪ੍ਰੈਲ ਜੀ ਸਰ ਮੈਂ ਕਰ ਦੂੰਗੀ ਜੀ ਹਾਂਜੀ ਮੈਨੂੰ ਦੇਖੋ ਹੁਣ ਸਾਰੇ ਕਰ ਦੂੰਗੀ ਤੁਸੀਂ ਕਿ ਡਿਸਟ੍ਰੀਬਿਊਟ ਕੀਤਾ ਮੈਂ ਕਿਹਾ ਸਾਰਾ 2 2 ਕਿਲੋ ਵੀ ਵੰਡਾ ਸਾਰੀ 4 ਮਹੀਨੇ ਨਹੀਂ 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 ਮੈਡਮ ਮੇਰੀ ਗੱਲ ਸੁਣੋ ਇਹਦਾ ਮੇਰੀ ਗੱਲ ਸੁਣੋ ਮੈਡਮ ਇਹ ਗੱਲ ਤਾਂ ਤੁਸੀਂ ਮੈਨੂੰ ਕਹਿਤੀ ਹੈਗੀ ਵੀ 2 2 ਕਿਲੋ ਕੀ ਵੰਡਾ
ਜਦੋਂ ਉਹ ਸਰਕਾਰ ਕਹਿ ਦੇਵੇ ਨਾ ਵੀ 100-100 ਗ੍ਰਾਮ ਵੀ ਵੰਡਣਾ ਤਾਂ ਆਪਾਂ ਨੂੰ ਉਹ ਵੰਡਣਾ ਪੈਣਾ ਇਹ ਸਮਝੋ ਇਹ ਕਿਸੇ ਹੋਰ ਨੂੰ ਨਾ ਗੱਲ ਕਿਹੋ ਵੀ ਮੈਂ ਆਪਣੇ ਆਪਣੇ ਲੈਵਲ ਤੇ ਕੋਈ ਹੋਰ ਰੀਜ਼ਨ ਹੋਵੇ ਆ ਨਾ ਕਿਹੋ ਵੀ ਮੈਂ ਕਿਲੋ ਕਿਲੋ ਕਰਕੇ ਤਾਂ ਨੀ ਵੰਡਿਆ ਹੈਗਾ ਤੇ ਇਹਨੂੰ ਸੈਟਰਡੇ ਜਾਂ ਮੰਡੇ ਨੂੰ ਹਰ ਹਾਲਤ ਚ ਕਾਰਵਾਈ ਕਰਕੇ ਕਲੀਅਰ ਹੋਵੇ ਔਰ ਡਾਟਾ ਫੀਡ ਹੋਵੇ ਸ਼ਾਮ ਤੱਕ ਨੂੰ ਠੀਕ ਹੈ ਜੀ ਹਾਂਜੀ ਸਰ ਹਾਂਜੀ ਹਾਂਜੀ ਕਰ ਦਿੰਦੇ ਠੀਕ ਹੈ ਠੀਕ ਹੈ ਸਰ ਥੈਂਕ ਯੂ ਅਗਲਾ ਬੌਂਕਰ ਡੋਗਰਾ ਜੀ ਬੌਂਕਰ ਡੋਗਰਾ ਜੀ ਬੌਂਕਰ ਡੋਗਰਾ ਨਹੀਂ ਹੈਗਾ ਅਗਲਾ ਸਕੂਲ ਛੌਣੀ ਮੱਲਾ ਜੀ ਛੌਣੀ ਮੱਲਾ ਵੀ ਨਹੀਂ ਹੈ ਜੀ ਜੱਸੀਆਂ ਪ੍ਰਾਇਮਰੀ ਸਕੂਲ ਜੱਸੀਆਂ ਹੈਲੋ ਹਾਂਜੀ ਮੈਮ ਸਤਿ ਸ਼੍ਰੀ ਅਕਾਲ ਸਰ ਜੱਸੀਆਂ ਤੋਂ ਬੋਲ ਰਹੇ ਮੈਮ ਹਾਂਜੀ ਹਾਂਜੀ ਸਰ ਮੈਡਮ ਤੁਸੀਂ ਡਾਟਾ ਫੀਡ ਨਹੀਂ ਕੀਤਾ ਹੈਗਾ 16 ਅਪ੍ਰੈਲ ਤੋਂ 30 ਅਪ੍ਰੈਲ ਦਾ ਅਨਾਜ ਨਹੀਂ ਵੰਡਿਆ ਹਜੇ ਤੱਕ ਸਰ ਕਰ ਰਹੇ ਹਾਂ ਡਿਸਟ੍ਰੀਬਿਊਟ ਜਿਵੇਂ ਹੀ ਹੋ ਜਾਂਦਾ ਹੈ ਕੰਪਲੀਟ ਅਪਡੇਟ ਕਰ ਦਾਂਗੇ ਨਹੀਂ ਮੈਡਮ ਇਦਾਂ ਨਹੀਂ ਕਰਨਾ ਹੈਗਾ ਜਿੰਨਾ ਡਿਸਟ੍ਰੀਬਿਊਟ ਹੋ ਗਿਆ ਅੱਜ ਸ਼ਾਮ ਤੱਕ ਉਹ ਉਹਨਾਂ ਫੀਡ ਕਰੋ ਮੈਡਮ ਉਹ ਤੋਂ ਬਾਅਦ ਜਦੋਂ ਪੂਰਾ ਹੋਵੇ ਜਾਂ ਅਗਲਾ ਜੋ ਵੀ ਅਪਡੇਟ ਹੋਵੇ ਉਦੋਂ ਫੀਡ ਕਰਨਾ ਉਹ ਫਿਲਹਾਲ ਅੱਜ ਜਿੰਨਾ ਜਿਹੜੇ ਜਿਹੜੇ ਮਹੀਨੇ ਦਾ ਜਿੰਨਾ ਜਿੰਨਾ ਵੰਡਿਆ ਹੈਗਾ ਜਿੰਨੇ ਬੱਚਿਆਂ ਦਾ ਉਹ ਸ਼ੀਟ ਖੋਲ ਕੇ ਉਹਨੂੰ ਫੀਡ ਅਪਡੇਟ ਕਰੋ ਮੈਮ ਠੀਕ ਹੈ ਜੀ ਹਾਂਜੀ ਠੀਕ ਹੈ ਸਰ ਓਕੇ ਜੀ ਓਕੇ ਨੈਕਸਟ ਸਕੂਲ ਹੈ ਜੀ ਪੀਏਯੂ ਅੱਜ ਕਰਨਾ ਜਿੰਨੇ ਗਵਰਨਮੈਂਟ ਪ੍ਰਾਇਮਰੀ ਸਕੂਲ ਸੌਰੀ ਸੀਨੀਅਰ ਸੈਕੰਡਰੀ ਸਕੂਲ ਪੀਏਯੂ ਪਹਿਲੀ ਤੋਂ ਪੰਜਵੀਂ ਇਹ ਵੀ ਅਵੇਲੇਬਲ ਨਹੀਂ ਹੈ ਮੈਨੂੰ ਲੱਗਦਾ ਪੀਏਯੂ ਪਹਿਲੀ ਤੋਂ ਪੰਜਵੀਂ ਠੀਕ ਹੈ ਜੀ ਅਗਲਾ ਸ਼ਾਹੀ ਮੱਲਾ ਹੈਗਾ ਜੀ ਗਵਰਨਮੈਂਟ ਪ੍ਰਾਇਮਰੀ ਜੀ ਮੈਮ ਮੈਮ ਆਪ ਜੀ ਨੇ ਅਨਾਜ 1 ਮਈ ਤੋਂ 14 ਮਈ ਪਹਿਲਾਂ ਨਹੀਂ ਵੰਡਿਆ ਨਹੀਂ ਵੰਡਿਆ ਜੀ ਜੀ ਸਾਰਾ ਵੰਡ ਦਿੱਤਾ ਓਕੇ ਤੁਸੀਂ ਫਿਰ ਡਾਟੇ ਦੇ ਵਿੱਚ ਅਨਾਜ ਤਾਂ ਵੰਡ ਸ਼ੋ ਕਰਤੀ ਹੈ ਪਰ ਬੈਨੀਫੀਸ਼ਰੀ ਕਿੰਨਿਆਂ ਨੂੰ ਵੰਡਿਆ ਉਹ ਨਹੀਂ ਸ਼ੋ ਕੀਤਾ ਉਹ ਪਲੀਜ਼ ਚੈੱਕ ਕਰਕੇ ਉਹਨੂੰ ਠੀਕ ਕਰਾ ਦਿਓ 1 ਮਈ ਤੋਂ 14 ਮਈ ਲਿਖ ਲਓ ਉਹਦੇ ਵਿੱਚ ਤੁਹਾਡਾ ਡਾਟਾ ਨਹੀਂ ਹੈਗਾ ਠੀਕ ਹੈ ਜੀ ਅੱਛਾ ਠੀਕ ਹੈ ਮੇਰਾ ਓਕੇ ਜੀ ਅਗਲਾ ਸਕੂਲ ਜੱਸੀਆਂ ਦੁਆਰਾ ਆ ਗਿਆ ਛੌਣੀ ਮੱਲਾ ਭੋਲੇਵਾਲ ਕਦੀਮ ਰਿਪੀਟਡ ਡੋਗਰਾ ਦੇਖੋ ਹੁਣ ਇਹ ਸਾਰੇ ਸਕੂਲ ਰਿਪੀਟਡ ਹੋ ਗਏ ਆ ਜਿਨ੍ਹਾਂ ਨੇ ਇਹ ਕੰਮ ਨਹੀਂ ਕੀਤਾ ਉਹ ਅੱਜ ਹਰ ਹਾਲਤ 'ਚ ਇਹ ਆਪਣਾ ਡਾਟਾ ਕੰਪਲੀਟ ਕਰਨ 1 ਮਈ ਤੋਂ 14 ਮਈ ਜਿਹੜਾ ਰਹਿੰਦਾ ਹੈਗਾ ਉਸ ਤੋਂ ਬਾਅਦ 15 ਮਈ ਤੋਂ 31 ਮਈ ਦੇ ਵਿੱਚ ਫਿਰ ਸੇਮ ਸਕੂਲ ਜਾ ਰਹੇ ਹੈਗੇ ਆ ਜੱਸੀਆਂ ਰਿਪੀਟਡ ਹੈ ਓਕੇ ਪ੍ਰਾਇਮਰੀ ਸਕੂਲ ਰੱਜੋਵਾਲ ਹੈਗਾ ਜੀ ਹਾਂਜੀ ਸਰ ਹਾਂਜੀ ਬੋਲੋ ਜੀ ਸਰ ਡਾਟਾ ਨਹੀਂ ਫੀਡ ਕੀਤਾ ਜੀ 15 ਮਈ ਤੋਂ ਬਸ ਕਰ ਦੂੰਗਾ ਸਰ ਉਹ ਆਪਣੇ ਪੈਸੇ ਕੱਲ ਵੰਡਿਆ ਕੱਲ ਬਸ ਸਾਰਾ ਹੀ ਅੱਜ ਕੰਪਲੀਟ ਕਰ ਦੇਣਾ ਅਪ ਟੂ ਡੇਟ ਸਰ ਅਨਾਜ ਦੀ ਗੱਲ ਕਰ ਰਹੇ ਹਾਂ ਜੀ ਮੈਂ ਕਿਹਾ ਅਨਾਜ ਵੀ ਨਾਲ ਹੀ ਕਰ ਦੇਣਾ ਅੱਜ ਸਰ ਚਲੋ ਠੀਕ ਹੈ ਸਰ ਇਹਨੂੰ ਸਰ ਇਦਾਂ ਕਾਲ ਕਰਕੇ ਦੱਸਣਾ ਚੰਗਾ ਨਹੀਂ ਲੱਗਦਾ ਤੁਸੀਂ ਹੁਣ ਕਾਲ ਤੇ ਦੱਸ ਰਹੇ ਹੋ ਅੱਜ ਪਹਿਲਾਂ ਹੀ ਕਰ ਦਿਆ ਕਰੋ ਕੰਮ ਸਰ ਓਕੇ ਡਨ ਸਰ ਠੀਕ ਹੈ ਜੀ ਉਸ ਤੋਂ ਬਾਅਦ ਪੀਏਯੂ ਦੁਆਰਾ ਹੈ ਸ਼ਾਹੀ ਮੱਲਾ ਦੁਆਰਾ ਹੈਗਾ ਪੀਏਯੂ ਆਰ ਐਸ ਮਾਡਲ ਹੈਗਾ ਜੀ ਆਰ ਐਸ ਮਾਡਲ ਜੀ ਸ਼ਾਹੀ ਮੱਲੇ ਦਾ ਕੀ ਆ ਗਿਆ ਮੈਡਮ ਮੈਂ ਤੁਹਾਨੂੰ ਦੱਸਦਾ ਹੈਗਾ ਵੀ ਤੁਹਾਡਾ ਡਾਟਾ ਸ਼ਾਹੀ ਮੱਲੇ ਵਾਲੇ ਮੈਮ ਤੁਹਾਡਾ ਡਾਟਾ ਕੰਪਲੀਟ ਨਹੀਂ ਹੈਗਾ ਉਹਨੂੰ ਕੰਪਲੀਟ ਕਰੋ 15 ਮਈ ਤੋਂ 31 ਮਈ ਦੇ ਵਿੱਚ ਵੀ ਤੁਹਾਡਾ ਪੈਂਡਿੰਗ ਸ਼ੋ ਹੋ ਰਿਹਾ
अनाज वंड ते बेनिफिशियरी दोनों फीड नहीं किए तो भी चेक कर सकते हो शीट खोल के देखो ठीक है जी। अच्छा पता अच्छा पता ओके आरएस मॉडल आरएस मॉडल हैगा जी आरएस मॉडल नहीं हैगा उस तो बाद 1 जून तो 30 जून दे विच फिर वही स्कूल रिपीटेड है जिन्होंने काम नहीं किया होया पूरा इहदे विच जस्सियां नंबर 5 हैगा जी हां जी सर हां जी मैम तुसी डाटा नहीं फीड किया 1 जून तो 30 जून दा जी आज ही भरया जाऊगा चलो ठीक है जी आज सारे ने आज ही काम कर देना मेनू लगता तो पहला कर लिया करो तो भी कहना जरूर होंगे भी आज कर देंगे अगली बार तो काइंडली पहला ही पूरा रखो जी। हेलो हाँ जी जी नवा रजापुर हैगा जी नवा रजापुर प्राइमरी स्कूल नंबर 1 प्लीज माइक ऑफ कर दो आवाज इधर आ रही है नवा राजापुर प्रेजेंट है जी नवा राजापुर हैगा जी नहीं हैगा जी उस तो बाद अगला स्कूल है जी अपना रजोवाल आ गया शाही महल आ गया द्वारा तो पेंडिंग दे विच PAU फिर आ गया है उस तो बाद RS मॉडल फिर आ गया देखो जी यही स्कूल बार बार आ रहे हैं बाकी आलमोस्ट सारे ने काम कंप्लीट किया हुआ है काइंडली अपना आज हर हालत डाटा कंप्लीट करना है 30 अगस्त तक का इदा ही अपर प्राइमरी एक बार देख लीए अपर प्राइमरी दे विच ओके है जवाहर नगर बॉयज अवेलेबल है जी सीनियर सेकेंडरी स्कूल जवाहर नगर बॉयज दसो सर हेलो हाँ जी मैम मैडम 1 अप्रैल तो 15 अप्रैल दे विच हाँ जी हाँ जी आप जी वालों मैं नोट कर हाँ जी आप जी वालों बेनिफिशरी जेड़े पाए गए हो तुसी शुरू दे विच मैनूं लगदा हैडिंग नहीं पढ़िया उत्थे बेनिफिशियरी पाणे सीगे तुसी उत्थे बच्चियां दी गिनती पाती है मैनूं लगदा एक मिनट सर चेक करदी हां जी हां जी नोट कर लो मैडम चेक बाद कर लियो ओदे विच तुसी हां जी हां जी फूड ग्रेन दे विच बेनिफिशियरी हां ऐड करने मैनूं लगदा 1950 आ जिन्हां नूं तुसी सारयां नूं अनाज वंडता होणा हां जी वंडता सर अनाज मैं चेक कर लेनी आ ओ सही कर लियो शुरू दे विच तुसी बेनिफिशरी दे विच अनाज दे विच पूरे बच्चे भरने ठीक है जी ताडी यही गलती है बाकी ओके है सर क्या डेट केड़ी है डेट केड़ी अप्रैल तो 15 अप्रैल जी ठीक है जी बेनिफिशरी चेक करने में कर लेनी होने ठीक है जी अगला 16 अप्रैल तो 30 अप्रैल दा डाटा आपां देखिए सीनियर सेकेंडरी स्कूल PAU 6वीं तो 8वीं अवेलेबल है जी हाँ जी सर हाँ जी मैडम प्राइमरी वाले नहीं आए हैं प्राइमरी वाले नहीं होंगे सर पता नहीं मैनू चलो ठीक है मैडम तुसी ना इतो बाद एक बार कॉल करके उन्होंने बुलाओ उन्होंने जी गलती चलो तुसी मैसेज ला दियो मैं नोट तक कराता है भी अपना जी चीज है पूरी कर लैन जेडे रह गए है उन्होंने मीटिंग मैं दोबारा लैनी है तो बाद जिदा ही कंप्लीट हुई उन्होंने मीटिंग शुरू करा बाद मैम तुहाडा सीनियर सेकेंडरी स्कूल PAU ਦਾ ਠੀਕ ਹੈ ਮੈਮ ਤੁਹਾਡਾ ਡਾਟਾ ਤੁਸੀਂ ਫੀਡ ਨਹੀਂ ਕੀਤਾ ਮੈਡਮ 16 ਅਪ੍ਰੈਲ ਤੋਂ 30 ਅਪ੍ਰੈਲ ਇੰਨਾ ਪੁਰਾਣਾ ਡਾਟਾ ਕਿਦਾਂ ਪੈਂਡਿੰਗ ਹੈ ਸਰ ਐਕਚੁਅਲੀ ਨਾ ਸਾਡੇ 2-3 ਕੇਸਿਸ ਹੋ ਗਏ ਸੀ ਕਰੋਨਾ ਵਾਲੇ ਤੇ ਉਹਦੇ ਕਰਕੇ ਸਕੂਲ ਬੰਦ ਰਹੇ ਆ ਤੇ ਤਾਂ ਵੀ ਥੋੜੀ ਪ੍ਰੀਕਾਸ਼ਨ ਦੇ ਲਈ ਪੇਰੈਂਟਸ ਨੂੰ ਬੁਲਾ ਨਹੀਂ ਦੇ ਸੀ ਅੱਜ ਚੱਲ ਰਿਹਾ ਨਾਜ ਡਿਸਟ੍ਰੀਬਿਊਸ਼ਨ ਹੋ ਰਹੀ ਹੈ ਸਪਟੰਬਰ ਤੱਕ ਦੀ ਓਕੇ ਠੀਕ ਹੈ ਮੈਡਮ ਅੱਜ ਸ਼ਾਮ ਤੱਕ ਇਹ ਡਾਟਾ ਅਪਡੇਟ ਹੋ ਜਾਊਗਾ
ਹਾਂਜੀ ਸਰ ਆਜ ਸ਼ਾਮ ਤੱਕ ਡਾਟਾ ਅਪਡੇਟ ਕਰ ਦੋਗੇ ਮੈਡਮ ਅਪ੍ਰੈਲ ਦਾ ਤੇ ਸੋ ਔਨ ਅੱਗੇ ਜਿਹੜਾ ਜਿਹੜਾ ਹੈਗਾ ਸਰ ਹਾਂਜੀ ਸ਼ਾਮ ਤੱਕ ਤਾਂ ਨਹੀਂ ਹੋਏਗਾ ਸਰ ਕਿਉਂਕਿ ਸਾਨੂੰ ਨਾ ਪ੍ਰੋਪਰ ਮਾਰਚ ਤੋਂ ਸ਼ੁਰੂ ਕਰਨਾ ਪਏਗਾ ਸਾਰਾ ਹਾਂਜੀ हेलो पीएयू वाले मैडम मंडे तक डाटा कंप्लीट किया होगा जी प्लीज ठीक है ठीक हाँ जी एनसीएलपी 17 है का जी एनसीएलपी 17 अवेलेबल है एबसेंट है जी लगता है उस तो बाद अगले डाटे दे चलिए 1 मई तो 14 मई इस दे विच पीएयू दा डाटा पेंडिंग है उस तो बाद एनसीएलपी पेंडिंग है और एनसीएलपी बी अवेलेबल है एनसीएलपी बी सर थोड़ी आवाज बहुत लो आ रही है उन एनसीएलपी बी है प्रेजेंट काइंडली बाकी जने माइक बंद कर दो जिन्हों का जिन्हों गल नहीं हो रही ओदे करके शायद आवाज दे विच डिस्टरबेंस होवे नहीं आ रही एनसीएलपी बी भी अवेलेबल नहीं है क्लस्टर काइंडली नोट करे इन्हों ये कहा जाए मीटिंग से जरूर अटेंड हो गलतियां किदा सही होनगियां या एरर किदा दसांगे इन्हों हेलो हाँ जी सर आई आलू स्कूल से हाँ जी मैम सर अब तुम पूछना सीगा अपने को राइस तो पॉजिटिव 6 किलो आ रहे हैं ते वीट नेगेटिव है ते आप किमे बच्चे नु देइए फिर मैडम जिथे तक अनाज दे हुंदा उथे तक देना है ताडा केड़े महीने तक क्लियर हो गया साडा सर जून तक क्लियर है जुलाई च बस नेगेटिव होने शुरू हो रहा है जुलाई च कितने दिन कवर हो जाएंगे मैम सिर्फ राइस ही कवर होंगे सर वो 6 किलो ही ने ओके वो भी दो चार बच्चों नु ही होंगे एक गल एक क्लियर करियो तुसी पिछला नेगेटिव ता नहीं ए च क्लियर कीता नेगेटिव किदा सर जेड़ा पुराना नेगेटिव चले आ रहा सी मार्च दा हां जी सर वो असी वो तो ओदा ही चले आ रहा सर वो विच अपने आप ऐड हुंदा रहंदा ना जेड़ी रिसीविंग है नहीं वो तो ऐड हो रहा ना मैडम पर ओहो अपना आज दी रेट च ओने नेगेटिव तक तुसी वो स्टैंड करना हैगा बाकी ओनू पिछला क्लियर नहीं करना हैगा नेगेटिव मेरी गल समझो तो शीट दे अकॉर्डिंग देखोगे सारे स्कूलों एक सांझी गल दस दिना जिन्ना नेगेटिव आप जी का मार्च का लॉकडाउन शुरू होने तो पहला सीगा ओना ही नैगेटिव ताडा जदों तक नहीं हो जाता उतो तक तुसी अनाज वंडना हैगा क्योंकि ये अनाज सारा ताडा नवा हैगा जिहड़ा बच्चों नू वंडना ही वंडना पिछला नैगेटिव अगे क्लीयर होएगा जदों ये लॉकडाउन का काम खत्म होएगा या अनाज अनाज का वंडना है ना अनाज का वंडता वधिया गल है मैं ये कह रहा है पिछला नेगेटिव नहीं मैडम रिकॉर्ड दे विच नेगेटिव है ना आप जी का गल देखो मेरी गल समझो नेगेटिव ताडा रिकॉर्ड दे विच शो हो रहा है अनाज सानू बाद च आया वो ताडे कोल अवेलेबल हैगा आ तुसी ये की कह रहे हो भी वो नेगेटिव किथे गया बच्चा ने दिता हैगा ना तो इस पीरियड का मनना हैगा पिछला नेगेटिव चलन दो नहीं सर अच्छी पहले ही और जरा नेगेटिव हेलो हां जी हेलो सर हबवाल खुद तो बोल रहे हैं हां जी बोलो सर जरा नेगेटिव सीगा वो पहले ही असी यानी उन्हें क्लियर करता सीगा ओके जिन्ना तुम देना सी ਤੁਸੀਂ ਇੱਕ ਕੰਮ ਕਰਿਓ ਮੈਡਮ
ਪ੍ਰੋਬਲਮ ਆਣੀ ਹੈ ਸਰ ਸੁਣੋ ਮੇਰੀ ਗੱਲ ਤਾਂ ਸੁਣੋ ਮੈਂ ਮੀਟਿੰਗ ਤੋਂ ਬਾਅਦ ਮੈਨੂੰ ਕਾਲ ਕਰਿਓ ਮੈਨੂੰ ਸਮਝ ਨਹੀਂ ਆਈ ਗੱਲ ਤੁਹਾਡੀ ਆਪਾਂ ਬਾਅਦ ਚ ਇਹਨੂੰ ਲੈ ਲੈਣੇ ਆ ਠੀਕ ਹੈ ਮੀਟਿੰਗ ਤੋਂ ਬਾਅਦ ਮੈਨੂੰ ਪਲੀਜ਼ ਠੀਕ ਹੈ ਓਕੇ ਜੀ ਸਰ 15 ਮਈ ਤੋਂ 31 ਮਈ ਤੱਕ ਦਾ ਜਿਹੜਾ ਡਾਟਾ ਤੁਸੀਂ ਖੋਲਿਆ ਹੋ ਹਾਂਜੀ ਹੈਲੋ ਪੂਨਾ ਮੈਡਮ ਹੈਲੋ ਪੂਨਾ ਮੈਡਮ ਤੁਸੀਂ ਡਾਟਾ ਫੀਡ ਕਰ ਰਹੇ ਹੋ ਨਾਲੋ ਨਾਲ ਹੁਸੈਨਪੁਰਾ ਵਾਲੇ ਹਾਂਜੀ ਸਰ ਮੈਡਮ ਨਾਲੋ ਨਾਲ ਕੰਮ ਨਾ ਕਰੋ ਸਰ ਇਹਦੇ ਵਿੱਚ ਡਾਟਾ ਮੇਰਾ ਫੀਡ ਨਹੀਂ ਹੋ ਰਿਹਾ ਮੈਂ ਕਰ ਰਹੀ ਸੀ ਫੀਡ ਕਿੱਥੇ ਨਹੀਂ ਹੋ ਰਿਹਾ ਮੈਡਮ ਹੈਲੋ ਹਾਂਜੀ ਮੈਮ ਹਾਂਜੀ ਸਰ चलो मैं वो तक सही कर दिना 84.600 मैं फीड कर दिना पर तुसी जदी डिलीट हो रहा हुंदा ना मैडम फीड भी नाल हो जांदा सर ये चूड़पुर वाले आंदा साडा 81 है सर मैं 84.6 तो ऐसे तुसी अपने सेल दे विच फीड करो तुसी सिलेक्ट चूड़पुर कीता होया दोबारा तुसी उथे डाटा फीड कर देना तुसी खुद डाटा फीड करो मैडम मेरे विच हो जाएगा ਕਿਉਂਕਿ ਤੁਸੀਂ ਡਿਲੀਟ ਕਰ ਰਹੇ ਹੋ ਤੁਹਾਡੇ ਕੋਲ ਅਥਾਰਟੀ ਹੈਗੀ ਹੈ ਫੀਡ ਕਰਨ ਦਾ ਵੀ ਤੁਹਾਡਾ ਫੀਡ ਦਾ ਆਪਸ਼ਨ ਨਹੀਂ ਆ ਰਿਹਾ ਹਾਂਜੀ ਗੁਰਪ੍ਰੀਤ ਮੈਡਮ ਦੱਸੋ ਜੀ ਹਾਂਜੀ ਭਾਜੀ ਮੈਂ ਸਾਡੀ ਨਾ ਕਣਕ ਮਾਈਨਸ ਚੱਲ ਰਹੀ ਹੈ ਤੇ ਚਾਵਲ ਸਾਡੇ ਕੋਲ 1.5 ਕੁਇੰਟਲ ਹੈਗਾ ਤੇ ਹੁਣ ਚਾਵਲ ਵੰਡ ਦੀਏ ਤੇ ਕਣਕ ਵੀ ਕਿਵੇਂ ਕਰੀਏ ਇਕੱਲੇ ਚਾਵਲ ਹੀ ਵੰਡੀਏ ਹੁਣ ਤੱਕ ਤਾਂ ਸਾਡਾ ਕਲੀਅਰ ਹੈ ਸਾਰਾ ਜਿੰਨਾ ਜਿੰਨਾ ਉਹ ਵੰਡਣਾ ਓਨਾ ਹੀ ਰੱਖਣਾ ਆ ਬਾਕੀ ਤੁਸੀਂ ਜਿੱਥੇ ਤੱਕ ਅਨਾਜ ਵੰਡਿਆ ਜਾਂਦਾ ਉੱਥੇ ਤੱਕ ਵੰਡੋ ਇਹ ਨਹੀਂ ਕਿ ਇੱਕ ਵੀਟ ਦੀ ਜਗ੍ਹਾ ਤੇ ਤੁਸੀਂ ਰਾਈਸ ਦੇ ਦੋਗੇ ਠੀਕ ਹੈ ਜੀ ਵੀਟ ਦੇਈਏ ਕਿ ਨਾ ਦੇਈਏ ਨਹੀਂ ਸਾਡੇ ਕੋਲ ਵੀਟ ਤਾਂ ਮੈਡਮ ਮੇਰੇ ਕੋ ਇਹਦਾ ਅਫੀਸ਼ੀਅਲੀ ਨਾ ਆਨਸਰ ਨਹੀਂ ਹੈਗਾ ਮੈਂ ਨੋਟ ਕਰ ਲੈਣਾ ਤੇ ਤੁਸੀਂ ਮੈਨੂੰ ਕਾਲ ਕਰਕੇ ਜਾਂ ਮੈਂ ਦੁਬਾਰਾ ਜੋ ਮੀਟਿੰਗ ਹੋਏਗੀ ਤੁਹਾਨੂੰ ਦੱਸ ਦੂੰਗਾ ਵੀ ਜਿਹੜੀ ਰਾਈਸ ਰਹਿ ਗਿਆ ਤਾਂ ਇਕੱਲਾ ਰਾਈਸ ਵੰਡਦੀ ਹੈ ਜਿੰਨਾ ਉਹ ਹੁੰਦਾ ਕਿ ਦੋਨੋਂ ਇਕੱਠੇ ਵੰਡਣੇ ਆ ਆਪਣੇ ਲੈਵਲ ਦੇ ਚਾਹੁੰਦੇ ਹੋ ਵੀ ਮੈਂ ਉਹ ਕਲੀਅਰ ਕਰਦਾ ਉਧਾਰ ਲੈ ਕੇ ਵੰਡ ਦੋ ਪਰ ਉਹਨੂੰ ਰਿਕਾਰਡ ਚ ਕਿਤੇ ਨਹੀਂ ਸ਼ੋ ਕਰ ਸਕਦੇ ਉਹ ਤੁਹਾਡਾ ਨੈਗੇਟਿਵ ਉਹਨਾਂ ਵੱਧ ਜਾਊਗਾ ਠੀਕ ਹੈ ਜੀ ਅਗਲਾ ਕੁਐਸਚਨ ਬੋਲੋ ਹੈਲੋ ਹਾਂਜੀ ਹੈਲੋ ਹਾਂਜੀ ਜਗਰੀਸ਼ ਸਰ ਹਾਂਜੀ ਸਰ ਹੈਲੋ ਹਾਂਜੀ ਸਰ ਮਾਲਵਾ ਸਕੂਲ ਤੋਂ ਸ਼ਰਨਜੀਤ ਬੋਲਦਾ ਮੈਂ ਜੀ ਸਰ ਆਪਣੇ ਸਰ ਜਿੰਨਾ ਅਨਾਜ ਆਇਆ ਸੀ ਨਾ ਉਹ ਜੁਲਾਈ ਚ ਪੂਰਾ ਹੋ ਗਿਆ 31 ਜੁਲਾਈ ਤੱਕ ਜੁਲਾਈ ਤੱਕ ਵੰਡਿਆ ਗਿਆ ਤੁਹਾਡਾ ਹਾਂਜੀ ਜਿਹੜਾ ਵੀਟ ਸੀਗੀ ਉਹ 12 ਮਾਰਚ 22 ਮਾਰਚ ਨੂੰ -252 ਸੀਗੀ ਹੁਣ -297 ਹੋ ਗਈ ਆ ਓਕੇ ਸਰ ਮਤਲਬ ਥੋੜੀ ਜੀ ਵੱਧ ਗਈ ਮਾਈਨਸ ਚ ਤੇ ਰਾਈਸ 13 ਕਿਲੋ ਸੀਗੇ 22 ਮਾਰਚ ਨੂੰ ਤੇ ਹੁਣ ਜੁਲਾਈ ਦੇ ਐਂਡ ਚ -63 ਕਿਲੋ ਹੋ ਗਿਆ ਤੇ ਅਗਸਤ ਤੇ ਆਪਣੇ ਸਤੰਬਰ ਦਾ ਨਹੀਂ ਹੈਗਾ ਤੇ ਜਿਹੜੇ ਤੁਸੀਂ ਪੇਮੈਂਟ ਕੁਕਿੰਗ ਕਾਸਟ ਸੀਗੀ ਉਹ 10 ਜੁਲਾਈ ਤੱਕ ਮੈਕਸੀਮਮ ਤਕਰੀਬਨ ਬੱਚਿਆਂ ਨੂੰ ਵੰਡੀ ਜਾਣੀ ਆ ਉਹ ਤੋਂ 1000 ਕੁ ਵੱਧਦਾ ਤਕਰੀਬਨ ਓਕੇ ਮਤਲਬ 10 ਦਿਨ ਜੁਲਾਈ ਦੇ ਤੇ ਜੁਲਾਈ ਦੇ ਮੇ ਵੀ 24 ਕੁ ਦਿਨ ਜਾਂ 26 ਤੇ ਜਿੰਨੇ ਵੀ ਹੈਗੇ 10 ਕੁ ਦਿਨ ਚ ਉਹ ਹੋ ਜਾਣੀ ਆ ਕਵਰ ਠੀਕ ਹੈ ਸਰ ਜਿਹੜੀ ਕੁਕਿੰਗ ਕਾਸਟ ਆ ਤੇ ਅੱਗੇ ਅਗਸਤ ਸਤੰਬਰ ਦੀ ਨਹੀਂ ਹੈਗੀ ਠੀਕ ਹੈ ਸਰ ਉਹਦੇ ਵਿੱਚ ਇਹ ਹੈ ਸਰ ਸ਼ੀਟਾਂ ਦਾ ਆਪਾਂ ਫਿਲ ਕਰ ਦਈਏ ਜਿਹੜਾ ਬੱਚਿਆਂ ਨੂੰ ਵੰਡਣ ਵਾਲਾ ਉਹਦੇ ਵਿੱਚ ਜ਼ੀਰੋ ਕਰ ਦਿਓ ਨਹੀਂ ਹਾਂਜੀ ਉਹ ਮੈਂ ਕਰ ਦਿੰਦਾ ਸਰ ਇੱਕ ਪ੍ਰੋਬਲਮ ਇਹ ਸੀ ਜਦੋਂ ਮੈਂ ਖੋਲਦਾ ਸੀ ਨਾ ਗੂਗਲ ਸ਼ੀਟ ਜਾਂ ਜਿਹੜਾ ਤੁਸੀਂ ਲਿੰਕ ਭੇਜਿਆ ਸੀ ਉਹਦੇ ਵਿੱਚ ਕਈ ਵਾਰ ਇਹ ਆ ਜਾਂਦਾ ਵੀ ਆਪਾਂ ਕਲਿੱਕ ਤਾਂ ਹੋ ਜਾਂਦਾ ਉੱਥੇ ਸਰਕਲ ਵੀ ਆ ਜਾਂਦਾ ਜਿਹਨੂੰ ਆਪਾਂ ਸਿਲੈਕਟ ਕਰਦੇ ਹਾਂ ਪਰ ਜਿੱਥੇ ਹੇਠਾਂ ਅਲਫਾਬੈਟ ਖੁੱਲਦੇ ਨੇ ਉੱਥੇ ਵਿਊ ਹੋਣ ਲਈ ਆ ਜਾਂਦਾ ਵੀ ਇਹਨੂੰ ਆਪਾਂ ਸਿਰਫ ਦੇਖ ਸਕਦੇ ਹਾਂ ਤੇ ਕਰੈਕਸ਼ਨ ਨਹੀਂ ਹੋ ਜਾਂਦਾ ਸਰ ਉਹ ਆਈਡੀ ਗੱਲ ਤਾਂ ਤੁਹਾਡੀ ਮੈਂ ਪਹਿਲਾਂ ਮੀਟਿੰਗ ਦੇ ਸ਼ੁਰੂ ਚ ਹੀ ਉਹ ਕਰਕੇ ਦਿਖਾਤੇ ਡੈਮੋ ਕਿੱਥੇ ਕਿੱਥੇ ਕਿਹੜਾ ਚੱਕਰ ਹਾਂਜੀ ਉਹ ਨਹੀਂ ਨਹੀਂ ਉਹ ਮੈਂ ਉਹ ਦੇਖ ਲਿਆ ਸੀਗਾ ਪਹਿਲਾਂ ਸਾਰਾ ਕੁਝ ਇਹ ਤੇ ਹੁੰਦਾ ਸੀਗਾ ਇਦਾਂ ਹੀ ਕਰਦਾ ਸੀਗਾ ਓਕੇ ਹਾਂਜੀ ਪਰ ਹੁਣ ਕੁਝ ਥੋੜੇ ਜਿਹੇ ਦਿਨ ਤੋਂ ਜਦੋਂ ਮੈਂ ਜੁਲਾਈ ਦਾ ਭਰਨ ਲੱਗਿਆ ਸੀ ਉਦੋਂ ਇਹ ਆ ਰਿਹਾ ਸੀ ਵੀ ਵਿਊ ਹੋਣ ਲਈ ਚਲੋ ਸਰ ਇਹ ਤੁਹਾਡੇ ਨਾਲ ਪਰਸਨਲ ਇਸ਼ੂ ਹੈ ਆਪਾਂ ਬਾਅਦ ਸੋਲਵ ਕਰ ਲਾਂਗੇ ਠੀਕ ਹੈ ਸਰ ਇਹਨੂੰ ਕਾਲ ਤੇ ਆਪਾਂ ਕਰ ਲਾਂਗੇ ਪਹਿਲਾਂ ਇੱਕ ਸਰ ਜਿਹੜਾ ਨਾ ਤੁਸੀਂ ਕਹਿੰਦੇ ਸੀ ਵੀ ਥੋੜਾ ਜਿਹਾ ਫਰਕ ਪਊਗਾ ਕਣਕ ਤੇ ਚਾਵਲ ਦਾ ਹੈਲੋ ਹੈਲੋ
ਹੈਲੋ ਮੈਮ ਇੱਕ ਮਿੰਟ ਚਾਰ ਵਾਲੇ ਮੈਡਮ ਵੇਟ ਕਰਿਓ ਹੈਲੋ ਸਰ ਜਿਹੜਾ ਕਣਕ ਤੇ ਚਾਵਲ ਦਾ ਤੁਸੀਂ ਫਰਕ ਕਹਿੰਦੇ ਸੀ ਵੀ ਥੋੜਾ ਪਊਗਾ ਥੋੜਾ ਜਿਹਾ ਵੱਧ ਜਾਂਦਾ ਕਿਉਂਕਿ ਜਿੱਦਾਂ ਹੁਣ ਤੁਸੀਂ ਸਾਨੂੰ ਲਿਸਟਾਂ ਭੇਜਿਆ ਸੀ ਵੀ ਕਈ ਵਾਰ ਵੀਟ ਦੇ 12 ਦਿਨ ਹੋ ਜਾਂਦੇ ਨੇ ਤੇ ਰਾਈਸ ਦੇ 10 ਦਿਨ ਰਹਿ ਜਾਂਦੇ ਨੇ ਉੱਥੇ ਥੋੜਾ ਜਿਹਾ ਫਰਕ ਪੈ ਜਾਂਦਾ ਕਾਫੀ ਜਾਣੀ ਕੰਟਰੋਲ ਸਰ ਉਹ ਅਸੀਂ ਐਡਵਾਂਸ ਨਾ ਪ੍ਰੈਡਿਕਟ ਨਹੀਂ ਕਰ ਸਕਦੇ ਉਹ ਚੀਜ਼ਾਂ ਆਪਾਂ ਐਡਵਾਂਸ ਪ੍ਰੈਡਿਕਟ ਨਹੀਂ ਕਰ ਸਕਦੇ ਕੋਈ ਗੱਲ ਨਹੀਂ ਸਰ ਆਪਣਾ ਮੇਨ ਮਕਸਦ ਹੈ ਸਰ ਦੇਖੀਏ ਜਿਹੜਾ ਹਰ ਸਾਹਿਬ ਉਸ ਤੋਂ ਬਾਅਦ ਫਿਰ ਇਹ ਸਕੂਲ ਫਿਰ ਪੀਟਡ ਹੋ ਗਏ ਆਪਣੇ PAU ਤੇ ਆਪਣਾ ਜੂਨ ਦੇ ਡਾਟੇ ਦੇ ਵਿੱਚ PAU NCLP 17-20 ਤੇ RS ਮਾਡਲ ਪਲੀਜ਼ ਇਹ ਆਪਣਾ ਡਾਟਾ ਕਰਕੇ ਕਲੀਅਰ ਕਰਨ ਇੱਕ ਛਾਉਣੀ ਮੱਲਾ ਹਾਈ ਸਕੂਲ ਛਾਉਣੀ ਮੱਲਾ ਹੈਗਾ ਜੀ ਇਸ ਵੇਲੇ ਹਾਈ ਸਕੂਲ ਛਾਉਣੀ ਮੱਲਾ ਮੈਨੂੰ ਲੱਗਦਾ ਨਹੀਂ ਹੈਗਾ ਕੰਸਰਨਡ ਕਲਸਟਰ ਪਲੀਜ਼ ਨੋਟ ਕਰ ਲਵੇ ਵੀ ਇਹਨਾਂ ਨੇ ਬੈਨੀਫਿਸ਼ਰੀ ਗਲਤ ਪਾਏ ਹੋਏ ਹਨ 1 ਜੂਨ ਤੋਂ 30 ਜੂਨ ਦੇ ਵਿੱਚ ਉਹ ਸਹੀ ਕਰਨ ਬੈਨੀਫਿਸ਼ਰੀ ਗਲਤ ਹੈ ਇਹਨਾਂ ਦੇ ਕਿਉਂਕਿ ਇਹਨਾਂ ਦੇ ਬੈਨੀਫਿਸ਼ਰੀ ਐਂਡ ਦੇ ਵਿੱਚ ਨੈਗੇਟਿਵ 'ਚ ਆ ਰਹੇ ਆ ਇਹ ਸਹੀ ਕਰ ਲੈਣ ਡਾਟਾ ਓਕੇ ਜੀ ਹੁਣ ਲਾਸਟ ਜਿਹੜਾ ਆਪਣੀ ਚੀਜ਼ ਹੈਗੀ ਆ ਜਿਹੜੀ ਆ ਸ਼ੀਟਾਂ ਹਜੇ ਸਾਡੀਆਂ ਪੈਂਡਿੰਗ ਚੱਲ ਰਹੀਆਂ ਹੈਗੀਆਂ ਇਹ ਅੱਜ ਮੀਟਿੰਗ ਖਤਮ ਹੋਣ ਤੋਂ ਬਾਅਦ 2:30 ਵਜੇ ਤੱਕ ਸਾਰੀ ਸ਼ੀਟਾਂ ਫਿਲ ਕਰ ਦਿੱਤੀਆਂ ਜਾਣ ਜਿਹੜੀ ਕੰਪਲੀਟ ਨਹੀਂ ਹੋ ਰਹੀਆਂ ਜਿਹੜੇ ਕਲਸਟਰ ਨੂੰ ਦੇਖ ਰਿਹਾ ਵੀ ਇਹਨਾਂ ਨੇ ਕੰਪਲੀਟ ਨਹੀਂ ਕੀਤਾ ਉਹਨਾਂ ਨੂੰ ਕਾਲ ਕਰਕੇ ਕੰਪਲੀਟ ਕਰਾਈ ਜਾਣ ਮੈਂ ਕਲਸਟਰ ਨੂੰ ਹੀ ਕਾਲ ਕਰਨੀ ਔਰ ਉਹ ਇਹ ਨਾ ਹੋਵੇ ਵੀ ਇਹ ਕੱਲ੍ਹ ਤੇ ਗੱਲ ਪੈ ਜਾਵੇ ਇਹ ਰੀਜ਼ਨ ਇਸ ਕਰਕੇ ਵੀ ਦੱਸ ਦੇਣਾ ਜ਼ਰੂਰੀ ਹੈ ਕਿ ਜੇ ਤੁਸੀਂ ਨਹੀਂ ਕਲੀਅਰ ਕਰਦੇ ਤੁਹਾਨੂੰ ਜਿਹੜੇ ਫੰਡ ਅਗਲੇ ਆਉਣੇ ਆ ਉਹ ਫਿਰ ਫੰਡ ਥੋੜ੍ਹੇ ਆ ਜਾਣੇ ਆ ਅਨਾਜ ਜਿਹੜਾ ਅੱਗੇ ਦੁਬਾਰਾ ਆਉਣਾ ਉਹ ਫਿਰ ਥੋੜ੍ਹਾ ਆ ਜਾਣਾ ਜਦੀ ਇਹ ਤੁਹਾਡਾ ਕਲੀਅਰ ਨਹੀਂ ਹੋਇਆ ਠੀਕ ਹੈ ਇਹ ਰਿਪੋਰਟ ਦੇ ਬੇਸ 'ਤੇ ਹੀ ਸਾਰਾ ਕੁਛ ਅੱਗੇ ਆਉਣਾ ਹੈਗਾ ਇਹਨੂੰ ਕਲੀਅਰ ਕਰੋ ਜਲਦੀ ਤੋਂ ਜਲਦੀ ਅਤੇ ਜਿਹਨਾਂ ਕੋਲ ਆਪਾਂ ਹਜੇ ਤੱਕ ਕੁਕਿੰਗ ਕੋਸਟ ਜਾਂ ਅਨਾਜ ਪਿਆ ਹੈਗਾ ਉਹ ਬੱਚਿਆਂ ਨੂੰ ਦੇ ਕੇ ਕਲੀਅਰ ਕਰੋ ਹੁਣ ਆਪਾਂ ਪ੍ਰੋਬਲਮਸ ਲੈ ਲਈਏ ਲਾਸਟ ਨਹੀਂ ਤਾਂ ਮੀਟਿੰਗ ਪੂਰੀ ਕਰੀਏ ਅੱਜ ਆਪਣੀ ਹੈਲੋ ਹਾਂਜੀ ਨਮਸਕਾਰ ਸਰ ਨਮਸਕਾਰ ਜੀ ਸਰ ਗੋਇੰਦਵਾਲ ਸਕੂਲ ਹੈ ਹਾਂਜੀ ਹੈਲੋ ਬੋਲੋ ਜੀ ਮੈਮ ਬੋਲੋ ਹਾਂਜੀ ਸਰ ਮੈਂ ਕਹਿੰਦੀ ਸੀ ਸਰ 31 ਜੁਲਾਈ ਤੱਕ ਨਾ ਸਾਡੇ ਕੋਲ ਰਿਸੀਵ ਕਰਨ ਤੋਂ ਬਾਅਦ ਅਵੇਲੇਬਲ ਜਿਹੜਾ ਬੈਲੈਂਸ ਹੈਗਾ ਵਾ ਮੈਂ ਫੀਡ ਕੀਤਾ ਉਹ 88.220 ਰਾਈਜ਼ ਹੈ ਸਰ ਤੇ ਵੀਟ ਹੈਗਾ ਮਾਈਨਸ 28.860 ਕਿੱਦਾਂ ਨਹੀਂ ਤੁਹਾਡਾ ਓਪਨਿੰਗ ਦੇ ਵਿੱਚ ਜਿੰਨਾ ਨੈਗੇਟਿਵ ਸੀਗਾ ਕਹਿਣ ਦਾ ਮਤਲਬ ਮਾਰਚ ਜਿੰਨਾ ਨੈਗੇਟਿਵ ਸੀਗਾ ਜੀ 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 ਇਹ ਉਹ ਤੋਂ ਜ਼ਿਆਦਾ ਹੋ ਗਿਆ ਨਾ ਨੈਗੇਟਿਵ ਹਾਂਜੀ ਸਰ ਜ਼ਿਆਦਾ ਬਸ ਫਿਰ ਤੁਸੀਂ ਫਿਰ ਇਹ ਤੋਂ ਜ਼ਿਆਦਾ ਤੁਸੀਂ ਡਿਸਟ੍ਰੀਬਿਊਟ ਕਰ ਹੀ ਨਹੀਂ ਸਕਦੇ ਅਨਾਜ ਹਾਂਜੀ ਸਰ ਮੈਂ ਇਹੀ ਗੱਲ ਪੁੱਛਣਾ ਚਾਹੁੰਦੀ ਹਾਂ ਹੁਣ ਅੱਗੇ ਅਸੀਂ ਡਿਸਟ੍ਰੀਬਿਊਟ ਨਹੀਂ ਕਰ ਸਕਦੇ ਬਿਲਕੁਲ ਜੀ ਨਹੀਂ ਕਰ ਸਕਦੇ ਜਦੋਂ ਤੁਸੀਂ ਕਰੋਗੇ ਤਾਂ ਸਰ ਰਾਈਜ਼ ਹੈਗੇ ਸਰ ਰਾਈਜ਼ 88 ਫਿਰ ਜਦੋਂ ਵੀਟ ਆਇਆ ਫਿਰ ਵੀਟ ਲਈ ਵੀ ਵੰਡਾਂਗੇ ਜਾਂ ਜਿੱਦਾਂ ਵੀ ਮੈਂ ਕੋਈ ਗੱਲ ਕਰ ਲੈਣਾ ਹੈਗਾ ਉਹ ਮੈਂ ਮੈਸੇਜ ਪਾ ਦੂੰਗਾ ਠੀਕ ਹੈ ਜੀ ਹੈਲੋ ਹਾਂਜੀ ਸਰ ਆਈ ਆਲਿਕ ਸਕੂਲ ਸੇ ਸਰ ਹਾਂਜੀ
सर मार्च में ना वीट जो थी ना वो -8 क्विंटल 75 किलो समथिंग है. ओके. तो अब जो आ रही है -2 क्विंटल 98 किलो समथिंग है. ओके. तो मैडम अब उसको उसमें से मैं दस रही माइनस कर मैं रिपीट कर रहा मैडम ताडे को 2 क्वांटल मार्च च सीगी ते हां जी सर हुन किन्नी है 2 नहीं सर 8 क्विंटल 8 क्विंटल हुन 2 क्विंटल है मतलब तुसी 6 क्विंटल हजे होर वंडना है बच्चों नु अनाज. हां जी हां जी सर क्लियर है जी ते सर असी हां जी सर असी जो टोटल कड्या ना बच्चों दा वो साडा 9 क्विंटल को समथिंग बनदा है महीने दा वाले दा. अच्छा जी जुलाई दा ते फिर हुन ओ की करिए ਉਹ ਕੋਈ ਗੱਲ ਨਹੀਂ ਮੈਡਮ ਉਹ ਜਦੋਂ ਦੇਖੋ ਅਗਲਾ ਅਨਾਜ ਸੀ ਵੰਡਣਾ ਹੈ ਉਹਦੇ ਨਾਲ ਹੀ ਐਡ ਕਰਕੇ ਦੇ ਦਿਓ ਫਿਲਹਾਲ ਇੰਨਾ ਅਨਾਜ ਆਪਣੇ ਕੋਲ ਨਹੀਂ ਰੱਖਣਾ ਇਹ ਵੰਡ ਦੇਣਾ ਹੈਗਾ ਜਿੰਨਾ ਅਨਾਜ ਦਿੱਤਾ ਜਾ ਸਕਦਾ ਇਹ ਨਹੀਂ ਕਿ ਆਪਾਂ ਮਹੀਨੇ ਦਾ ਮਹੀਨੇ ਜਿੰਨੇ ਦਿਨਾਂ ਦਾ ਬੰਦਾ ਉਹਨੇ ਦਿਨਾਂ ਦਾ ਦੇ ਦਈਏ ਹਾਂ ਉਹਨੇ ਦਿਨਾਂ ਦਾ ਬਣਾ ਦਈਏ ਉਹਨੇ ਬੈਨੀਫੀਸ਼ੀਅਰੀ ਕਰਕੇ ਆਨਲਾਈਨ ਡਾਟਾ ਫੀਡ ਕਰ ਦਈਏ ਉਹ ਤੋਂ ਬਾਅਦ ਜਦੋਂ ਅਗਲਾ ਅਨਾਜ ਆਏਗਾ ਉਹਨੂੰ ਫਿਰ ਐਡਿਟ ਕਰ ਲਈਏ. ਓਕੇ ਸਰ ਠੀਕ ਹੈ ਜੀ ਅਗਲਾ ਕੁਐਸਚਨ ਜੀ हेलो. हाँ जी मैम बोलो जी. सर मैं सोनी मल्ला तो हां. हाँ जी बेबी जून दे की साडे बेनिफिशियर की गल हाई स्कूल है मैडम. हाई स्कूल. हां जी सर. मैडम एब्सेंट लवा ली. चलो मैं कट रहे हैं सर. मैं ठीक है जी. नहीं सर मैं देखता उदों दी रही हूं बट मैं अटेंडेंस तो लगी हुई है. चलो ठीक है जी मैम तुसी ओके वेट करो आप प्लीज सिमेट्री रोड वाले आप मार्किंग ना करो बच्चे दे हाथ चो मोबाइल लो जी. ओके सिमेट्री रोड दा सॉरी अपना छोनी मल्ले दा इशू सीगा. हां जी सर जून दा तुसी किया. हां जी मैम तुसी शीट च देखोगे मैडम ताडे ना बेनिफिशियरी जिन्हां नूं तुसी अनाज डिस्ट्रीब्यूट कीता है वो -1308 पेंडिंग शो हो रहे है माइनस च मतलब ਉਹਨਾਂ ਤੋਂ ਵਾਪਸ ਲੈਣਾ ਆਪਣਾ ਅਨਾਜ ਇਹ ਸ਼ੋ ਹੁੰਦਾ ਤੁਸੀਂ. ਅੱਛਾ ਉਸ ਸ਼ੀਟ ਦੇ ਗਲਤੀ ਕਿੱਥੇ ਮੈਂ ਦੱਸ ਦਿੰਦਾ ਉਸ ਸ਼ੀਟ ਦੇ ਸ਼ੁਰੂ ਦੇ ਵਿੱਚ ਬੈਨੀਫੀਸ਼ੀਅਰੀ ਪੁੱਛੇ ਗਏ ਆ ਇਨਰੋਲਮੈਂਟ ਨਹੀਂ ਪੁੱਛੀ ਗਈ ਉਹਨੂੰ ਸਹੀ ਕਰ ਲਓ ਹੋ ਸਕਦਾ ਹੈ ਠੀਕ ਹੋ ਜਾਣਾ. ਠੀਕ ਹੈ ਸਰ ਨੋਟ ਕਰ ਲਓ ਜੀ. ਕਰ ਲਾਂਗੇ ਕਰ ਦਿੰਨੇ ਸਰ. ਠੀਕ ਹੈ ਜੀ ਥੈਂਕ ਯੂ ਸਰ. ਓਕੇ ਨੈਕਸਟ ਕੁਐਸਚਨ ਜੀ. ਥੈਂਕ ਯੂ ਸਰ. ਕਿਸੇ ਹੋਰ ਦਾ ਕੋਈ ਕੁਐਸਚਨ ਨਹੀਂ ਤਾਂ ਅਟੈਂਡੈਂਸ ਲੈ ਲਈਏ ਜੀ. हेलो जी जीत. हां जी ਸਾਡਾ ਸਾਰੇ ਮਹੀਨਿਆਂ ਦਾ ਹੀ ਰਹਿੰਦਾ ਆ. ਮੈਡਮ ਸ਼ੀਟ ਖੋਲ ਕੇ ਪਲੀਜ਼ ਚੈੱਕ ਕਰੋ ਇਦਾਂ ਨਾ ਪੁੱਛੋ ਤੁਸੀਂ ਸ਼ੀਟ ਖੋਲ ਕੇ ਦੇਖ ਸਕਦੇ ਹੋ. ਠੀਕ ਹੈ ਜੀ. ਮੈਂ ਆਪਣੇ ਵੱਲੋਂ ਤਾਂ ਭਰਿਆ ਆ. ਹਾਂ ਉਹਨੂੰ ਖੋਲ ਜਿਹਦੇ ਗਲਤ ਹੈਗਾ ਤੁਹਾਨੂੰ ਖੋਲ ਕੇ ਦੇਖ ਲਓ. ਠੀਕ ਹੈ ਨਾਲ ਕਿਸੇ ਨੂੰ ਬਿਠਾ ਲਓ ਉਹਨਾਂ ਨੂੰ ਇਦਾਂ. ਅੱਛਾ ਠੀਕ ਹੈ ਦੱਸ ਚੁੱਕਾ ਮੈਂ ਤੁਹਾਨੂੰ. ਠੀਕ ਹੈ ਮੈਡਮ. ਓਕੇ ਬਤ ਮਿਊਟ ਦਾ ਮਤਲਬ ਕੀ ਹੁੰਦਾ ਹੈ? ਹੈਲੋ. ਹਾਂਜੀ ਬੋਲਣਾ ਕਿ ਨਹੀਂ ਬੋਲਣਾ? ਅਰਲਾ ਬਰਵਾਲ ਤੋਂ ਆ ਅਟੈਂਡੈਂਸ ਲਾਉਣੀ ਆ. ਕਿਵੇਂ ਅਨਮਿਊਟ ਤੇ ਹੋ ਕਿ ਮਿਊਟ ਤੇ ਹੋ ਗਈ ਮੈਡਮ? ਹੈਲੋ. ਹਾਂਜੀ ਹਾਂਜੀ ਬੋਲੋ ਜੀ. ਹਾਂਜੀ ਸਰ ਬਲਜੀਤ ਬੋਲਦੀ ਆ. ਹਾਂਜੀ ਬੋਲੋ ਸਰ. ਸਾਡਾ ਨਾ ਅੱਜ ਕਣਕ ਚਾਵਲ ਜੁਲਾਈ ਸਾਡਾ ਜੁਲਾਈ ਤੱਕ ਦਾ ਵੰਡਿਆ ਗਿਆ. ਸਰ ਹੁਣ ਜੁਲਾਈ ਚ ਸਾਡਾ 77 ਮਾਈਨਸ ਆ ਕਣਕ ਤੇ ਰਾਈਸ ਸਾਡੇ ਕੋਲ 21 ਬਚਦੇ ਆ ਤੇ ਮੈਂ ਵੈਸੇ ਹੂੰ ਹੂੰ ਗੁੱਡ ਆਫਟਰਨੂਨ. ਆ ਜਿਹੜੀ ਲਿਸਟ ਭੇਜੀ WhatsApp ਤੇ ਮੈਂ ਸਕੂਲ ਚ ਬੈਠਾ ਇਹ ਟੀਏ ਪੇਰੈਂਟਸ ਕਿਰਪਾ ਕਰਕੇ ਸਕੂਲ ਚ ਆ ਕੇ ਨਾ ਦੁਬਾਰਾ ਸਾਈਨ ਕਰ ਦੇਣ ਆ ਕੇ ਕਿਉਂਕਿ ਪਹਿਲੀ ਕਮੇਟੀ ਚ ਕੋਈ ਗੜਬੜ ਹੋ ਕਰਕੇ ਫੇਲ ਹੋ ਗਈ ਸੀ ਉਪਰੋਂ ਉਹਨਾਂ ਨੇ ਦੁਬਾਰਾ ਕਿਹਾ ਦੁਬਾਰਾ ਸਾਈਨ ਕਰਾਓ. ਰਣਜੀਤ ਸਰ ਆਪਣਾ ਮਿਊਟ ਕਰੋ ਜੀ ਦੋ ਜਗ੍ਹਾ ਮੀਟਿੰਗ ਲਾਈ ਜਾਂਦੇ ਹੋ. ਹੈਲੋ. ਹਾਂਜੀ ਜੀ. ਹਾਂਜੀ ਸਰ ਸਾਡਾ ਵੈਸੇ ਤਾਂ ਜੁਲਾਈ ਚ ਮਾਈਨਸ ਹੋ ਗਿਆ ਹੁਣ. ਵੰਡ ਕੇ ਫਿਰ ਅਗਸਤ ਚ ਅਸੀਂ ਅਗਸਤ ਦਾ ਵੀ ਮੈਂ ਸ਼ੀਟ ਭਰ ਚੁੱਕੀ ਆ. ਉਹ ਕੋਈ ਚੱਕਰ ਤਾਂ ਨਹੀਂ ਹੁਣ? ਨਹੀਂ ਮੈਮ ਅਗਸਤ ਚ ਤੁਸੀਂ ਡਾਟਾ ਜਿਹੜਾ ਫੀਡ ਕੀਤਾ ਉਹ ਚ ਅਨਾਜ ਵੰਡਿਆ ਸ਼ੋ ਕਰਦਾ ਹੈ? ਹਾਂਜੀ ਹਾਂ ਫਿਰ ਵੰਡ ਐਕਚੁਅਲ ਚ ਵੰਡਿਆ ਹੈ?
अनाज अगली बारी तेन घट आ जाना फिर करोगे क्योंकि देखो ये शीटा एक टाइम आना मैं लॉक कर देनी फिर कोई भी एडिट नहीं कर सकूगा जो मेनू एक डाटा कंप्लीट मिल गया मैं लॉक कर देना उस एडिट नहीं कर सकोगे बाकी स्कूल भी सुन लैन सारे जाने जदी किसी ने फेक डाटा पाया है मतलब अनाज पूरा ही उस महीने का वंडिया शो करता है जो कि उन्हां को हैगा भी नहीं है म्यूट करदा पहला सारिया नूं विच बोली जा रहे हैं तां करके आवाज नहीं आती मैनूं लगदा ओके मैं रिपीट कर रहा हां जिहड़ी भी शीट दे विच तुसीं डाटा फिल करना हैगा ए जिन्या भी शीटा है एक्चुअल जो बच्चा वंडिया है कुकिंग कॉस्ट हो अनाज हो फीड करना है यदि एक एग्जाम्पल ले लें है लास्ट शीट तक चले जाना मैं अपने को लास्ट शीट के सपोज आ पहला स्कूल हैगा छौनी महला ठीक है इन्हों को अज की डेट कोई अनाज नहीं है और ये सारा ही डाटा फीड कर देंगे भी मेरे को 10 बच्चे है एग्जाम्पल 10 बच्चे है 10 बच्चों के हिसाब से 220 बेनीफिशरी बने मैं जी पैसे वंडे नहीं है मैं 220 तेनों पैसे देते हैं चलो जी एक काम मुक गया मेरा दोबारा क्लिक करने की लोड़ नहीं है उस तो बाद अगे 220 आ गया मैं 220 नूं अनाज वंडता है लो जी मेरा तो काम पूरा हो गया मेरा एंड च आंसर भी मैच कर गया पर इहदे नाल की होएगा मेरे को शो हो रहा भी तुहानूं सिर्फ वीट 23.07 चाहिए ठीक है पर एक्चुअल च तुहानूं कितना चाहिए तुहाडे को दसीगा ही नहीं इतने जो तुम शो करता भी मेरे को इन्ना वीट हैगा ताई तुसी वंडिया ना ते जदि इतने तुम डाटा पाता भी मैं इन्ना वंडता और बैलेंस मेरे को इन्ना शो हो गया मैं उन्ना ही अनाज भेजना इस करके ध्यान रखो सर सॉरी टू डिस्टर्ब यू सर पर ये माइनस विच नहीं शो होगा नहीं मैडम बिल्कुल नहीं शो होगा तुम्हारे सामने है तुम्हारे को अनाज है तुम वंडता तो अगे आ गया नहीं नहीं मान लो कि जिवे साडे कोल असि जिवे चक्की तो लेके कई बार वंड देईदा सर साडा उन्हां दे नाल चलदा है अनाज लिया है नहीं नहीं मैं की कह रही हूं कि तुसी कह रहे हो कि जिन्नी देर तक तुहाडे कोल अनाज नहीं है तुसी शो नहीं कर सकदे बिल्कुल ठीक है जी असि के देखदे हां कि तुहाडे कोल इन्ने बेनिफिशियरी हो गए या इन्ने बच्चे हो गए उस हिसाब नाल असि चक्की वाले कोलों कणक लै लईदी आ ठीक है जी ओ असि वंड देईदी आ वंडी गई ओ साडी नेगेटिव च शो हो जाएगी ओ तुसी जो सानूं दे दोगे असि एज इट इज उहनां नूं बोरियां उत्ते पजवा देनियां ने चलो फिर मैं हुण तुहानूं फिर रिपीट करदा हुण मेरी गल ध्यान नाल सुणियो जी तुसी अनाज लिया चक्की तो हां जी ठीक है जी ए दे रिकॉर्ड दे विच ता नहीं आया ना ओ समझ गए पहली गल नहीं जी नहीं हां जी पर तुसी जेड़ा अनाज वंडिया हां जी ओ तुसी इस दे विच शो करता हां जी ते ओदे नाल की होएगा भी ताडे को अनाज सीगा ते ओ शो हो गया हां जी ठीक कह रहा मैं कि मैं गलत कह रहा दस दो कोई गल नहीं मेरे तो भी गलती हो सकती है फीड कर दिने एक्चुअल डिस्ट्रीब्यूशन अनाज वंड शो कर दिने 100 किलो ठीक है मैडम ऐसा कर सकते हो
अमाउंट दे विच बैलेंस दे विच अप हो जाएगा ते इदां जदी किसी ने चक्की तो लैके बच्चों नूं अनाज वंडता हैगा एडजस्टमेंट हैगी लिया अपने लेवल वापस कर देना है जे मता पाना बैलेंस कोड पा लो ताकि जो अनाज वापस करोगे तो उधर शो भी कर सकते भी हुणे वापस किया फिर दुबारा लिखोगे या ये ताड़े आप सर बहुत ज्यादा सी तामी ते ही चलदा सी सर जदो भी कनक या चावल कट हुंदे सी ओ सर चक्की तो ले लेंदे सी तामी सर कदी बंद ते हुण कहंदे सी सर बंद ते करना ही नहीं मिड डे मील मैं मन गया तामी ऐसी कस्टमर जल्दी सी समझ गया मैं वही कह रहा हूं ताड़े लेवल ते स्कूल लेवल ते है तुसी मता पाके करना रिसीविंग पा लो मता लेके भी इदां लईया जदो आऊगा ते उहनां नूं वापस करके फिर ओ मता पाके क्लियर कर दो भी इहनां नूं अनाज इहनां दा वापस कीता जांदा जिन्ना वादू वंडिया गया अगस्त तक क्लियर कर दो सितंबर तक कर दो जो अनाज आऊगा ते फार्मूले लगे चेक कर लेना कोई ब्लैंक कॉलम ना हो शीट भरी हो ज्वाइन हुए हो बस सोचो मैडम क्यों नहीं हुई 17,000 रुपया लाता अमीर हो गए मैडम अमीर बार बारदाना लेके अमीर हो गए मैडम ओदा मेनू खुद नहीं पता कि खरीदया खरीदया नहीं है मेनू खुद नहीं पता अच रब की कृपा ना बंद नहीं हुई नहीं तो बंद हो जाती है एक तानू सारे नू दुबारा बेनती है भी मैं रिक्वेस्ट की थी अपने स्कूल दे नाम नाल ज्वाइन हुए हुण मैं देखो किन्ना टाइम मैनू लगदा भी 10-15 मिनट फिर लग जाने हैं मैं पूछूंगा भी मनजीत खाना पूनम राणी फिर इदां हो जाए ना प्लीज स्कूल दे नाम दे नाल ज्वाइन हुए नहीं किया मेरे अटेंडेंस लग जावे एक बारी सर जी एस चौणी महला दी लगा दो जी तुसी कृपा करके अपने नाम दे नाल ज्वाइन कर लो स्कूल दे नाम दे नाल स्कूल दे नाम ते कीता सर बस मैं वो कर रहे हैं जी मार कर रहे हैं सारे दा कैनपुर है सर आई आली कोर्ट आल्सो प्रेजेंट सर हेलो हां जी हां जी सर सुशील कुमार तलवंडी कला जी स्कूल दा नाम हो जाएगा सर अपना नाम है कुलजिंदर जीत कौर जीपीएस नंबर 5 मम्मा ने बंद किया
ਬਾਜੀ ਬੋਲੋ ਨਾ, ਮੈਂ ਇਥੋਂ ਦੇਖ ਕੇ ਲਾ ਰਿਹਾ ਅਟੈਂਡੈਂਸ, ਜਿਹੜਾ ਨਾਮ ਐਡਿਟ ਕਰਤੇ ਕਰ ਲਓ ਜਿਨ੍ਹਾਂ ਦੇ ਨਾਮ ਸ਼ੋ ਰਹੇ ਆ, ਬਸ ਇਹ ਕਰ ਲਓ, ਬਾਕੀ ਮੈਂ ਸਰ ਚੈਟ ਬਾਕਸ ਮੈਂ ਅਟੈਂਡੈਂਸ ਲਗਵਾ ਲਿਆ ਕਰਾਂ। ਅੱਛਾ ਮੈਡਮ ਮੈਨੂੰ ਦੱਸ ਦਿਓ, ਇਹ ਮੈਨੂੰ ਪਤਾ ਨਹੀਂ ਸੀਗਾ ਕਿੱਦਾਂ ਲੱਗਣੀ ਆ। ਸਰ ਚੈਟ ਬਾਕਸ ਖੁੱਲ ਜਾਂਦਾ। ਓਕੇ ਇੱਕ ਸੈਕਿੰਡ ਦਿਓ ਮੈਡਮ, ਮੋਰ ਮੇ ਜਾ ਕੇ ਨਾ, ਮੋਰ ਚ ਚਲੇ ਗਏ ਜੀ, ਠੀਕ ਹੈ, ਵਹਾਂ ਪੇ ਚੈਟ ਆਤਾ ਹੈ ਸਰ। ਇੱਕ ਸੈਕਿੰਡ ਜੀ, ਚੈਟ ਖੁੱਲਿਆ ਨਹੀਂ ਮੇਰੇ ਚੈਟ। ਓਕੇ ਜੀ ਠੀਕ ਹੈ ਮੈਮ। ਸਰ ਫਿਰ ਉਸਮੇ ਐਵਰੀਵਨ ਵੀ ਕਰ ਸਕਤੇ ਹੈ ਯਾ ਫਿਰ ਹੋਸਟ ਕੋ ਵੀ ਕਰ ਸਕਤੇ ਹੈ? ਇੱਕ ਮਿੰਟ ਜੀ, ਉਹਦੇ ਵਿੱਚ ਐਵਰੀਵਨ ਇਨ ਮੀਟਿੰਗ, ਜੈਸੇ ਮੈਨੇ ਆਪਕੋ ਸਰ ਅਭੀ ਸੈਂਡ ਕਰੀ ਹੈ G-SSS ਵਾਲੀ ਖੁਦ ਕੀ। ਚਲੋ ਚਲੋ ਜੀ, ਚੈਟ ਦੇ ਵਿੱਚ ਪ੍ਰੈਜ਼ੈਂਟ ਭੇਜ ਦਿਓ, ਮੈਂ ਸਕਰੀਨਸ਼ਾਟ ਲੈ ਲੈਣਾ ਜੀ ਤੁਹਾਨੂੰ। ਵਧੀਆ, ਥੈਂਕ ਯੂ ਜਿਨ੍ਹਾਂ ਨੇ ਦੱਸਿਆ ਜੀ ਮੈਨੂੰ, ਮੈਨੂੰ ਇਹਦੀ ਨੌਲੇਜ ਨਹੀਂ ਸੀਗੀ, ਥੈਂਕ ਯੂ ਜੀ। ਚੈਟ ਦੇ ਵਿੱਚ ਅਟੈਂਡੈਂਸ ਲਾ ਦਿਓ ਜੀ ਪਲੀਜ਼, ਮੈਂ ਤੇ ਰਿਕਾਰਡ 'ਚ ਰੱਖ ਲੂੰਗਾ ਜੀ। ਜਦੀ ਕੋਈ ਜਿਹਨੂੰ ਮੇਰੇ ਵਾਂਗੂ ਪਤਾ ਨਹੀਂ ਹੈਗਾ ਚੈਟ ਦਾ, ਉਹ ਮੈਨੂੰ ਬੋਲ ਕੇ ਦੱਸ ਦੇ ਜੀ, ਮੇਰੇ ਵਰਗੇ ਵੀ ਹੋ ਸਕਦੇ ਆ। ਹਾਂਜੀ ਜਗਜੀਤ, ਰੁਕ ਜਾ ਰੁਕ ਜਾ ਰੁਕ ਜਾ, ਇੱਕ ਜਾਣਾ ਜੀ ਪਲੀਜ਼। ਸਰ ਹਾਂਜੀ ਹਾਂਜੀ ਸਰ, ਸੁਸ਼ੀਲ ਕੁਮਾਰ ਤਲਵੰਡੀ ਕਲਾਂ ਲਾ ਦੀ ਜੀ, ਤਲਵੰਡੀ ਕਲਾਂ ਲਾ ਦੀ ਹੈ ਜੀ, ਹੋਸਟਲ ਕਲੋਨੀ ਜੀ। ਧੰਨਵਾਦ ਜੀ। ਜਗਜੀਤ ਜਗਜੀਤ ਸ਼ਾਹੀ ਮੱਲਾ ਲਾ ਦੀ ਜੀ, ਸ਼ਾਹੀ ਮੱਲਾ ਲਾ ਦੀ ਹੋਸਟਲ ਕਲੋਨੀ ਜੀ, ਕਿਤਾ ਨੰਬਰ 5 ਸਰ, ਹੋਸਟਲ ਕਲੋਨੀ ਲਾਤੀ ਜੀ। ਓਕੇ ਸਰ, ਜੀ ਸਕੂਲ ਮਾਸ਼ਾਅੱਲਾ, ਮੀਟਿੰਗ ਹੋ ਰਹੀ ਹੈ, ਅਟੈਂਡਸ ਲਾ ਕੇ ਜਾ ਸਕਦੇ ਬਸ ਉਹ ਸਰ। ਹਾਂਜੀ ਮੀਟਿੰਗ ਓਵਰ ਹੈ ਜੀ, ਜਿਨ੍ਹਾਂ ਦੀ ਅਟੈਂਡਸ ਲਾ ਕੇ ਪਲੀਜ਼ ਜਾ ਸਕਦੇ ਹੋ ਸਰ। ਜਸੀਆ ਸਕੂਲ ਹਿੰਦੂ ਪੁੱਤਰੀ ਪਾਠਸ਼ਾਲਾ, ਹਿੰਦੂ ਪੁੱਤਰੀ ਹੋ ਗਿਆ ਜੀ, ਜਸੀਆ ਹੋ ਗਿਆ ਸਰ, ਜੀਪੀਐਸ ਚੂੜਪੁਰ, ਚੂੜਪੁਰ ਹੋ ਗਿਆ ਜੀ। ਰਾਣੀ ਜੀ ਮੀਟਿੰਗ ਬੈਕ ਟੂ ਮੀਟਿੰਗ, ਇਹ ਮੀਟਿੰਗ ਲੀਵ ਨਹੀਂ ਹੋ ਰਹੀ ਸਰ। ਸ਼ੈਲੀ ਲਾਦੀਆਂ ਕਲਾਂ ਹੋ ਗਿਆ ਜੀ, ਲਾਦੀਆਂ ਕਲਾਂ ਹੋ ਗਿਆ। ਜੀਪੀਐਸ ਨੰਬਰ 5 ਸਰ, ਇਹ ਵੀ ਦੱਸ ਦਿਓ। ਹੋ ਗਿਆ ਜੀ ਨੰਬਰ 5 ਹੋ ਗਿਆ, ਜੀਪੀਐਸ ਨੰਬਰ 5 ਹੋ ਗਿਆ। ਸਰਿੰਦਰਜੀਤ ਦਾ, ਮਨਦੀਪ ਕੌਰ ਸਰਗੋਦਾ ਖਾਲਸਾ ਗਰਲਸ ਸੈਕੰਡਰੀ ਸਕੂਲ, ਸਰਗੋਦਾ ਵਾਲੇ ਮੈਡਮ ਤੁਸੀਂ ਵੇਟ ਕਰਿਓ ਜੀ, ਤੁਸੀਂ ਮੀਟਿੰਗ ਚ ਕੁਐਸਚਨਿੰਗ ਸੀ ਤੁਹਾਨੂੰ, ਉਹ ਐਂਡ ਚ ਦੱਸਦਾ ਜੀ, ਸਾਰਿਆਂ ਦੀ ਅਟੈਂਡੈਂਸ ਹੋ ਜਾਏ। ਠੀਕ ਹੈ ਸਰ। ਨੂਰਪੁਰ ਵੇਟ ਹੋ ਗਿਆ, ਨੂਰਪੁਰ ਵੇਟ ਹੋ ਗਿਆ ਜੀ ਸਰ। ਰਾਸ਼ਟਰੀ ਬਾਲ ਵਿਦਿਆ ਮੰਦਿਰ ਕਰ ਲਿਆ ਜੀ, ਰਾਸ਼ਟਰੀ ਹੋ ਗਿਆ ਜੀ। ਫਰੋਮ ਪੀਏਯੂ ਸੀਨੀਅਰ ਸੈਕੰਡਰੀ ਸਕੂਲ, ਪੀਏਯੂ ਹੋ ਗਿਆ ਜੀ। ਗੁਜਰਾਂ ਸਰ ਜੀ, ਕੁਤਵੀ ਔਰ ਗੁਜਰਾਂ, ਕੁਤਵੀ ਔਰ ਗੁਜਰਾਂ ਹੋ ਗਿਆ। ਕੋਰਸੀਆਂ ਹੋ ਗਿਆ, ਕੁਤਵਾਲ ਗੁਜਰਾਂ ਹੋ ਗਿਆ। ਹਾਂਜੀ ਸਰ, ਸੀਨੀਅਰ ਸੈਕੰਡਰੀ ਸਕੂਲ ਜਵਾਹਰ ਨਗਰ ਬਾਇਜ਼, ਸੀਨੀਅਰ ਸੈਕੰਡਰੀ ਸਕੂਲ ਜਵਾਹਰ ਨਗਰ ਬਾਇਜ਼ ਹੋ ਗਿਆ ਜੀ ਮੈਮ। ਅੱਛਾ ਜੀ, ਪੀਪੀ ਹਾਈ ਗ੍ਰਾਮ ਸਰ, ਛੋਣੀ ਵੱਲਾ ਹੋ ਗਿਆ ਹਾਈ ਸਕੂਲ, ਕਰਤਾ ਜੀ ਛੋਣੀ ਵੱਲਾ ਹਾਈ ਸਕੂਲ ਹੋ ਗਿਆ ਜੀ। ਥੈਂਕ ਯੂ ਸਰ। ਮਾਡਲ ਗ੍ਰਾਮ, ਮਾਡਲ ਗ੍ਰਾਮ ਹੋ ਗਿਆ ਜੀ ਸਰ। ਜੈਨਪੁਰ, ਜੈਨਪੁਰ ਹੋ ਗਿਆ। ਓਕੇ ਓਕੇ ਸਰ। ਖਾਲਸਾ ਨੈਸ਼ਨਲ ਸਕੂਲ, ਪਲੀਜ਼ ਵੇਟ ਕਰਿਓ, ਮੀਟਿੰਗ ਛੱਡ ਕੇ ਨਾ ਜਾਇਓ, ਖਾਲਸਾ ਨੈਸ਼ਨਲ ਵੇਟ ਕਰਕੇ ਜਾਣ। ਬਾਦਰ ਕੇ ਹੋ ਗਿਆ ਜੀ, ਸਮਿਟਰੀ ਰੋਡ ਪ੍ਰਾਇਮਰੀ ਸਕੂਲ, ਸਮਿਟਰੀ ਰੋਡ ਪ੍ਰਾਇਮਰੀ, ਠੀਕ ਹੈ ਜੀ ਹੋ ਗਿਆ ਸਰ। ਜੀਪੀਐਸ ਪੀਏਯੂ ਹੋ ਗਿਆ ਜੀ, ਛੇਵੀਂ ਤੋਂ ਅੱਠਵੀਂ ਹੋ ਗਿਆ, ਪਹਿਲੀ ਤੋਂ ਪੰਜਵੀਂ ਨਹੀਂ ਅਵੇਲੇਬਲ। ਜੀਪੀਐਸ ਪੀਏਯੂ ਸਰ, ਪ੍ਰਾਇਮਰੀ ਸਕੂਲ, ਜੀਪੀਐਸ ਪੀਏਯੂ। ਓਕੇ ਪੀਏਯੂ ਹੋ ਗਿਆ ਮੈਮ, ਪ੍ਰਾਇਮਰੀ ਹੋ ਗਿਆ ਜੀ। ਕੁਤਵਾਲਾ ਰਹੀਆਂ ਹੋ ਗਿਆ ਜੀ, ਜਵਾਹਰਨਗਰ ਗਰਲਸ, ਪ੍ਰਾਇਮਰੀ ਕੀ ਅਪਰ ਪ੍ਰਾਇਮਰੀ ਸਰ, ਪ੍ਰਾਇਮਰੀ ਡਨ ਜੀ ਸਰ। ਜੀਪੀਐਸ ਚਾਹੜਿਆ, ਚਾੜ ਹੋ ਗਿਆ ਜੀ। ਬਾਕੀ ਜਾਣੇ ਜਾ ਸਕਦੇ ਆ ਜੀ, ਪਲੀਜ਼ ਜਿਨ੍ਹਾਂ ਨੂੰ ਕਿਹਾ ਵੇਟ ਕਰਨ ਨੂੰ ਉਹ ਪਲੀਜ਼ ਵੇਟ ਕਰਨ। ਭਾਜੀ ਇੱਕ ਮਿੰਟ ਇੱਕ ਗੱਲ ਦੱਸਣਾ, ਜਿਹੜਾ ਕੁਕਿੰਗ ਦਾ ਬਾਰੇ ਗੱਲ ਹੋ ਗਈ ਸਰ, ਜੀਪੀਐਸ
सिंह वाला प्लीज वेट कर लो, जिन्हें क्वेश्चनिंग हैगी है एंड च मैं ले लूंगा क्वेश्चनिंग, प्लीज वेट कर लो ठीक है, एक बार अटेंडेंस पूरी हो जाए जिन्हें कोई रही अटेंडेंस पूरी कर लें। सर जीपीएस तरफ करा बरा तरफ करा बरा ठीक है जी, अटेंडेंस लगी है तरफ कर वाला सर जीपीएस प्रताप सिंह वाला ओके सर प्रताप सिंह वाला डन सर जीपीएस चूड़पुर जी चूड़पुर थैंक यू सर चूड़पुर हो चुका है जी ओके थैंक यू सर ओके जी ओके बाकी प्लीज लीव कर जाओ जिन्हें का अटेंडेंस सर जीपीएस हर करता जीपीएस सर क्वेश्चनिंग है कि अगर मीटिंग ची पूछ लो मैं मीटिंग ची है सर आजा ठीक है जी दोबारा ज्वाइन कर लो सर हाँ मीटिंग ची है उसे क्वेश्चनिंग पूछ लो मैं मीटिंग ची है सर मैं बात कर लेना है ओके जी ओके ओके जी जेड़े रह गए उन्हां दी जेड़ी क्वेश्चनिंग है वन बाय वन पूछ लो जी किसी दी कोई क्वेश्चनिंग है जवाब नहीं मिल रहा मेनू पर ओके जी जिथे तक क्लीयर होंगे वो क्लीयर करवाओ बाकी जो अगे फंड आने उन्होंने अगे क्लीयर कर देंगे चलो ठीक है जी ठीक है सर मेरे को ऑफिशियली नहीं है सर तो ऑफिशियली तुम दस नहीं रहा ठीक है दस रहे हैं भी जिथे तक क्लीयर होंगे उथे तक क्लीयर करा दो ठीक है जी ठीक है ओके जी सर मैं बग्गा खुर्द हूं सर मेरी कोई क्वेश्चन नहीं है मैं लेफ्ट कर जावा हां जी सर कर दो जी ओके जी हेलो किसी दी क्वेश्चनिंग है दा प्लीज रखो नहीं दा प्लीज लीव कर दियो हां जी सर मैं भोलेवाल बोल कृष्णा को सुन हां जी बोलो बोलो जी हां जी मैं सर जदा ना मैं एक तो 14 तक ना अपने 14 दिन ना पता ना इधर विच ना पूछना सी है कि जदा 7 दिन रीट 7 दिन वाइज पढ़ी है नहीं मैडम मैं तुहानू डिटेल भेजी हुई है ना भी किदा किदा वीट ते राइस पाने हैं तुहानू शीटा भेजिया हुई है बिलकुल जी मैम शीटा अपने किसी तुहाडे को नहीं हैगियां तां रिकॉर्ड चो चैक कर लो मेरे मोबाइल तो ही नहीं तो किसी स्कूल तो मंगवा लो हर दिन की शीट डे वाइज बना के भेजी हुई है जी आप जी ते काइंडली डाटा सेव जरूर करिया करो जिहड़ा भेजदा है अगला किसी का क्वेश्चन है ओके सरगोदा खालसा गर्ल सीनियर सेकेंडरी स्कूल हां जी सर जी तुहाडे च ओके मैडम तुहाडा क्लस्टर है ना जी हां जी सर जी ठीक है मैडम एक तो देखो मैडम पहली गल ये जरूरी है कि जेडे अपने एडेड स्कूल है जो नवे आए हैं ना उन्होंने वर्किंग थोड़ी स्लो हैगी है अपने बोल ठीक है जी उन्होंने डाटा टाइम से फीड नहीं होंगे तो यह ध्यान रखना कि देखो शीट तेजे सामने होंगी है तुम खोल के देख लेना है प्राइमरी तो अपर प्राइमरी दोनों के जेडे एडेड है तो वो जो डाटा इनकंप्लीट है एरर आ रहा है देखो डी आई वी आ रहा तुम स्क्रीन पर दिखा रहा है मैं डी आई वी आ रहा है एंड के ठीक है आर एस मॉडल जिदा है ये स्कूल जिहड़े हैगे आ इन्हां तुसीं कॉल करके ठीक करवाना डाटा क्योंकि मेरे को पॉसीबल नहीं है कि मैं 97 स्कूलों नूं कल्ले कल्ले नूं करां क्योंकि मैं हुण पिछले लगभग मॉडल तां तुसीं कहि गोविंदनगर गोविंदनगर दे नाल बोल गया पहले तुहाडे नाल सीगा ना बोल गया मैं उदा दस रिहा भी जिद्दां इहदे विच हैगे आ ਆਪਾਂ ਠੀਕ ਹੈ ਸਰ ਜਿਹੜੇ ਜਿਹੜੇ ਤੁਸੀਂ ਇੱਥੇ ਮੋਟੀਵੇਸ਼ਨ ਉਹਨਾਂ ਨੂੰ ਮੋਟੀਵੇਟ ਕਰਕੇ ਤੇ ਉਹਨਾਂ ਤੋਂ ਡਾਟਾ ਸਹੀ ਕਰਵਾਉਣਾ ਹੈ ਤੇ ਫਿਲ ਕਰਾਉਣਾ ਹੈ ਟਾਈਮ ਸਿਰ ਕਿਉਂਕਿ ਮੈਨੂੰ ਬਾਰ ਬਾਰ ਕਾਲ ਕਰਨੀ ਪੈਂਦੀ ਹੈ ਜਿੰਨੇ ਵੀ ਇਹ ਨਵੇਂ ਸਕੂਲ ਹੈਗੇ ਆ ਉਹਨਾਂ ਦਾ ਡਾਟਾ ਫੀਡ ਨਹੀਂ ਹੁੰਦਾ ਪੈਂਡਿੰਗ ਰਹਿ ਜਾਂਦਾ ਹੈਗਾ ਤੇ ਤੁਸੀਂ ਟਾਈਮ ਟੂ ਟਾਈਮ ਕਲਸਟਰ ਦਾ ਹੁਣ ਕਲਸਟਰ ਦੀ ਇੱਕ ਮੀਟਿੰਗ ਲਾਉਂਗਾ ਜਿਹਦੇ ਵਿੱਚ ਇਹੀ ਹੋਊਗਾ ਵੀ ਉਹ ਉਹਨਾਂ ਨੇ ਖੁਦ ਲੈਵਲ ਤੇ ਡਾਟਾ ਚੈੱਕ ਕਰਨਾ ਕਿ 14 ਕਲਸਟਰਾਂ ਨੂੰ ਹੈਂਡਲ ਕਰਨਾ ਤੇ
ਤੁਸੀਂ ਆਪਣੇ ਲੈਵਲ ਤੇ 60-60 ਸਕੂਲਾਂ ਨੂੰ ਹੈਂਡਲ ਕਰਨਾ ਜ਼ਿਆਦਾ ਈਜ਼ੀ ਹੈਗਾ, ਮੈਨੂੰ ਫਿਰ ਬਹੁਤ ਜ਼ਿਆਦਾ ਬਰਡਨ ਹੋ ਜਾਂਦਾ ਇੱਧਰ। ਠੀਕ ਹੈ, ਤੁਸੀਂ ਆਪਣੇ ਸਕੂਲਾਂ ਨੂੰ ਸ਼ੀਟ ਦੇਖੋ, ਜਦੀ ਉਹ ਫੀਟ ਨਹੀਂ ਕਰ ਸਕਦਾ ਉਹਨੂੰ ਸਮਝਾਓ, ਅਤੇ ਜਦੀ ਦੋਨਾਂ ਤੋਂ ਹੀ ਹੱਲ ਨਹੀਂ ਹੋ ਰਿਹਾ ਤੁਹਾਡੇ ਤੋਂ ਅਤੇ ਉਹਨਾਂ ਆਪਣੇ ਆਪ ਤੋਂ, ਅਤੇ ਮੇਰੇ ਕੋਲ ਇੱਥੇ ਦਫ਼ਤਰ ਭੇਜ ਦਿਓ, ਮੈਂ ਉਹਨਾਂ ਨੂੰ ਸਿਖਾ ਦੂੰਗਾ ਵੀ ਇੱਦਾਂ ਕੰਮ ਕਰਨਾ ਹੈਗਾ। ਠੀਕ ਹੈ, ਇਹਦੇ ਨਾਲ ਕਾਫ਼ੀ ਹੱਦ ਤੱਕ ਸੌਖਾ ਹੁੰਦਾ। ਬਾਰ ਬਾਰ ਹਾਰਡ ਕਾਪੀ ਲੈਣੀ ਇੱਕ ਬਹੁਤ ਡਿਫੀਕਲਟ ਕੰਮ ਹੈਗਾ, ਕਿਉਂਕਿ ਜਿਹੜਾ ਇਹ ਕੰਮ ਸੀ ਜਿਹੜੀ ਮੈਨੂੰ ਹਾਰਡ ਕਾਪੀ 'ਚ ਲੈਂਦਾ ਤਾਂ ਪਤਾ ਨਹੀਂ ਮੈਨੂੰ ਕਿੰਨੀ ਵਾਰੀ ਤੁਹਾਡੇ ਤੋਂ ਹਾਰਡ ਕਾਪੀ ਲੈਣੀ ਪੈਣੀ ਸੀਗੀ। ਹਾਂਜੀ, ਠੀਕ ਹੈ, ਕਿਉਂਕਿ ਰਿਪੋਰਟ ਨਿਤ ਟਾਈਮ ਸਿਰ ਫਿਲ ਕੀਤੀ ਹੋਵੇ ਤਾਂ ਮੈਂ ਵੀ ਸਹੀ ਰਿਪੋਰਟ ਅੱਗੇ ਦੇ ਸਕਦਾ ਹੈਗਾ। ਤੁਸੀਂ ਸਾਰਿਆਂ ਨੂੰ ਆਪਣਾ ਡਾਟਾ ਵੀ ਦੇਖਣਾ, ਅਤੇ ਜਿਹਨਾਂ ਦਾ ਪੈਂਡਿੰਗ ਹੈਗਾ ਪ੍ਰਾਇਮਰੀ ਅਪਰ ਪ੍ਰਾਇਮਰੀ 'ਚ ਅੱਜ ਸ਼ਾਮ ਤੱਕ ਕੰਪਲੀਟ ਕਰਵਾਉਣਾ ਹੈਗਾ ਉਹਨਾਂ ਨੂੰ, ਅਤੇ ਜਿਹਨਾਂ ਕੋਲ ਅਨਾਜ ਜਾਂ ਕੁਕਿੰਗ ਕੋਸਟ ਪੈਂਡਿੰਗ ਹੈਗੀ ਹੈ ਰਿਕਾਰਡ ਦੇ ਮੁਤਾਬਕ ਉਹਨੂੰ ਕਾਲ ਕਰਕੇ ਮੋਟੀਵੇਟ ਕਰੋ ਅਤੇ ਕੰਮ ਪੂਰਾ ਕਰਵਾਓ। ਠੀਕ ਹੈ ਸਰ ਜੀ, ਕਰਵਾਤਾ। ਠੀਕ ਹੈ ਜੀ, ਖਾਲਸਾ ਨੈਸ਼ਨਲ ਹੈਗਾ ਜੀ। ਜੀ ਸਰ, ਇਹੀ ਪੁਆਇੰਟ ਸੀਗੇ ਮੈਡਮ ਤੁਹਾਨੂੰ ਮੈਂ ਰੋਕ ਲਿਆ ਹੈਗਾ ਵੀ ਡਾਟਾ ਨਾ ਟਾਈਮ ਸਿਰ ਕੰਪਲੀਟ ਨਹੀਂ ਹੁੰਦਾ। ਠੀਕ ਹੈ, ਹੁਣ ਸੀਗਾ ਤੇ ਉਹਨਾਂ ਨੂੰ ਮੈਂ ਨੋਟੀਫਾਈ ਕਰਤਾ, ਤੁਸੀਂ ਵੀ ਆਪਣੇ ਲੈਵਲ ਤੇ ਦੇਖਣਾ ਵੀ ਤੁਹਾਡਾ ਕੰਮ ਪੈਂਡਿੰਗ 'ਚ ਨਾ ਹੋਵੇ, ਕਿਉਂਕਿ ਤੁਸੀਂ ਦੋ ਦੋ ਸਕੂਲ ਹੈਗੇ ਤੁਹਾਡੇ ਪ੍ਰਾਇਮਰੀ 'ਚ ਵੀ ਅਪਰ ਪ੍ਰਾਇਮਰੀ 'ਚ ਵੀ ਹੈ, ਜਿਹੜੀ ਉਹ ਕੰਮ ਨਹੀਂ ਪੂਰਾ ਹੁੰਦਾ ਤੇ ਬਾਰ ਬਾਰ ਕਾਲ ਕਰਨੀ ਪੈਂਦੀ ਹੈ। ਤੁਸੀਂ ਪਲੀਜ਼ ਉਹਨਾਂ ਨੂੰ ਹੈਲਪ ਕਰੋ ਤੇ ਆਪਣੇ ਲੈਵਲ ਤੇ ਵੀ ਆਪਣਾ ਕੰਮ ਪੂਰਾ ਕਰੋ, ਮੇਰੀ ਹੈਲਪ ਆਪਣੇ ਆਪ ਹੋ ਜਾਣੀ ਹੈਗੀ। ਠੀਕ ਹੈ ਜੀ, ਕੋਈ ਇਸ਼ੂ ਕੋਈ? ਹੈਲੋ ਸਰ, ਨੈਸ਼ਨਲ ਦਾ ਤਾਂ ਮੈਨੂੰ। ਹੈਲੋ, ਹਾਂਜੀ ਸਰ, ਦੱਸੋ ਜੀ। ਹਾਂਜੀ ਹਾਂਜੀ ਸਰ, ਸਤਿ ਸ੍ਰੀ ਅਕਾਲ ਜੀ। ਹੈਲੋ, ਬੋਲੋ ਜੀ ਸਰ, ਬੋਲੋ। ਹਾਂਜੀ ਸਰ, ਉਹ ਕਰ ਦਿੰਨੇ ਆ ਡਾਟਾ ਜਿਹੜਾ ਵੀ ਰਹਿੰਦਾ ਕੰਪਲੀਟ। ਹਾਂਜੀ ਸਰ, ਉਹਨੂੰ ਕੰਪਲੀਟ ਕਰੋ ਅੱਜ ਦੇ ਵਿੱਚ ਹੀ, ਮੈਂ 3 ਵਜੇ ਰਿਪੋਰਟ ਦੇਣੀ ਹੈ। ਅੱਜ ਵੀ ਹਜੇ ਮੈਂ ਸਕੂਲੋਂ ਹੀ ਨਿਕਲਿਆ, ਸਕੂਲ ਬੈਠੇ ਸੀ, ਨੈਟਵਰਕ ਦੀ ਵੀ ਬਹੁਤ ਪ੍ਰੋਬਲਮ ਆ ਉੱਥੇ, ਤੁਹਾਡੀ ਆਵਾਜ਼ ਵੀ ਕਲੀਅਰ ਨਹੀਂ ਸੁਣੀ ਹੈਗੀ। ਅੱਛਾ ਜੀ ਸਰ, ਹਾਂਜੀ, ਜੇ ਤਾਂ ਤੁਹਾਡੇ ਕੋਲ ਰਿਕਾਰਡਿੰਗ ਹੈਗੀ ਪਲੀਜ਼ ਸੈਂਡ ਕਰ ਦਿਓ। ਮੈਂ ਇਹਦੀ ਰਿਕਾਰਡਿੰਗ ਮੈਂ ਨਹੀਂ ਭੇਜ ਸਕੂੰਗਾ ਸਰ, ਰੀਜ਼ਨ ਬੀਇੰਗ ਕਿ 2 ਘੰਟੇ ਦੀ ਮੀਟਿੰਗ ਹੈ, ਜਦੀ ਉਹਨੂੰ ਮੈਂ ਅਪਲੋਡ ਕਰੂੰਗਾ ਤੇ ਉਹਨੂੰ ਪਹਿਲਾਂ ਐਡਿਟ ਕਰੂੰਗਾ ਤੇ ਉਹਦੇ ਵਿੱਚ ਮੇਰੇ ਲੱਗਦਾ ਵੀ ਸਾਰੀ ਦਿਹਾੜੀ ਲੱਗ ਜਾਣੀ ਹੈਗੀ ਆ, ਉਹਨੂੰ ਟਾਈਮ ਬਹੁਤ ਲੱਗਦਾ ਹੈ ਸਰ। ਨਹੀਂ ਨਹੀਂ ਸਰ, ਕੋਈ ਗੱਲ ਨਹੀਂ, ਫਿਰ ਕੋਈ ਦਿੱਕਤ ਆ ਗਈ ਤੁਹਾਨੂੰ ਕਾਲ ਕਰ ਲਵਾਂਗੇ, ਕੋਈ ਗੱਲ ਨਹੀਂ। ਮੇਰਾ ਮਕਸਦ ਇਹੀ ਆ ਵੀ ਸਾਡਾ ਕੰਮ ਕੰਪਲੀਟ ਹੋਵੇ ਸਰ। ਠੀਕ ਹੈ ਜੀ, ਕੋਈ ਗੱਲ ਨਹੀਂ ਕਰਦੇ ਜੀ। ਸਰ, ਸ਼ਾਮ ਤੱਕ ਹੋ ਸਕਦੇ ਸਰ? ਨਹੀਂ ਮੈਡਮ ਜੀ, ਮੈਨੂੰ ਸਰ ਪਲੀਜ਼ ਸ਼ਾਮ ਤੱਕ ਕਰ ਦਈਏ। ਸੁਣੋ ਮੈਡਮ, ਮੇਰੀ ਗੱਲ ਤਾਂ ਸੁਣੋ, ਮੈਂ 3 ਵਜੇ ਰਿਪੋਰਟ ਭੇਜਣੀ ਹੈ। ਠੀਕ ਹੈ, ਤੁਸੀਂ ਉਹਨੂੰ ਮੀਟਿੰਗ ਤੋਂ ਬਾਅਦ, ਮੈਂ ਤਾਂ ਹੀ ਕਿਹਾ ਵੀ 1 ਘੰਟੇ ਦੇ ਅੰਦਰ ਆਪਣਾ ਡਾਟਾ ਫੀਡ ਕਰਨ ਦੀ ਕੋਸ਼ਿਸ਼ ਕਰੋ, ਮੈਂ ਤਾਂ ਹੀ, ਨਹੀਂ ਤਾਂ ਮੇਰੇ ਕੋਲੋਂ ਬਲੈਂਕ ਜਾਏਗਾ ਤੇ ਉਹ ਠੀਕ ਗਲਤ ਡਾਟਾ ਚਲੇ ਜਾਏਗਾ। ਠੀਕ ਹੈ ਜੀ, ਓਕੇ ਜੀ, ਮੀਟਿੰਗ ਪੂਰੀ ਕਰਦੇ ਹਾਂ, ਕਿਸੇ ਦਾ ਕੋਈ ਕੁਐਸਚਨ ਹੈ ਤਾਂ ਪੁੱਛ ਲਵੋ।